ਪਾਰ ਪਿਆ। ਕਹੂ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਕਰ ਕੇਹਾ। ਜਿਤ ਬੈ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਸੰਖਾਂ। ਕੇਤੇ ਤੇਰੇ ਬਾਵਨ ਹਾਰੇ, ਕੇਤੇ ਤੇਰੇ ਰਾਗ ਭਰੀ ਸੁ ਕਹੀਐ। ਕੇਤੇ ਤੇਰੇ ਗਾਵਨ ਹਾਰੇ, ਗਾਵਨ ਤੁਧਨੋ ਪਵਨ ਪਾਣੀ ਬੈਸੰਤਰ। ਗਾਵੈ ਰਾਜਾ ਧਰਮ ਦੁਆਰੇ, ਗਾਵਨ ਤੁਧਨੋ ਚਿਤ ਗੁਪਤ ਲਿਖ ਜਾਨਨ। ਲਿਖ ਲਿਖ ਧਰਮ ਵਿਚਾਰੇ, ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ। ਸੋਹਨ ਤੇਰੇ ਸਦਾ ਸਵਾਰੇ, ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ। ਦੇਵਤਿਆਂ ਦਰ ਨਾਲੇ, ਗਾਵਨ ਤੁਧਨੋ ਸਿੱਧ ਸਮਾਧੀ ਅੰਦਰ। ਗਾਵਨ ਤੁਧਨੋ ਸਾਧ ਵਿਚਾਰੇ, ਗਾਵਨ ਤੁਧਨੋ ਜਤੀ ਸਤੀ ਸੰਤੋਖੀ। ਗਾਵਨ ਤੁਧਨੋ ਵੀਰ ਕਰਾਰੇ, ਗਾਵਨ ਤੁਧਨੋ ਪੰਡਿਤ ਪੜਨ ਖੀਸਰ। ਜੁਗ ਜੁਗ ਵੇਦਾ ਨਾਲੇ, ਗਾਵਨ ਤੁਧਨੋ ਮੋਹਨੀਆ ਮਨਮੋਹਨ। ਸੁਰਗ ਮਛ ਪਿਆਲੇ, ਗਾਵਨ ਤੁਧਨੋ ਰਤਨੁ ਪਾਏ ਤੇਰੇ। ਅੱਠ ਸੱਠ ਤੀਰਥ ਨਾਲੇ, ਗਾਵਨ ਤੁਧਨੋ ਜੋਧ ਮਹਾਬਲ ਸੂਰਾ। ਗਾਵਨ ਤੁਧਨੋ ਖਾਣੀ ਚਾਰੇ, ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ। ਘਰ ਘਰ ਰੱਖੇ ਤੇਰੇ ਧਾਰੇ, ਸਈ ਤੁਧਨੋ ਗਾਵਨ ਜੋ ਤੁਧ ਪਾਵਨ। ਰਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਤੁਧਨੋ ਗਾਵਨ। ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਹੈ ਪੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਅਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨਿਉ ਪਾਈ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹ ਸਾਹਪਤ ਸਾਹਿਬ, ਨਾਨਕ ਰਹਿਨ ਰਜ਼ਾਈ। ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੈ ਬਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗਹੀਰਾ। ਕੋਇ ਨਾ ਜਾਣੈ ਤੇਰਾ ਕੀਤਾ, ਕੇਵਡ ਚੀਰਾ ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਨ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ। ਤੁਧ ਬਿਨ ਸਿੱਧੀ ਕਿਨੇ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਵਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਊ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੁਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਇ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ।
ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਨਾਹੂ ਮਰੈ ਨਾ ਹੋਵੇ ਸੋਗ, ਦੇਂਦਾ ਰਹਿ ਨਾ ਚੂਕੈ ਭੋਗ। ਗੁਣੇ ਹੋਹੁਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਜੇ ਵਡਿਆਪ ਤੇ ਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਵੈ ਬਾਜ ਸਨਾਤ। ਰਾਗ ਗੂਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾਂ, ਬਿਨੋ ਕਰੋ ਗੁਰ ਪਾਸ। ਹਮ ਕਿਰੇ ਕਿਰਮ ਸਤਿਗੁਰ ਸਰਨਾਈ, ਕਰ ਦਇਆ ਨਾਮ ਪਰਗਾਸ। ਮੇਰੇ ਮੀਤ ਗੁਰਦੇਵ ਮੋਕੋ, ਰਾਮ ਨਾਮ ਪਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਦਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸੇ, ਮਿਲ ਸੰਗਤ ਗੁਣ ਪਰਗਾਸ। ਜਿਨ ਹਰ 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 ਰਸੇ ਨਾਮ ਨਾ ਪਾਇਆ, ਤੇ ਭਾਗਹੀਨ ਜਮ ਪਾਸ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਤੁਰ ਮਸਤਕ ਲਿਖਿਆ ਲਿਖਾਸ। ਧਨ ਧਨ ਸਤ ਸੰਗਤ, ਜਿਤ ਹਰ ਰਸ ਪਾਇਆ। ਮਿਲ ਜਨ ਨਾਨਕ ਨਾਮ ਪਰਗਾਸ। ਰਾਗ ਗੂਜਰੀ ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤਵੈ ਉਦਮ, ਜਾ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੇ ਜੰਤ ਉਪਾਏ, ਤਾਂ ਕਾਰਜ ਕਿਆ ਗੈ ਕਰ ਤਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਟ ਹਰਿਆ ਰਹਾਉ। ਜਨਨ ਪਿਤਾ ਲੋਕ ਸੁਤ ਬਣਤਾ, ਕੋਏ ਨਾ ਕਿਸ ਕੀ ਧਰਿਆ। ਸਿਰ ਸਿਰ ਰਿਜਕ ਸੰਬਾਹੇ ਠਾਕੁਰ, ਕਾਹੇ ਮਨ ਭਾਉ ਕਰਿਆ। ਊਡੇ ਊਡਿਆਵੈ ਸੈ ਕੋਸਾਂ, ਤਿਸ ਪਾਛੈ ਵਚਰੇ ਛਰਿਆ। ਤਿਨ ਕਵਨ ਖਲਾਵੈ ਕਵਨ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ। ਰਾਗ ਆਸਾ ਮਹਿਲਾ ਚੌਥਾ। ਸੋ ਪੁਰਖ ਇਕ ਓੰਕਾਰ, ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ। ਹਰਿ ਅਗਮਾ ਅਗਮੇ ਅਪਾਰਾ, ਸਭ ਧਿਆਵੈ ਤੁਧ ਜੀ। ਹਰ ਸੱਚੇ ਸਿਰਜਨਹਾਰਾ, ਸਭ ਜੀ ਤੁਮਾਰੇ ਜੀ। ਤੂੰ ਜੀਆਂ ਕਾ ਦਾਤਾਰਾ, ਹਰ ਧਿਆਵੋ ਸੰਤੋ ਜੀ। ਸਭ ਦੁਖ ਵਿਸਾਰਨਹਾਰਾ, ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ। ਕਿਆ ਨਾਨਕ ਜੰਤ ਵਿਚਾਰਾ, ਤੂੰ ਘੜ ਘੜ ਅੰਤਰ ਸਰਬ ਨਿਰੰਤਰ ਜੀ। ਹਰੇ ਕੋ ਪੁਰਖ ਸਮਾਣਾ, ਇਕ ਦਾਤੇ ਇਕ ਭੇਖਾਰੀ ਜੀ। ਸਭ ਤੇਰੇ ਚੋਜ ਬਿਡਾਣਾ, ਤੂੰ ਆਪੇ ਦਾਤਾ ਆਪੇ ਭੁਗਤਾ ਜੀ। ਹਾਉ ਤੁਧ ਬਿਨ ਅਵਰ ਨਾ ਜਾਣਾ, ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ। ਤੇਰੇ ਕਿਆ ਗੁਣ ਆਖ ਵਖਾਣਾ, ਜੋ ਸੇਵੈ ਤੁਧ ਜੀ। ਜਨ ਨਾਨਕ ਤਿਨ ਕੁਰੇ ਬਾਣਾ, ਹਰ ਧਿਆਵੈ ਤੁਧ ਜੀ।
ਸੇ ਜਨ ਜੁਗ ਮੈਂ ਸੁਖਵਾਸੀ। ਸੇ ਮੁਕਤ ਭਏ ਜਿਨ ਹਰ ਧਿਆਇਆ ਜੀ। ਤਿਨ ਟੂਟੀ ਜਮ ਕੀ ਫਾਸੀ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ। ਤਿਨ ਕਾ ਪਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰ ਜੀ। ਤੇ ਹਰ ਹਰ ਰੂਪ ਸਮਾਸੀ। ਸੇ ਤਨ ਜਿਨ ਹਰ ਧਿਆਇਆ ਜੀ। ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ। ਪਰੇ ਬੇਅੰਤਾ। ਤੇਰੇ ਭਗਤ ਸਲਾਹਨ ਤੁਧ ਜੀ। ਹਰਿ ਅਨੇਕ ਅਨੰਤਾ। ਤੇਰੀ ਅਨਕ ਕਰੈ ਹਰ ਪੂਜਾ ਜੀ। ਤਬ ਤਾਪੈ ਜਪੇ ਬੇਅੰਤਾ। ਤੇਰੇ ਅਨੇਕ ਪੜੈ ਬੋ ਸਿਮਰਤ ਸਾਸਤ ਜੀ। ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਭਲੇ ਜਨ ਨਾਨਕ ਜੀ। ਜੋ ਪਾਵੈ ਮੇਰੇ ਹਰ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ। ਤੁਧ ਜੇ ਵਡਿਆਵਰ ਨਾ ਕੋਈ। ਤੂੰ ਜੁਗ ਜੁਗ ਏਕੋ ਸਦਾ ਤੂੰ ਏਕੋ ਜੀ। ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ। ਤੂੰ ਆਪੇ ਕਰੈ ਸੋ ਹੋਈ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ। ਤੁਧ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ। ਜੋ ਸਭ ਸਹਿ ਕਾ ਜਾਣੋਈ। ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮਹਿੰਡਾ ਸਾਈ। ਜੋ ਤੂੰ ਪਾਵੈ ਸੋਈ ਥੀਸੀ। ਜੋ ਤੂੰ ਦੇ ਸੋਈ ਹਉ ਪਾਈ ਰਹਾਉ। ਸਭ ਤੇਰੀ ਤੂੰ ਸਭ ਨੀ ਧਿਆਇਆ। ਜਿਸਨੋ ਕਿਰਪਾ ਕਰੇ ਤਿਨਾ ਅੰਮ੍ਰਿਤਨ ਪਾਇਆ। ਗੁਰਮੁਖ ਲਾਦਾ ਮਨ ਮੁਖ ਗਵਾਇਆ। ਤੁਧ ਆਪ ਵਿਛੋੜਿਆ ਮਿਲਾਇਆ। ਤੂੰ ਦਰਿਆਉ ਸਭ ਤੁਝ ਹੀ ਮਾਹੇ। ਤੁਝ ਬਿਨ ਦੂਜਾ ਕੋਈ ਨਾਹੀਂ। ਜੀ ਜੰਤ ਸਭ ਤੇਰਾ ਖੇਲ। ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣਾਏ ਸੋਈ ਜਨ ਜਾਣੈ। ਹਰ ਗੁਣ ਸਦ ਹੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ। ਸਹਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ। ਤੁਧ ਬਿਨ ਦੂਜਾ ਅਵਰ ਨਾ ਕੋਏ। ਤੂੰ ਕਰ ਵੇਖੈ ਜਾਣੈ ਸੋਏ। ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਬੜ ਪਹਿਲੇ ਨਿਵਾਸਾ। ਪਾਣੀ ਪਾਵਕ ਤਿਨਹਿ ਕੀਆ। ਪੰਕਜ ਮੋ ਪਗ ਨੀ ਚਾਲੈ। ਹਮ ਦੇਖਾਂ ਤੈ ਡੂਬੀ ਅਲੇ। ਮਨ ਏਕ ਨਾ ਚੇਤਸ ਮੂੜ ਮਨਾ। ਹਰ ਵਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ। ਮੂਰਖ ਮੁਗਦਾ ਜਨਮ ਪਿਆ। ਪ੍ਰਨਵਤ ਨਾਨਕ ਤਿਨ ਕੀ ਸਰਨਾ। ਜਿਨ ਤੂੰ ਨਾਹੀਂ ਵਿਸਰਿਆ। ਆਸਾ ਮਹੱਲਾ ਪੰਜਵਾਂ। ਭਈ ਪ੍ਰਾਪਤ ਮਾਨੁਖ ਦੇ ਹੁਰੀਆ। ਗੋਬਿੰਦ ਮਿਲਨ ਕੀਏ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ। ਜਨਮ ਬ੍ਰਿਥਾ ਜਾਤ ਰੰਗ ਮਾਇਆ ਕਹਿ ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ। ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ। ਸ਼ਰਨ ਪਰੇ ਕੀ ਰਾਖੋ ਸਰਮਾ। ਕਵਿਓ ਬਾਚ ਬੇਨਤੀ ਚੌਪਈ ਪਾਤਸ਼ਾਹੀ ਦਸਵੀਂ। ਹਮਰੀ ਕਰੋ ਹਾਥ ਦੇ ਰੱਛਾ। ਪੂਰਨ ਹੋਏ ਚਿਤ ਕੀ ਇੱਛਾ। ਤਬ ਚਰਨਨ ਮਨ ਰਹਿ ਹਮਾਰਾ। ਆਪਣਾ ਜਾਨ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਵੈ ਤੁਮ ਕਾਬੂ। ਆਪ ਹਾਥ ਦੇ ਮੁਝੇ ਬਚਾਵੋ। ਸੁਖੀ ਵਸੈ ਮੋਰੋ ਪਰਿਵਾਰਾ। ਸੇਵਕ ਸਿਖ ਸਭੈ ਕਰਤਾਰਾ। ਮੋਰ ਅੱਛਾ ਨਿਜ ਕਰਦੈ ਕਰਿਐ। ਸਭ ਬੈਰਨ ਕੋ ਆਜ ਸੰਗਰਿਐ। ਪੂਰਨ ਹੋਏ ਹਮਾਰੀ ਆਸਾ। ਤੋਰ ਭਜਨ ਕੀ ਰਹਿ ਪਿਆਸਾ। ਤੁਮੈ ਛਾੜ ਕੋਈ ਅਵਰ ਨਾ ਧਿਆਊ। ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਸੇਵਕ ਸਿੱਖ ਹਮਾਰੇ ਧਾਰੀਐ। ਚੁਨ ਚੁਨ ਛਤਰ ਹਮਾਰੇ ਮਾਰੀਐ।
आप हाथ दे मुझे उबरिय, मरण काल का त्रास निबरिय। हु जो सदा हमारे पच्छा, श्री अस तुझ जो करियो रक्षा। राख लियो मोए राखन हारे, साहिब संत सहाय प्यारे। दीन बंधु दुष्टन के हंता, तुम हो पुरी चतुर्दश कंता। काल पाए ब्रह्मा भवतरा, काल पाए शिव जीव अवतरा। काल पाए कर विष्णु प्रकाशा, सकल काल का किया तमाशा। जवन काल जोगी शिव कियो, वेदराज ब्रह्मा जू थियो। जवन काल सब लोक सवारा, नमस्कार है ताएं हमारा। जवन काल सब जगत बनायो, देव दैंत जछन उपजायो। आदि अंत कै अवतारा, सोई गुरु समझियो हमारा। नमस्कार तिस ही को हमारी, सकल प्रजा जिन आप सवारी। शिवकन को शिव गुण सुख दियो, सतरन को पलमो बद कियो। काट काट के अंतर की जानत, भले बुरे की पीर पछानत। चींटी ते कुंचरिया स्थूला, सब पर कृपा दृष्ट कर फूला। संतन दुख पाए ते दुखी, सुख पाए साधन के सुखी। एक एक की पीर पछान, घट घट के पट पट की जान। जब उद करख करा करतारा, प्रजा तरत तब देह अपारा। जब या करख करत हूँ कब हूँ, तुम मैं मिलत दे तर सब हूँ। जेते बदन श्रेष्ठ सब तारै, आप अपनी बूझ उचारै। तुम सब ही ते रहत निरालम, जानत वेद भेद अरियालम। निरंकार निरबकार निर्लंब, आद अनील अनाद असंभ। ताका मूढ़ उचारत भेदां, जाको पेव ना पावत बेदां। ताको कर पाहन अनुमानत, महामूढ़ कस भेद ना जानत। महादेव को कहत सदा शिव, निरंकार का चिन्हत नह पिव। आप अपनी बुध है जेती, बरनत भिन भिन तोहें तेती। तुमरा लखा ना जाए पसारा, कह बिद सजा प्रथम संसारा। एकै रूप अनूप स्वरूपा, रंक भयो राव के भूपा। अंडज जेरज सेतज कीनी, उतबुज खान बहु रच दीनी। कहो फुल राजा हो बैठा, कहो सिमड़ प्यो शंकर कैठा। सगरे श्रेष्ठ दिखाए अचंपव, आद जुगाद स्वरूप स्वयंभव। अब रक्षा मेरी तुम करो, सिख उबार सिख संगरो। दोष्ट जिते उठवत उत्पाता, सकल मलेश करो रणकाता। जे आस तुय तब सरनी परे, तिनके दुष्ट दुखित हैव मरे। पुरख जवन पग परे तिहारे, तिनके तुम संकट सब टारे। जो कल को एक बार ते आए हैं, ताके काल निकट ने आए हैं। रक्षा हुए ताहे सब काला, दुष्ट अरिष्ट टरें तत्काला। कृपा दृष्ट तन जाए निहर हो, ताके ताप तनक मोहर हो। रिद्ध सिद्ध कर्मो सब होई, दुष्ट छा छव सकै ना कोई। एक बार जिन तुम्हें संवारा, काल फांस ते ताहें उबारा। जिन नर नाम तिहारो कहा, दर्द दुष्ट दोख ते रहा। खड़ग केत में शरण तिहारी, आप हाथ दे ले हो बारी। सर्ब ठोर मोह सहाय,
ਦੁਸ਼ਟ ਦੋਖ ਤੇ ਲੇਹੋ ਬਚਾਈ ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੁਆਂਕ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਹੈ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਬੈ ਬੋ, ਭੇਦ ਕਹਿ ਹਮ ਏਕ ਨਾ ਜਾਣਿਓ। ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਦੋਹਰਾ ਸਗਲ ਦੁਆਰ ਕੋ ਛਾਡ ਕੇ, ਗਹਿਓ ਤੁਹਾਰੋ ਦੁਆਰ। ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾਡ ਕੇ, ਗਹਿਓ ਤੁਹਾਰੋ ਦੁਆਰ। ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਬਾਦਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ। ਕਾਰਜ ਸਭ ਸਵਾਰਨਾ, ਸਭਨਾ ਗਲਾਂ ਸਮਰੱਥ ਸੁਆਮੀ। ਸੋ ਕਿਉ ਮਨੋ ਵਿਸਾਰੇ, ਕਹਿ ਨਾਨਕ ਮਨ ਮੇਰੇ। ਸਦਾ ਰਹੋ ਹਰ ਨਾਲੇ, ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੇ। ਕਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਬਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਭੇਟੋਂ। ਜਿਸ ਦੀਆਂ ਏ ਵਡਿਆਈਆਂ, ਕਹਿ ਨਾਨਕ ਸੁਨੋ ਸੰਤੋ, ਸ਼ਬਦ ਤਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਤ ਘਰ ਸੁਪਾਗੈ। ਘਰ ਸੁਪਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋਸੇ, ਨਾਮ ਹਰਿ ਕੈ ਲਾਗੇ। ਕਹਿ ਨਾਨਕ ਤਹ ਸੁਖ ਹੋਆ, ਤਿਤ ਕਰ ਅਨਹਦ ਵਾਜੇ। ਆਨੰਦ ਸੁਣੋ ਵੱਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣ ਤੇ ਪੁਨੀਤ ਕਹਿਤੇ ਪਵਿੱਤ, ਸਤਿਗੁਰ ਆਪਰ ਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣ ਤੇ ਪੁਨੀਤ ਕਹਿਤੇ ਪਵਿੱਤ, ਸਤਿਗੁਰ ਆਪਰ ਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸੇ ਆਧਾਰੋ। ਜੇ ਕੋ ਖਾਵੈ ਜੇ ਕੋ ਪੁੰਚੈ, ਤਿਸ ਕਾ ਹੋਏ ਉਧਾਰੋ। ਏ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖੁਰ ਤਾਰੋ।
ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਪਿਆ ਮਹਿਰਾਮਤ ਹੋਈ, ਸਤਿਗੁਰੇ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਤਰਸ ਪਿਆ ਮਹਿਰਾਮਤ ਹੋਈ, ਸਤਿਗੁਰੇ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਵਾਹਿਗੁਰੂ ਸਾਹਿਬ ਜੀ। ਸਾਹਿਬ ਜੀਓ
कृपा करो दीन के दाते, मेरा गुण अवगुण ना विचारो कोई। माटी का क्या तो पै स्वामी, मानस की गतवे ही। आनंद गुण निधान, गुरु गरीब निवाज, गरीब निवाज, गरीब निवाज। निर्गुण राख लिया, निर्गुण राख लिया, सल्तन का सदका। निर्गुण राख लिया, सल्तन का सदका। निर्गुण राख लिया। निर्गुण राख लिया, सल्तन का सदका। निर्गुण राख लिया। सत गोरे टाक लिया, मोहे पापी पड़दा। सत गोरे टाक लिया, मोहे पापी पड़दा। निर्गुण राख लिया, सल्तन का सदका। निर्गुण राख लिया। ताकन हारे प्रभु हमारे, ताकन हारे प्रभु हमारे। जी प्राण सुख दाते, अबनासी अवगत स्वामी। अबनासी अवगत, अबनासी अवगत स्वामी। अबनासी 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 अवगत स्वामी। अबनासी अवगत स्वामी। पूरन पुरख विधाते, पूरन पुरख विधाते। निर्गुण राख लिया, सल्तन का सदका। निर्गुण
राख लिया संतन का सदका निर्गुण राख लिया। उस्तत कहने ना जाए तुम्हारी, उस्तत कहने ना जाए तुम्हारी, कौन कहे तू कद का। नानक दास ताके बलहारी, नानक दास ताके बलहारी, नानक दास ताके बलहारी बलहारी। नानक दास ताके बलहारी, मिले नाम हर नेम का। निर्गुण राख लिया संतन का सदका निर्गुण राख लिया संतन का सदका निर्गुण राख लिया संतन का सदका निर्गुण राख लिया। सतगुर टाके लिया मोह पापी पड़दा, सतगुर टाक लिया मोह पापी पड़दा। निर्गुण राख लिया संतन का सदका निर्गुण राख निर्गुण राख निर्गुण राख लिया संतन का। राख पिता प्रभ मेरे, राख पिता प्रभ मेरे, राख पिता प्रभ मेरे, राख पिता प्रभ मेरे। मोह निर्गुण सब गुण तेरे, मोह निर्गुण सब गुण तेरे, मोह निर्गुण सब गुण तेरे, मोह निर्गुण सब गुण तेरे। राख पिता प्रभ मेरे, राख पिता प्रभ मेरे, राख पिता प्रभ मेरे, राख पिता प्रभ मेरे। मोह निर्गुण सब गुण तेरे, मोह निर्गुण सब गुण तेरे, मोह निर्गुण सब गुण तेरे, मोह निर्गुण सब गुण तेरे।
ਪੰਜ ਬਿਖਾਦੀ ਏਕ ਗਰੀਬਾ, ਪੰਜ ਬਿਖਾਦੀ ਏਕ ਗਰੀਬਾ, ਰਾਖੋ ਰਾਖਨ ਹਾਰੇ, ਰਾਖੋ ਰਾਖਨ ਹਾਰੇ, ਰਾਖੋ ਰਾਖਨ ਹਾਰੇ, ਰਾਖੋ ਰਾਖਨ ਹਾਰੇ। ਖੇਦ ਕਰੈ ਯਾਰ ਬਹੁਤ ਸੰਤਾਵੈ, ਖੇਦ ਕਰੈ ਯਾਰ ਬਹੁਤ ਸੰਤਾਵੈ, ਆਇਓ ਸਰਨ ਤੁਹਾਰੇ, ਆਇਓ ਸਰਨ ਤੁਹਾਰੇ, ਆਇਓ ਸਰਨ ਤੁਹਾਰੇ, ਆਇਓ ਸਰਨ ਤੁਹਾਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ। ਕਰ ਕਰ ਹਾਰਿਓ ਅਨਕ ਬਭਾਂਤੀ, ਕਰ ਕਰ ਹਾਰਿਓ ਅਨਕ ਬਭਾਂਤੀ, ਛੋੜੈ ਕਤਹੁ ਨਾਹੀ, ਛੋੜੈ ਕਤਹੁ ਨਾਹੀ, ਏਕ ਬਾਤ ਸੁਨ ਤਾਕੀ ਓਟਾ, ਏਕ ਬਾਤ ਸੁਨ ਤਾਕੀ ਓਟਾ, ਸਾਧ ਸੰਗ ਮਿਟ ਜਾਹੀ, ਸਾਧ ਸੰਗ ਮਿਟ ਜਾਹੀ, ਸਾਧ ਸੰਗ ਮਿਟ, ਸਾਧ ਸੰਗ ਮਿਟ ਜਾਹੀ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ। ਕਰ ਕਿਰਪਾ ਸੰਤ ਮਿਲੇ ਮੋਹੇ, ਤਿਨ ਤੇ ਤੀਰਜ ਪਾਇਆ, ਤਿਨ ਤੇ ਤੀਰਜ ਪਾਇਆ, ਤਿਨ ਤੇ ਤੀਰਜ ਪਾਇਆ, ਤਿਨ ਤੇ ਤੀਰਜ ਪਾਇਆ। ਸੰਤੀ ਮੰਤ ਦਿਓ ਮੋਹਿ ਨਿਰਪਉ, ਗੁਰ ਕਾ ਸ਼ਬਦ ਕਮਾਇਆ, ਗੁਰ ਕਾ ਸ਼ਬਦ ਕਮਾਇਆ, ਗੁਰ ਕਾ ਸ਼ਬਦ ਕਮਾਇਆ, ਗੁਰ ਕਾ ਸ਼ਬਦ ਕਮਾਇਆ।
ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ। ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ। ਜੀਤ ਲਏ ਓਏ ਮਹਾ ਬਿਖਾਦੀ, ਸਹਿਜ ਸੋਹੇਲੀ ਬਾਣੀ, ਸਹਿਜ ਸੋਹੇਲੀ ਬਾਣੀ, ਸਹਿਜ ਸੋਹੇਲੀ ਬਾਣੀ, ਸਹਿਜ ਸੋਹੇਲੀ ਬਾਣੀ। ਕਹੋ ਨਾਨਕ ਮਨ ਪਿਆ ਪਰਗਾਸਾ, ਪਾਇਆ ਪਦ ਨਿਰਬਾਣੀ, ਪਾਇਆ ਪਦ ਨਿਰਬਾਣੀ, ਪਾਇਆ ਪਦ ਨਿਰਬਾਣੀ, ਪਾਇਆ ਪਦ ਨਿਰਬਾਣੀ। ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ। ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ, ਰਾਖ ਪਿਤਾ ਪ੍ਰਭ ਮੇਰੇ। ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ, ਮੋਹ ਨਿਰਗੁਣ ਸਭ ਗੁਣ ਤੇਰੇ। ਮਿਲ ਮੇਰੇ ਪ੍ਰੀਤ ਮਾਜਿਓ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤ ਮਾਜਿਓ, ਤੁਧ ਬਿਨ ਖਰੀ ਨਿਮਾਣੀ। ਮੈਣੀ ਨੀਂਦ ਨਾ ਆਵੇ ਜੀਓ, ਮੈਣੀ ਨੀਂਦ ਨਾ ਆਵੇ ਜੀਓ। ਪਾਵੇ ਅੰਨ ਨਾ ਪਾਣੀ, ਮਿਲ ਮੇਰੇ ਪ੍ਰੀਤ ਮਾਜਿਓ, ਤੁਧ ਬਿਨ ਖਰੀ ਨਿਮਾਣੀ। ਪਾਣੀ ਅੰਨ ਨ ਪਾਵੇ, ਮਰੀਏ ਹਾਵੇ। ਪਾਣੀ ਅੰਨ ਨ ਪਾਵੇ, ਮਰੀਏ ਹਾਵੇ। ਬਿਨ ਫਿਰ ਕਿਉ ਸੁਖ ਪਾਈਐ, ਬਿਨ ਫਿਰ ਕਿਉ ਸੁਖ ਪਾਈਐ। ਗੁਰ ਆਗੇ ਕਰੋ ਬੇਨਤੀ, ਜੇ ਗੁਰ ਭਾਵੈ ਜੋ ਮਿਲੈ ਤਿਵੈ ਮਿਲਾਈਐ। ਜੋ ਮਿਲੈ ਤਿਵੈ ਮਿਲਾਈਐ। ਮਿਲ ਮੇਰੇ ਪ੍ਰੀਤ ਮਾਜਿਓ,
ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤ ਮਾਝਿਓ ਤੁਧ ਬਿਨ ਖਰੀ ਨਿਮਾਣੀ। ਆਪੇ ਮੇਲ ਲਏ ਸੁਖ ਦਾਤਾ ਆਪ ਮਿਲਿਆ ਘਰ ਆਏ। ਆਪ ਮਿਲਿਆ ਘਰ ਆਏ। ਨਾਨਕ ਕਾ ਮਨ ਸਦਾ ਸੁਹਾਗਣ ਨਾ ਫਿਰ ਮਰੈ ਨ ਜਾਏ। ਨਾ ਫਿਰ ਮਰੈ ਨ ਜਾ। ਮਿਲ ਮੇਰੇ ਪ੍ਰੀਤ ਮਾਝਿਓ ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤ ਮਾਝਿਓ ਤੁਧ ਬਿਨ ਖਰੀ ਨਿਮਾਣੀ। ਮੈਨਣੀ ਨੀਂਦ ਨਾ ਆਵੇ ਜੀਓ। ਮੈਨਣੀ ਨੀਂਦ ਨਾ ਆਵੇ ਜੀਓ। ਪਾਵੇ ਅੰਨ ਨਾ ਪਾਣੀ। ਮਿਲ ਮੇਰੇ ਪ੍ਰੀਤ ਮਾਝਿਓ ਤੁਧ ਬਿਨ ਖਰੀ ਨਿਮਾਣੀ। ਤੁਧ ਬਿਨ ਖਰੀ ਨਿਮਾਣੀ। ਤੁਧ ਬਿਨ ਖਰੀ ਨਿਮਾਣੀ। ਸਾਧ ਸੰਗਤ ਜੀ, ਕੀਰਤਨ ਕਰਦਿਆਂ ਬਾਣੀ ਪੜ੍ਹਦਿਆਂ ਹੋਈਆਂ ਬੇਅੰਤਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਜੀ ਨੇ ਖਿਮਾ ਕਰਨੀਆਂ, ਸੀਸ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੇ ਗੁਰਸਵਾਰੀ ਸਾਧ ਸੰਗਤ ਜੀਓ, ਆਪ ਜੀ ਸਮੂਹ ਸੰਗਤਾਂ ਗੁਰਦੁਆਰਾ ਸਾਹਿਬ ਸਿੰਘ ਸਭਾ ਬੇਰੀਆ ਮਲਪੀਟਸ ਵਿਖੇ ਸ਼ਾਮਾਂ ਦੇ ਦੀਵਾਨ ਵਿੱਚ ਹਾਜ਼ਰੀਆਂ ਭਰਦਿਆਂ ਹੋਇਆਂ ਸਤਿਗੁਰੂ ਜੀ ਦੀ ਮੁਬਾਰਕ ਗੋਦ ਦਾ ਆਨੰਦ ਮਾਣ ਰਹੇ ਹੋ। ਜਿੱਥੇ ਇਹ ਪ੍ਰੋਗਰਾਮ ਇਸ ਹਲਕੇ ਦੇ ਪੂਰੀ ਸੰਗਤ ਜੋ ਹੈ ਉਹ ਲਾਹਾ ਲੈ ਰਹੀ ਹੈ, ਉੱਥੇ ਇਹ ਪ੍ਰੋਗਰਾਮ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਪੰਜਾਬੀ ਰੇਡੀਓ USA ਦੀ ਜੋ ਟੀਮ ਦਾ ਇੱਕ ਐਫਰਟ ਹੈ, ਉਸ ਦੇ ਮਾਧਿਅਮ ਦੇ ਰਾਹੀਂ ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪ੍ਰੋਗਰਾਮ ਸੁਣਿਆ ਜਾ ਰਿਹਾ ਹੈ। ਆਪ ਜੀਆਂ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਰੋਜ਼ ਪ੍ਰਬੰਧਕਾਂ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਆਉਣ ਵਾਲੀ 7 ਜੁਲਾਈ ਨੂੰ ਗੁਰਦੁਆਰਾ ਸਾਹਿਬ ਦਾ ਅਫੀਸ਼ੀਅਲ ਉਦਘਾਟਨ ਹੋ ਰਿਹਾ ਹੈ, ਜਿਸ ਵਿੱਚ ਇੱਥੋਂ ਦੇ ਟਰੱਕਰ ਵੀਰਾਂ ਵੱਲੋਂ ਸ਼ੁੱਕਰਵਾਰ ਨੂੰ ਅਖੰਡ ਪਾਠ ਦੀ ਆਰੰਭਤਾ ਹੋਵੇਗੀ ਅਤੇ ਐਤਵਾਰ ਨੂੰ ਸਮਾਪਤੀ ਹੋਵੇਗੀ। ਭੋਗ ਦੇ ਸ਼ਲੋਕ ਪੜ੍ਹੇ ਜਾਣਗੇ। ਉਪਰੰਤ ਰਾਗੀ ਢਾਡੀ ਅਤੇ ਪੰਥ ਦੇ ਮਹਾਨ ਕਥਾਵਾਚਕ ਆਪ ਜੀਆਂ ਨੂੰ ਗੁਰਬਾਣੀ ਰਾਹੀਂ ਇਤਿਹਾਸ ਰਾਹੀਂ ਜੋੜਨਗੇ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੋਂ ਤੱਕ ਆਵਾਜ਼ ਜਾ ਰਹੀ ਹੈ, ਆਪ ਜੀਆਂ ਨੇ ਸਾਰਿਆਂ ਨੇ ਗੁਰੂ ਘਰ ਵਿਖੇ ਪਹੁੰਚ ਕਰਕੇ ਗੁਰੂ ਘਰ ਦੀ ਰੌਣਕ ਵਧਾਉਣੀ ਹੈ ਅਤੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਦੂਸਰੀ, ਜਿਸ ਤਰ੍ਹਾਂ ਆਪ ਨੂੰ ਪਤਾ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਕਥਾਵਾਚਕ ਅਤੇ ਇਤਿਹਾਸਕਾਰ ਗਿਆਨੀ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਪਿਛਲੇ 2 ਹਫ਼ਤੇ ਤੋਂ ਲਗਾਤਾਰ ਲੜੀਵਾਰ ਇਸ ਗੁਰਦੁਆਰਾ ਸਾਹਿਬ ਤੋਂ ਗੁਰਬਾਣੀ ਕਥਾ ਕਰ ਰਹੇ ਹਨ, ਇਤਿਹਾਸਕ ਕਥਾ ਕਰ ਰਹੇ ਹਨ। ਸੋ ਉਹਨਾਂ ਨੇ ਕਨਸੈਪਟ ਸ਼ੁਰੂ ਕੀਤਾ ਸੀ ਪਿੱਛੇ ਕਿ ਗ੍ਰਹਿਸਥ ਜੀਵਨ ਦਾ ਸਾਡੀ ਖੂਬਸੂਰਤ ਜ਼ਿੰਦਗੀ ਦੇ ਵਿੱਚ ਕੀ ਮਹੱਤਵ ਹੈ। ਉਸ ਦੇ ਉਪਰੰਤ ਉਹਨਾਂ ਨੇ ਸਾਡੇ ਬੱਚਿਆਂ ਦਾ ਪਾਲਣ ਅਤੇ ਪੋਸ਼ਣ ਕਿਵੇਂ ਹੋਣਾ ਚਾਹੀਦਾ, ਕਿਸ ਤਰ੍ਹਾਂ ਹੋਣਾ ਚਾਹੀਦਾ ਹੈ। ਆਨੰਦ ਕਾਰਜ ਦੀ ਮਹੱਤਤਾ, ਜਦੋਂ ਸਾਡੇ ਵਿਆਹ ਦੇ ਕਾਰਜ ਹੁੰਦੇ ਹਨ, ਉਹ ਆਨੰਦ ਕਾਰਜ ਦੀ ਮਹੱਤਤਾ ਕੀ ਹੈ। ਉਸ ਉਪਰੰਤ ਕੱਲ੍ਹ ਤੋਂ ਉਹਨਾਂ ਨੇ ਗੁਰੂ ਰਾਮਦਾਸ ਮਹਾਰਾਜ ਜੀ ਦੁਆਰਾ ਰਚਿਤ ਲਾਵਾਂ ਦੇ ਪਾਠ ਜੋ ਸੂਹੀ ਰਾਗ ਦੇ ਵਿੱਚ ਹਨ, ਪਹਿਲੀ ਲਾਮ ਦਾ ਪਾਠ ਆਪ ਜੀਆਂ ਨੂੰ ਸਾਰਿਆਂ ਨੂੰ ਸਰਵਣ ਕਰਵਾਇਆ ਹੈ। ਸੋ ਅੱਜ ਅਗਲੀ ਲਾਮ ਦਾ ਪਾਠ ਵੀ ਉਹਨਾਂ ਨੇ ਸਰਵਣ ਕਰਵਾਉਣਾ ਹੈ।
ਜਿੱਥੇ ਉਹ ਗੁਰਬਾਣੀ ਦਾ ਪਾਠ ਸਾਨੂੰ ਇਤਿਹਾਸਕ ਅਤੇ ਧਾਰਮਿਕ ਤੱਥਾਂ ਦੇ ਨਾਲ ਹੀ ਜੋੜਨ ਦਾ ਯਤਨ ਕਰਦੇ ਹਨ, ਕਿਉਂਕਿ ਇਤਿਹਾਸ ਦੀ ਖੋਜ ਕਰਨਾ ਔਰ ਖੋਜੇ ਹੋਏ ਇਤਿਹਾਸ ਨੂੰ ਗੁਰਬਾਣੀ ਦੇ ਨਾਲ ਮੈਚ ਕਰਨਾ, ਸਿੰਕਰੋਨਾਈਜ਼ ਕਰਨਾ, ਇਹ ਬਹੁਤ ਵੱਡੀ ਔਖੀ ਗੱਲ ਹੁੰਦੀ ਹੈ। ਕਿਉਂਕਿ ਅਸੀਂ ਆਮ ਵੇਖਦੇ ਹਾਂ, ਜੋ ਇਤਿਹਾਸ ਅਸੀਂ ਸੁਣਿਆ ਹੁੰਦਾ ਹੈ ਜਾਂ ਜੋ ਇਤਿਹਾਸ ਅਸੀਂ ਟ੍ਰੈਡੀਸ਼ਨਲੀ ਸੁਣਦੇ ਆ ਰਹੇ ਹੁੰਦੇ ਹਾਂ, ਕਈ ਵਾਰ ਇਤਿਹਾਸਕਾਰਾਂ ਨੂੰ ਆਪਣੇ ਖੋਜੇ ਹੋਏ ਇਤਿਹਾਸ 'ਤੇ ਹੀ ਡਾਊਟ ਹੋਣ ਲੱਗ ਜਾਂਦਾ ਹੈ ਅਤੇ ਉਹ ਇਤਿਹਾਸ ਨੂੰ ਫਿਰ ਬਦਲ ਕੇ ਅਲੱਗ-ਅਲੱਗ ਰੂਪ ਦੇ ਵਿੱਚ ਲੈ ਕਰਕੇ ਸਾਹਮਣੇ ਆਉਣ ਦੀ ਕੋਸ਼ਿਸ਼ ਕਰਦੇ ਹਨ। ਸੋ ਸਾਡੇ ਧੰਨ ਭਾਗ ਹਨ ਗਿਆਨੀ ਅਮਰੀਕ ਸਿੰਘ ਚੰਡੀਗੜ੍ਹ ਵਾਲੇ, ਜਿਨ੍ਹਾਂ ਕੋਲ ਬਹੁਤ ਵੱਡਾ ਖਜ਼ਾਨਾ ਹੈ ਸਿੱਖ ਇਤਿਹਾਸ ਦਾ, ਗੁਰਬਾਣੀ ਦੇ ਇਤਿਹਾਸ ਦਾ ਅਤੇ ਅਲੱਗ-ਅਲੱਗ ਹੋਰ ਜੋ ਸਾਡੇ ਟੌਪਿਕ ਹਨ ਉਹਨਾਂ ਦੇ ਇਤਿਹਾਸ ਦਾ ਬਹੁਤ ਵੱਡਾ ਖਜ਼ਾਨਾ ਹੈ ਇਹਨਾਂ ਦੇ ਕੋਲ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 7 ਜੁਲਾਈ ਤੱਕ ਇਹ ਇੱਥੇ ਹਨ। ਆਪ ਸਾਰੀਆਂ ਸੰਗਤਾਂ ਸ਼ਾਮ ਦੇ ਦੀਵਾਨਾਂ ਵਿੱਚ ਜ਼ਰੂਰ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰੋ। ਹੁਣ ਮੈਂ ਬੇਨਤੀ ਕਰਦਾ ਹਾਂ ਭਾਈ ਸਾਹਿਬ ਉਹਨਾਂ ਨੂੰ ਕਿ ਉਹ ਸਟੇਜ 'ਤੇ ਸੱਜ ਜਾਣ ਅਤੇ ਜੋ ਦੂਸਰੀ ਲਾਮ ਦਾ ਪਾਠ ਹੈ ਉਹ ਅੱਜ ਸਾਰਿਆਂ ਨੂੰ ਸਰਵਣ ਕਰਵਾਉਣ ਅਤੇ ਨਾਲ ਇਸ ਦਾ ਇਤਿਹਾਸਕ ਪੱਖ ਵੀ ਸਾਡੇ ਸਾਹਮਣੇ ਰੱਖਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਰੱਖੋ ਆਪਣੀ ਸ਼ਰਨ ਪ੍ਰਭ, ਮੋਹਿ ਕਿਰਪਾ ਧਾਰੇ। ਸੇਵਾ ਕਛੂ ਨਾ ਜਾਣੋ, ਨੀਚ ਮੂਰਖਾਰੇ। ਮਾਨ ਕਰੋ ਤੁਧ ਉਪਰੇ, ਮੇਰੇ ਪ੍ਰੀਤਮ ਪਿਆਰੀ। ਹਮ ਅਪਰਾਧੀ ਸਦ ਭੂਲਤੇ, ਤਮ ਬਖਸ਼ਣ ਹਾਰੀ। ਹਮ ਅਪਰਾਧੀ ਸਦ ਭੂਲਤੇ, ਤਮ ਬਖਸ਼ਣ ਹਾਰੀ। ਸਤਿਗੁਰਾਂ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਸਤ ਸੰਗੀ ਪਿਆਰਿਓ, ਅਦਬ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੇ ਭਾਈ ਹਰਪ੍ਰੀਤ ਸਿੰਘ ਜੀ ਗੁਰੂ ਘਰ ਦੇ ਹਜ਼ੂਰੀਏ ਕੀਰਤਨੀਏ, ਉਹਨਾਂ ਪਾਸੋਂ ਅੰਮ੍ਰਿਤਮਈ ਬਾਣੀ ਦਾ ਕੀਰਤਨ ਆਪ ਜੀ ਨੇ ਸਰਵਣ ਕੀਤਾ। ਸਤਿਗੁਰੂ ਜੀ ਕਿਰਪਾ ਕਰਨ, ਇਹ ਪਾਵਨ ਬੋਲ ਸਾਡੀ ਕਮਾਈ ਦਾ ਹਿੱਸਾ ਬਣ ਜਾਣ। ਅਸੀਂ ਆਪਣੇ ਜੀਵਨ ਵਿੱਚੋਂ ਇਹਨਾਂ ਗੁਰਬਾਣੀ ਦੀ ਪਵਿੱਤਰ ਰੋਸ਼ਨੀ ਵਿੱਚ, ਇਹਨਾਂ ਬਚਨਾਂ ਦੀ ਰੋਸ਼ਨੀ ਵਿੱਚ ਮਾਲਕ ਨਾਲ ਨੇੜਤਾ ਬਣਾ ਸਕੀਏ। ਪਿਛਲੇਰੇ ਦਿਨਾਂ ਤੋਂ ਗ੍ਰਸਤੀ ਜੀਵਨ ਨਾਲ ਸੰਬੰਧਿਤ ਆਪਾਂ ਵੱਖੋ ਵੱਖਰੇ ਪੱਖ ਵਿਚਾਰਦੇ ਆ ਰਹੇ ਹਾਂ। ਉਹਦੇ ਵਿੱਚੋਂ 4 ਲਾਵਾਂ ਵੀ ਨੇ। ਇੱਕ ਲਾਮ ਦੀ ਵਿਚਾਰ ਆਪਾਂ ਕੱਲ੍ਹ ਸਾਂਝੀ ਕਰ ਲਈ ਹੈ। ਅੱਜ ਦੂਜੀ ਲਾਮ ਦੀ ਵਿਚਾਰ ਸਾਂਝੀ ਕਰਨ ਵਾਸਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਆਪਾਂ ਇਕੱਤਰ ਹੋਏ ਹਾਂ। ਦੂਸਰੀ ਲਾਮ ਦੇ ਵਿੱਚ ਮੈਂ ਬੇਨਤੀ ਕੀਤੀ ਸੀ ਵੀ 4 ਆਸ਼ਰਮ ਨੇ। ਸਤਿਗੁਰੂ ਜੀ ਨੇ ਹਰ ਇੱਕ ਗੱਲ ਦਾ ਜਵਾਬ ਵਿਪਰਵਾਦੀ ਸੋਚ ਨੂੰ ਬੜੇ ਸੁਲਝੇ ਹੋਏ ਢੰਗ ਨਾਲ ਬਖਸ਼ਿਸ਼ ਕੀਤਾ ਹੈ। ਜਿਹੜੀ ਦੂਜੀ ਲਾਮ ਹੈ ਉਹ ਵੀ ਸਾਨੂੰ ਇੱਕ ਗਹਿਰਾ ਸੁਨੇਹਾ ਗੁਰਮਤਿ ਦਾ ਬਖਸ਼ਿਸ਼ ਕਰਦੀ ਹੈ। ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਜਦੋਂ ਮਨੁੱਖ ਦੁਨੀਆ ਵਿੱਚ ਆਉਂਦਾ ਹੈ, ਜੋ ਜ਼ਿੰਦਗੀ ਦਾ ਮਕਸਦ ਲੈ ਕੇ ਆਉਂਦਾ ਹੈ,
ਉਹਨੂੰ ਦੁਨੀਆ ਦੇ ਪ੍ਰਭਾਵ ਥੱਲੇ ਭੁੱਲ ਜਾਂਦਾ ਹੈ। ਆਪਾਂ ਬਹੁਤ ਵਾਰੀ ਗੁਰਬਾਣੀ ਵਿੱਚੋਂ ਬਚਨ ਪੜ੍ਹਨੇ ਹੈ, ਸਹਿਬ ਆਖਦੇ ਨੇ ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਜਾਂ ਅੰਮ੍ਰਿਤ ਬੋਲ ਹੈ, ਜੋਨ ਛਾੜ ਜੋ ਜਗ ਮੈਂ ਆਇਓ, ਲਾਗਤ ਪਵਨ ਖਸਮ ਵਿਸਰਾਇਓ। ਆਪਣੀ ਜ਼ਿੰਦਗੀ ਦੇ ਮਕਸਦ ਨੂੰ ਭੁੱਲ ਗਿਆ। ਹੁਣ ਬਸ ਖਾਣਾ ਪੀਣਾ ਹੱਸਣਾ ਸੋਣਾ ਤੱਕ ਜ਼ਿੰਦਗੀ ਸੀਮਿਤ ਹੋ ਕੇ ਰਹਿ ਗਈ। ਰੱਬ ਨੂੰ ਬੜੀ ਕਿਰਪਾ ਕੀਤੀ, ਮਹਾਰਾਜ ਨੇ, ਪਰਮੇਸ਼ਰ ਨੇ, ਨਿਰੰਕਾਰ ਨੇ ਬੜੀ ਕਿਰਪਾ ਕੀਤੀ। ਉਹਨੇ ਗੁਰੂ ਸਰਗੁਣ ਰੂਪ 'ਚ ਭੇਜਿਆ ਵੀ ਇਹਨੂੰ ਰਾਹ ਦਿਖਾ ਰੱਬੀ। ਇਹ ਭੁੱਲ ਗਿਆ, ਇਹਨੂੰ ਨਹੀਂ ਪਤਾ। ਅੰਮ੍ਰਿਤ ਗੁਰਬਾਕ ਪੜ੍ਹਦੇ ਹੋ ਬਹੁਤ ਵਾਰੀ, ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਜਦੋਂ ਮਾਲਕ ਰਹਿਮਤ ਕਰਦਾ ਹੈ ਤਾਂ ਸਤਿਗੁਰੂ ਦਾ ਮਿਲਾਪ ਹੁੰਦਾ ਹੈ। ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ, ਇਹ ਜੀਓ ਬਹੁਤੇ ਜਨਮ ਭਰਮਿਆ ਤਾਂ ਸਤਿਗੁਰ ਸ਼ਬਦ ਸੁਣਾਇਆ। ਇਹ ਮਨੁੱਖ ਆਪਣੇ ਜੀਵਨ ਵਿੱਚ ਭਟਕਦਾ ਹੀ ਰਿਹਾ, ਕਦੇ ਕੁਝ ਦੀ ਬਿਰਤੀ ਬਣਾ ਲਈ, ਕਦੇ ਕੁਝ ਦੀ ਬਿਰਤੀ ਬਣਾ ਲਈ। ਇਹ ਜ਼ਿੰਦਗੀ ਨੂੰ ਉਵੇਂ ਨਾ ਜਿਉ ਸਕਿਆ। ਇਹ ਜੀਓ ਬਹੁਤੇ ਜਨਮ ਭਰਮਿਆ ਤਾਂ ਸਤਿਗੁਰ ਸ਼ਬਦ ਸੁਣਾਇਆ। ਸਤਿਗੁਰ ਜੀ ਦੇ ਜਦੋਂ ਸ਼ਬਦ ਦੀ ਸੋਝੀ ਹੋਈ ਤਾਂ ਪਤਾ ਲੱਗਿਆ, ਸਤਿਗੁਰ ਜੇਵੜ ਦਾਤਾ ਕੋ ਨਹੀਂ, ਸਭ ਸੁਣਿਓ ਲੋਕ ਸਬਾਇਆ। ਉਹ ਦੁਨੀਆਦਾਰੋ, ਆਓ ਮੈਂ ਤੁਹਾਡੇ ਕੰਨਾਂ ਵਿੱਚ ਇੱਕ ਗੁਰੂ ਦਾ ਅੰਮ੍ਰਿਤ ਬੋਲ ਪਾਵਾਂ, ਸਤਿਗੁਰੂ ਵਰਗਾ ਦਾਤਾ ਹੋਰ ਕੋਈ ਨਹੀਂ। ਇਹ ਗੱਲ ਮੇਰੀ ਸਾਰੇ ਸੰਸਾਰ ਨੂੰ ਇੱਕ ਪਾਵਨ ਸੁਨੇਹਾ ਹੈ। ਸਾਰੇ ਲੋਕ ਇਸ ਗੱਲ ਨੂੰ ਸੁਣਿਓ ਕਿ ਸਤਿਗੁਰੂ ਵਰਗਾ ਹੋਰ ਦਾਤਾ ਕੋਈ ਨਹੀਂ ਹੈ। ਬਹੁਤ ਹੋ ਸਕਦੇ ਨੇ ਦੇਹਧਾਰੀ, ਪਰ ਸਤਿਗੁਰੂ ਵਰਗਾ ਦਾਤਾ ਕੋਈ ਨਹੀਂ ਹੈ। ਸਤਿਗੁਰ ਜੇਵੜ ਦਾਤਾ ਕੋ ਨਹੀਂ, ਸਭ ਸੁਣਿਓ ਲੋਕ ਸਵਾਇਆ। ਕਹਿਣ ਲੱਗੇ, ਜੇ ਕਿਤੇ ਮਨੁੱਖ ਰੱਬੀ ਰਾਹ 'ਤੇ ਤੁਰਨਾ ਸ਼ੁਰੂ ਕਰੇ, ਲੋਚਾ ਰੱਖੇ, ਰੱਬ ਦੀ ਕਿਰਪਾ ਹੁੰਦੀ ਹੈ ਅਤੇ ਉਹਨੂੰ ਸਤਿਗੁਰੂ ਦਾ ਮਿਲਾਪ ਹੁੰਦਾ ਹੈ। ਆ ਦੂਜੀ ਲਾਮ ਦਾ ਅਰਥ ਹੀ ਹੈ, ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਜਦੋਂ ਅਸੀਂ ਰੱਬੀ ਰਾਹ 'ਤੇ ਤੁਰਨ ਲੱਗੇ, ਇੱਕ ਕਦਮ ਪੁੱਟਿਆ, ਉਸੇ ਵੇਲੇ ਮਾਲਕ ਨੇ ਸਾਨੂੰ ਸੰਭਾਲ ਲਿਆ, ਗੁਰੂ ਬਖਸ਼ਿਸ਼ ਕਰ ਦਿੱਤਾ। ਲੈ ਪੁੱਤ, ਤੈਨੂੰ ਗੁਰੂ ਦੀ ਬਹੁਤ ਲੋੜ ਹੈ। ਅੱਗੇ ਜਾ ਕੇ ਆਪਾਂ ਫਿਰ ਗੱਲ ਕਰਾਂਗੇ। ਛੋਟੀ ਜਿਹੀ ਇੱਕ ਬੇਨਤੀ ਕਰਨ ਲੱਗਾ। ਜੋਗਿੰਦਰ ਸਿੰਘ ਤਲਵਾੜੇ ਨੇ ਗੁਰੂ ਅੰਗਦ ਸਾਹਿਬ ਜੀ ਦਾ ਜੀਵਨ ਲਿਖਿਆ ਅਤੇ ਉਹਨਾਂ ਨੇ ਉਹਦੇ ਵਿੱਚ ਇੱਕ ਬੜਾ ਪਿਆਰਾ ਜ਼ਿਕਰ ਕੀਤਾ ਹੈ। ਕੁਝ ਜੋਗੀ ਇਕੱਠੇ ਹੋ ਕੇ ਗੁਰੂ ਅੰਗਦ ਸਾਹਿਬ ਜੀ ਦੇ ਚਰਨਾਂ ਵਿੱਚ ਆਏ। ਕਹਿਣ ਲੱਗੇ ਵੀ ਪਾਤਸ਼ਾਹ, ਅਸੀਂ ਤੁਹਾਡੇ ਨਾਲ ਚਰਚਾ ਨਹੀਂ ਕਰਨੀ, ਚਰਚਾ ਬੜੀ ਗੁਰੂ ਨਾਨਕ ਸਾਹਿਬ ਨਾਲ ਕੀਤੀ ਹੈ, ਪਰ ਅਸੀਂ ਹਰ ਵਾਰੀ ਮੂੰਹ ਦੀ ਖਾਧੀ ਹੈ। ਮੈਂ ਪਿੱਛੇ ਵੀ ਜ਼ਿਕਰ ਕੀਤਾ ਸੀ, ਗੁਰੂ ਨਾਨਕ ਸਾਹਿਬ ਠੱਗਾਂ ਨੂੰ ਮਿਲੇ, ਪਾਪੀਆਂ ਨੂੰ ਮਿਲੇ, ਹਾਜੀਆਂ ਨੂੰ, ਕਾਜ਼ੀਆਂ ਨੂੰ ਮਿਲੇ, ਬ੍ਰਾਹਮਣਾਂ ਨੂੰ ਮਿਲੇ, ਮੰਦਰਾਂ 'ਚ ਮਿਲੇ, ਗ੍ਰਸਤੀਆਂ ਨੂੰ ਮਿਲੇ, ਹਰ ਤਰ੍ਹਾਂ ਦੇ ਬੰਦੇ ਨੂੰ ਮਿਲੇ, ਰਾਜਨੀਤਿਕ ਬੰਦਿਆਂ ਨੂੰ ਮਿਲੇ। ਪਰ ਚੇਤਾ ਰੱਖਿਓ, ਕਿਸੇ ਨੂੰ ਦੁਬਾਰੇ ਮਿਲਣ ਦੀ ਲੋੜ ਨਹੀਂ ਪਈ। ਇੱਕ ਇਕੱਲੇ ਜੋਗੀ ਸਨ ਜਿਨ੍ਹਾਂ ਨਾਲ 3 ਵਾਰੀ ਚਰਚਾ ਕੀਤੀ, ਔਰ ਇਹ ਮੰਨਣ 'ਚ ਨਹੀਂ ਸੀ ਆ ਰਹੇ ਵੀ ਗ੍ਰਸਤੀ ਜੀਵਨ ਵੀ ਐਡਾ ਉੱਚਾ ਹੋ ਸਕਦਾ ਹੈ। ਆਖਰ ਵਿੱਚ ਮੰਨਦੇ ਨੇ ਉਹ। ਇੱਕ ਵੱਖਰਾ ਪੱਖ ਹੈ, ਉਹ ਗੁਰੂ ਅੰਗਦ ਸਾਹਿਬ ਜੀ ਦੇ ਚਰਨਾਂ ਵਿੱਚ ਆਏ ਵੀ ਪਾਤਸ਼ਾਹ, ਸਾਡਾ ਕੁਝ ਇੱਕ ਮਨ ਵਿੱਚ ਵਿਚਾਰ ਹੈ, ਅਸੀਂ ਸਿਰਫ ਇਹ ਪੁੱਛਣ ਆਏ ਹਾਂ ਪਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਤੁਹਾਨੂੰ ਸਿਜਦਾ ਕੀਤਾ ਹੈ। ਗੁਰੂ ਨਾਨਕ ਸਾਹਿਬ ਨੇ ਕਿਧਰੇ ਵੀ ਸਿਜਦਾ ਨਹੀਂ ਕੀਤਾ। ਅਣਗਿਣਤ ਥਾਵਾਂ 'ਤੇ ਗਏ, ਕੋਈ ਅਕਲ ਕਰਕੇ, ਕੋਈ ਜ਼ੋਰ ਕਰਕੇ, ਕੋਈ ਚਰਚਾ ਕਰਕੇ, ਕਿਸੇ ਵੀ ਕਿਸਮ ਨਾਲ ਕਿਸੇ ਨੇ ਗੁਰੂ ਨਾਨਕ ਸਾਹਿਬ ਦਾ ਸੀਸ ਨਿਭਾਇਆ ਹੋਵੇ, ਐਸਾ ਕੋਈ ਥਾਂ ਨਹੀਂ ਮਿਲਦਾ। ਪਰ ਤੁਹਾਡੇ ਅੱਗੇ ਮੱਥਾ ਟੇਕਿਆ, ਕਾਰਨ ਕੀ ਹੈ? ਗੁਰੂ ਅੰਗਦ ਸਾਹਿਬ ਜੀ ਨੇ ਜਿਹੜਾ ਜਵਾਬ ਦਿੱਤਾ ਸੀ ਨਾ, ਬੜੇ ਗਜਬਦਾਰ ਸੀ। ਕਹਿਣ ਲੱਗੇ, ਤੁਹਾਨੂੰ ਭੁਲੇਖਾ ਹੈ, ਗੁਰੂ ਨਾਨਕ ਸਾਹਿਬ ਨੇ ਮੇਰੇ ਅੱਗੇ ਸਿਰ ਨਹੀਂ ਝੁਕਾਇਆ,
ਬਲਕਿ ਹਕੀਕਤ ਕੀ ਹੈ? ਹਕੀਕਤ ਇਹ ਹੈ ਵੀ ਜਿਵੇਂ ਕੋਈ ਬੱਚਾ ਮਿੱਟੀ ਵਿੱਚ ਖੇਡਦਾ, ਕੱਪੜੇ ਮੈਲੇ ਕਰ ਲੈਂਦਾ, ਅੰਗ ਪੈਰੇ ਮੈਲੇ ਕਰ ਲੈਂਦਾ, ਉਹਨੂੰ ਨਹੀਂ ਪਤਾ ਹੁੰਦਾ। ਜਦੋਂ ਉਹ ਬੱਚਾ ਥੱਲੇ ਮਿੱਟੀ 'ਚ ਖੇਡਦਾ ਅਤੇ ਅੰਗ ਪੈਰ ਮੈਲੇ ਕਰ ਲੈਂਦਾ, ਉਹਨੂੰ ਕੋਈ ਲੰਘਿਆ ਜਾਣ ਵਾਲਾ, ਕੋਈ ਦੇਖਣ ਵਾਲਾ ਅਦਬ ਨਹੀਂ ਦਿੰਦਾ। ਮਾਂ ਨੂੰ ਪਤਾ ਹੈ ਮੇਰਾ ਪਿਆਰਾ ਪੁੱਤ ਹੈ। ਮਾਂ ਫਿਰ ਕੀ ਕਰਦੀ ਹੈ? ਹੁਣ ਦੇਖੋ ਕਿੱਡੀ ਮਾਂ ਉੱਚੀ ਹੈ। ਮਾਂ, ਬੱਚਾ ਥੱਲੇ ਬੈਠਾ ਹੈ, ਮਾਂ ਨੇ ਝੁੱਕ ਕੇ ਬੱਚੇ ਨੂੰ ਚੁੱਕ ਲਿਆ। ਕਹਿਣ ਲੱਗੇ ਜਦੋਂ ਮਾਂ ਨੇ ਝੁੱਕ ਕੇ ਬੱਚੇ ਨੂੰ ਚੁੱਕਿਆ, ਹੁਣ ਮਾਂ ਮੱਥਾ ਠੋਣਾ ਟੇਕ ਰਹੀ ਹੈ ਪੁੱਤ ਨੂੰ। ਮਾਂ ਤਾਂ ਪੁੱਤ ਨੂੰ ਚੁੱਕ ਕੇ ਗਲੇ ਲਾ ਰਹੀ ਹੈ ਅਤੇ ਉਹਨੇ ਨਵਾ ਸਵਾਰ ਕੇ ਚੰਗੀ ਤਰ੍ਹਾਂ ਬਣਾ ਕੇ ਅਤੇ ਉਹਨੂੰ ਫਿਰ ਦੁਬਾਰੇ ਇਹੋ ਜਿਹਾ ਬਿਠਾ ਦਿੱਤਾ। ਹੁਣ ਉਹ ਸਭ ਨੂੰ ਪ੍ਰਵਾਨ ਹੋ ਗਿਆ। ਕਹਿਣ ਲੱਗੇ ਇਵੇਂ ਮੈਂ ਤਾਂ ਕਈ ਤਰ੍ਹਾਂ ਦੇ ਦੇਵੀ ਦੇਵਤਿਆਂ ਦੀ ਉਪਾਸਨਾ ਵਿੱਚ ਉਲਝਿਆ ਹੋਇਆ ਸਾਂ, ਨਹੀਂ ਸੀ ਪਤਾ। ਗੁਰੂ ਨਾਨਕ ਸਾਹਿਬ ਨੇ ਚੁੱਕ ਕੇ ਮੈਨੂੰ ਆਪਣੇ ਮਿਹਰ ਦੀ ਨਜ਼ਰ ਨਾਲ ਨਵਾ ਸੁਆ ਕੇ ਤਿਆਰ ਕਰਕੇ ਇਹੋ ਜਿਹਾ ਸ਼ਿੰਗਾਰ ਕੇ ਤਖਤ 'ਤੇ ਬਿਠਾ ਦਿੱਤਾ। ਹੁਣ ਸੰਸਾਰ ਮੈਨੂੰ ਪਸੰਦ ਕਰਨ ਲੱਗ ਪਿਆ। ਇਹ ਮਾਂ ਦੀ ਕਿਰਪਾ ਹੈ, ਮਾਂ ਦੀ ਬਖਸ਼ਿਸ਼ ਹੈ, ਮਾਂ ਦੀ ਰਹਿਮਤ ਹੈ, ਮਾਂ ਦਾ ਪਿਆਰ ਹੈ। ਇਹਨੂੰ ਮਾਂ ਦਾ ਝੁਕਣਾ ਨਹੀਂ ਕਹਿ ਸਕਦੇ। ਸੱਚ ਕਰਕੇ ਜਾਣਿਓ, ਮੈਂ ਬੇਨਤੀ ਕਰਨ ਲੱਗਾ ਸਾਂ ਭਈ ਮਨਾ ਤੂੰ ਇੱਕ ਕਦਮ ਪੁੱਟ ਕੇ ਤਾਂ ਦੇਖ ਧਰਮ ਦੀ ਦੁਨੀਆ ਵਿੱਚ। ਉਹ ਰੱਬ ਐਡਾ ਦਿਆਲੂ ਹੈ, ਤੇਰਾ ਮਿਲਾਪ ਸਤਿਗੁਰੂ ਨਾਲ ਹੋ ਜਾਏਗਾ। ਗੁਰੂ ਦਾ ਮਿਲਾਪ ਹੋਏਗਾ, ਫਿਰ ਗੁਰੂ ਸਾਂਭਣ ਲੱਗ ਪੈਂਦਾ। ਉਹ ਜੀਵ ਨੂੰ ਅਡੋਲਤਾ ਦੀ ਦਾਤ ਬਖਸ਼ਿਸ਼ ਕਰ ਦਿੰਦਾ। ਇੱਕ ਬਚਨ ਹੋਰ ਭਾਈ ਗੁਰਦਾਸ ਜੀ ਦਾ ਕਹਿਣਾ, ਫਿਰ ਆਪਾਂ ਇੱਥੋਂ ਹੀ ਗੱਲ ਸ਼ੁਰੂ ਕਰਨੇ ਆ। ਭਾਈ ਗੁਰਦਾਸ ਜੀ ਆਖਦੇ, ਕਹਿੰਦੇ ਸੱਜਣਾ, ਬਹੁਤ ਵਾਰੀ ਸਾਡੀ ਅਕਲ ਕਈ ਫੈਸਲੇ ਕਰ ਨਹੀਂ ਪਾਉਂਦੀ, ਅੱਧ ਅਧੂਰੇ ਸਮਝ ਲੈਂਦੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜੇ ਕੋਈ ਗੁਰੂ ਚਰਨਾਂ ਵਿੱਚ ਆਉਂਦਾ ਹੈ ਅਤੇ ਗੁਰੂ ਉਹਦੀ ਸੰਭਾਲ ਕਿਵੇਂ ਕਰਦਾ ਹੈ, ਗੁਰੂ ਨੂੰ ਕਿਵੇਂ ਸੰਭਾਲਦਾ ਹੈ। ਦੇਖੋ ਕਿੱਡੇ ਪਿਆਰੇ ਬੋਲਨੇ। ਹੁਣ ਜੈਸੇ ਏਕ ਜਨਨੀ ਕੇ ਹੋਤ ਹੈ ਅਨੇਕ ਸੁਤ, ਸਭ ਹੀ ਮੈਂ ਅਦਕ ਪਿਆਰੋ ਸੁਤ ਗੋਦ ਕੋ, ਸਿਆਣੇ ਸੁਤ ਬਨ ਜੋ ਬਿਹਾਰ ਕੇ ਬਿਥਾਰ ਵੇਖੈ, ਗੋਦ ਮੈਂ ਅਚੇਤ ਹੇਤ ਸੰਪੈ ਨ ਸੋਹਦ ਕੋ, ਪਲ ਨਾ ਸੁਆਏ ਮਾਏ ਗ੍ਰਹਿ ਕਾਜ ਲੱਗੇ ਜਾਏ, ਸੁਣ ਸੁਤ ਰੁਦਨ ਪੈ ਪਿਆਵੈ ਮਨ ਮੋਦ ਕੋ, ਆਪਾ ਖੋਏ ਜੋਏ ਗੁਰੂ ਚਰਨ ਸ਼ਰਨ ਗਹਿ, ਰਹਿ ਨਿਰਦੋਖ ਮੋਖ ਅਨੰਦ ਵਿਨੋਦ ਕੋ। ਇਹਦੇ ਅਰਥ ਕਰਦੇ ਹਾਂ, ਥੋੜ੍ਹੇ ਜਿਹੇ ਗੱਲ ਪਕੜ ਵਿੱਚ ਆ ਜਾਏਗੀ। ਕਹਿੰਦੇ ਇੱਕ ਮਾਂ ਦੇ ਮੰਨ ਲਓ 3-4 ਪੁੱਤ ਨੇ, ਬੱਚੇ ਨੇ ਉਹਦੇ, ਪਰ ਮਾਂ ਨੂੰ ਜਦੋਂ ਵੀ ਤੁਸੀਂ ਤੜਫਦੀ ਵੇਖੋਗੇ, ਮਾਂ ਨੂੰ ਆਗਿਆ 'ਚ ਚੱਲਦੀ ਵੇਖੋਗੇ, ਮਾਂ ਨੂੰ ਹਮਾਇਤ ਕਰਦੀ ਵੇਖੋਗੇ, ਮਾਂ ਨੂੰ ਘੜੀ ਘੜੀ ਚੇਤਾ ਕਰਦਾ ਦੇਖੋਗੇ, ਤਾਂ ਛੋਟੇ ਬੱਚੇ ਨੂੰ ਚੇਤਾ ਕਰਦੀ ਹੈ। ਹਾਲਾਂਕਿ ਛੋਟਾ ਉਹਦੇ ਸਾਰੇ ਕੰਮ ਵਿਗਾੜਦਾ ਹੈ, ਵੱਡੇ ਜਿਹੜੇ ਨੇ ਉਹਦੇ ਸਾਰਾ ਕੰਮ ਸਵਾਰਦੇ ਨੇ, ਉਹਦੀ ਮਦਦ ਕਰਦੇ ਨੇ, ਪਰ ਫਿਰ ਵੀ ਵੱਡਿਆਂ ਦੀ ਹਮਾਇਤ ਨਹੀਂ ਉਨੀ ਕਰਦੀ ਜਿੰਨੀ ਛੋਟੇ ਦੀ ਕਰਦੀ ਹੈ। ਛੋਟਾ ਕੋਈ ਸ਼ਰਾਰਤ ਕਰੇ, ਉਹ ਵੱਡਿਆਂ ਨੂੰ ਝਿੜਕਦੀ ਹੈ ਵੀ ਇਹਨੂੰ ਕੁਛ ਨਹੀਂ ਕਹਿਣਾ। ਉਹ ਕਿਸੇ ਨੇ ਪੁੱਛਿਆ ਵੀ ਮਾਂ ਤੇਰੇ ਇੱਕੋ ਜਿਹੇ ਬੱਚੇ ਨੇ, ਪਰ ਤੂੰ ਇਹਦਾ ਇੰਨਾ ਖਿਆਲ ਕਿਉਂ ਰੱਖਣੀ ਹੈ? ਉਹ ਇੱਕੋ ਹੀ ਗੱਲ ਕਹਿੰਦੀ, ਕਹਿਣ ਲੱਗੀ ਇਹ ਗੋਦ ਵਿੱਚ ਹੈ ਨਾ, ਜਿਹੜਾ ਗੋਦ ਵਿੱਚ ਹੈ ਉਹਦੇ ਲਈ ਮਾਂ ਜਾਨ ਵਾਰ ਦਿੰਦੀ ਹੈ। ਇਹ ਹੁਣ ਸਿਆਣੇ ਹੋ ਗਏ, ਇਹ ਹੁਣ ਆਪਣੇ ਤੌਰ 'ਤੇ ਆਪਣੇ ਆਪ ਨੂੰ ਸੰਭਾਲਣ ਲੱਗ ਪਏ, ਇਹ ਸੰਭਾਲ ਲੈਣਗੇ। ਜਿਹੜਾ ਗੋਦ ਵਿੱਚ ਆ ਗਿਆ ਉਹਦੇ ਪੱਖ ਵਿੱਚ ਮਾਂ ਖਲੋ ਗਈ। ਸੱਚ ਕਰਕੇ ਜਾਣਿਓ, ਭਾਈ ਗੁਰਦਾਸ ਜੀ ਆਖਦੇ ਨੇ, ਕਹਿੰਦੇ ਉਹ ਅਕਲਾਂ ਵਾਲਿਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਗੁਰੂ ਇਵੇਂ ਦੀ ਪ੍ਰਤਿਪਾਲਣਾ ਕਰਦਾ ਹੈ ਜਿਵੇਂ ਦੀ ਪ੍ਰਤਿਪਾਲਣਾ ਮਾਂ ਇੱਕ ਗੋਦ ਵਿੱਚ ਪਏ ਹੋਏ ਬੱਚੇ ਦੀ ਕਰਦੀ ਹੈ। ਉਹਦੀ ਸਮੁੱਚੀ ਜ਼ਿੰਦਗੀ ਦਾ ਸਫ਼ਰ ਸੁਹਾਵਣਾ ਬਣਾ ਦਿੰਦੇ ਗੁਰੂ, ਜਦੋਂ ਉਹ ਗੁਰੂ ਨੂੰ ਮਿਲਦਾ ਆ ਕੇ। ਹੁਣ ਸਤਿਗੁਰੂ ਜੀ ਦੀ ਬਾਣੀ ਦਾ ਪਾਵਨ ਬਚਨ ਹੈ, ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਸਤਿਗੁਰੂ ਪੁਰਖ ਮੈਨੂੰ ਮਿਲ ਗਿਆ, ਉਹ ਮੈਨੂੰ ਉਂਗਲ ਪਕੜ ਕੇ ਮੇਰੀ ਜ਼ਿੰਦਗੀ ਦੀ ਗੱਲ ਸਮਝਾਉਂਦਾ ਹੈ, ਮੈਨੂੰ ਆਪਣੇ ਚਰਨਾਂ ਵਿੱਚ ਜੋੜਦਾ ਹੈ, ਰੱਬੀ ਰਾਹ 'ਤੇ ਤੋੜਦਾ ਹੈ, ਗੱਲ ਗੱਲ 'ਤੇ ਮੇਰੀ ਸੰਭਾਲ ਕਰਦਾ ਹੈ। ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਨਿਰਭਉ ਭੈ ਮਨ ਕੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਹੁਣ ਇਹ ਗੱਲ ਨੂੰ ਚੇਤੇ ਰੱਖਿਓ ਜੀ, ਬੰਦਾ ਡਰਦਾ ਕਦੋਂ ਹੈ?
ਡਰ ਦੇ ਦੋ ਕਾਰਨ ਨੇ ਪ੍ਰਮੁੱਖ। ਇੱਕ ਡਰ ਦਾ ਕਾਰਨ ਹੁੰਦਾ ਭਰਮ ਹੋਵੇ, ਅਗਿਆਨਤਾ ਹੈ, ਨਿੱਕੀ ਨਿੱਕੀ ਚੀਜ਼ ਤੋਂ ਡਰੀ ਜਾਂਦਾ ਬੰਦਾ, ਰੱਸੀ ਪਈ ਆ ਉਹਨੂੰ ਸੱਪ ਸਮਝ ਕੇ ਡਰੀ ਜਾਂਦਾ। ਇੱਕ ਅਗਿਆਨਤਾ ਜਾਂ ਭਰਮ ਹੋਵੇ, ਬੰਦਾ ਉਦੋਂ ਵੀ ਡਰਦਾ ਹੈ। ਦੂਜੀ ਗੱਲ, ਬੰਦਾ ਆਪਣੇ ਆਪ ਨੂੰ ਜਦੋਂ ਇਕੱਲਾ ਮਹਿਸੂਸ ਕਰਦਾ ਉਦੋਂ ਵੀ ਡਰਦਾ। ਹੁਣ ਗੁਰੂ ਦੇ ਕੋਲ ਆ ਕੇ ਦੋਵੇਂ ਚੀਜ਼ਾਂ ਖਤਮ ਹੋ ਗਈਆਂ। ਇੱਕ ਤਾਂ ਕਦੇ ਜੀਵ ਆਪਣੇ ਆਪ ਨੂੰ ਇਕੱਲਾ ਨਹੀਂ ਸਮਝਦਾ, ਉਹਨੂੰ ਪ੍ਰਤੀਤ ਹੁੰਦਾ ਗੁਰ ਮੇਰੇ ਸੰਗ ਸਦਾ ਹੈ ਨਾਲੇ। ਇੱਕੋ ਚੀਜ਼ ਹੈ ਗੁਰੂ ਦਾ ਉਪਦੇਸ਼ ਜਿਹੜਾ ਸਦੀਵ ਕਾਲ ਸਾਡੇ ਸੰਗ ਹੈ। ਇਹਨੂੰ ਜਦੋਂ ਮਰਜ਼ੀ ਪੁੱਛ ਲਿਓ ਤੁਸੀਂ, ਜਦ ਮਰਜ਼ੀ ਗੁਰੂ ਨਾਨਕ ਸਾਹਿਬ ਦੀ ਸਲਾਹ ਲੈ ਲਿਓ, ਅੱਧੀ ਰਾਤ ਨੂੰ ਸਲਾਹ ਲੈ ਲਿਓ, ਤੜਕੇ ਸਲਾਹ ਲੈ ਲਿਓ, ਰਾਤ ਨੂੰ ਸਲਾਹ ਲੈ ਲਿਓ ਵੀ ਸਤਿਗੁਰੂ ਮੈਂ ਇਸ ਕਰਮ ਨੂੰ ਕਿਵੇਂ ਕਰਾਂ। ਇੱਕ ਤਾਂ ਗੁਰੂ ਨਾਲ ਹੈ, ਦੂਜੀ ਗੱਲ ਗੁਰੂ ਹਮੇਸ਼ਾ ਅਗਿਆਨਤਾ ਦਾ ਹਨੇਰਾ ਦੂਰ ਕਰਦਾ। ਉਹਨੂੰ ਚਾਨਣ ਆ ਗਿਆ, ਉਹਦੇ ਜੀਵਨ ਵਿੱਚ ਨਾ ਤਾਂ ਹੁਣ ਹਨੇਰਾ ਹੈ, ਉਹਨੂੰ ਡਰ ਨਹੀਂ ਲੱਗਦਾ। ਦੂਜੀ ਗੱਲ, ਗੁਰੂ ਉਹਦੇ ਨਾਲ ਹੈ। ਪੰਕਤੀਆਂ ਨੂੰ ਬਾਰ-ਬਾਰ ਖਿਆਲ ਰੱਖਿਓ ਜੇ। ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਨਿਰਭਉ ਭੈ ਮਨ ਹੋਏ, ਮਨ ਨਿਰਭਉ ਹੋ ਗਿਆ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਇਹ ਬੜੀ ਪਿਆਰੀ ਦਾਤ ਹੈ, ਬੜੀ ਪਿਆਰੀ ਦਾਤ ਹੈ। ਹਉਮੈ ਮੈਲ ਗਵਾਇਆ ਬਲਰਾਮ ਜੀਓ। ਬੜੀ ਵਾਰੀ ਅਰਜ਼ ਕਰੀਦੀ ਹੈ, ਮੈਲ ਦੋ ਤਰ੍ਹਾਂ ਦੀ ਹੁੰਦੀ ਹੈ। ਜ਼ਰੂਰੀ ਨਹੀਂ ਕੱਪੜੇ ਨੂੰ ਦਾਗ ਹੀ ਲੱਗਿਆ ਹੋਵੇ, ਕਈ ਵਾਰੀ ਐਸਾ ਵੀ ਕਾਰਨ ਬਣਦਾ ਹੈ। ਮੰਨੋ ਬੰਦਾ ਘਰੋਂ ਕੱਪੜੇ ਪਾ ਕੇ ਗਿਆ, ਅਚਾਨਕ ਕੋਈ ਗੱਲ ਹੋ ਗਈ, ਰਾਤ ਦੇ ਵਿੱਚ ਏਸੀ ਖਰਾਬ ਹੋ ਗਿਆ ਜਾਂ ਗਰਮੀ ਵੱਧ ਗਈ ਜਾਂ ਕੁਛ ਵੀ ਕਹਿ ਲਓ, 2 ਘੰਟੇ ਬਾਅਦ ਆਇਆ ਅਤੇ ਉਹ ਗਰਮੀ ਹੋਇਆ ਪਿਆ। ਹੁਣ ਕੱਪੜੇ ਦੇਖਣ ਨੂੰ ਤਾਂ ਮੈਲੇ ਨਹੀਂ ਲੱਗਦੇ, ਬਿਲਕੁਲ ਵੀ ਕੱਪੜੇ ਦੇਖਣ ਨੂੰ ਬਿਲਕੁਲ ਨਹੀਂ ਮੈਲੇ ਲੱਗਦੇ। 2 ਘੰਟੇ 'ਚ ਕੀ ਮੈਲੇ ਹੋਣਾ, ਪਰ ਉਹਦੇ 'ਚ ਪਸੀਨੇ ਦੀ ਮੈਲ ਹੈ, ਉਹ ਦਿਸਦੀ ਨਹੀਂ, ਉਹ ਦਿਸਦੀ ਨਹੀਂ, ਪਰ ਸਮੈਲ ਆਏਗੀ। ਸਾਹਿਬ ਕਹਿੰਦੇ ਇਸੇ ਤਰ੍ਹਾਂ ਬਹੁਤ ਵਾਰੀ ਉਹ ਹਉਮੈ ਦੀ ਮੈਲ ਅੰਦਰ ਰਹਿ ਜਾਂਦੀ ਹੈ। ਜਿਹੜੇ ਦੇਖਣ ਨੂੰ ਤਾਂ ਬਾਹਰ ਬਹੁਤ ਸਾਫ ਸੁਥਰੇ ਲੱਗਦੇ ਨੇ, ਦੇਖਣ ਦਾ ਕੋਈ ਫਰਕ ਨਹੀਂ ਪੈਂਦਾ, ਦੇਖਣ ਨੂੰ ਬਾਹਰੋਂ ਬਹੁਤ ਸਾਫ ਸੁਥਰੇ ਲੱਗਦੇ ਨੇ, ਪਰ ਅੰਦਰ ਜਿਹੜੀ ਮੈਲ ਹਉਮੈ ਦੀ ਸਮੈਲ ਹੈ ਉਹ ਅੰਦਰ ਵਸੀ ਹੋਈ ਹੈ, ਉਹਨੂੰ ਕੇਵਲ ਗੁਰੂ ਕੱਢ ਸਕਦਾ ਹੈ। ਹੁਣ ਦੇਖੋ ਗੁਰੂ ਜੀ ਨੇ ਕਿੱਡੀ ਵੱਡੀ ਕਿਰਪਾ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਬਚਨ ਹੈ, ਅਤੇ ਉਹ ਬਚਨ ਵੀ ਧਰਮੀ ਲੋਕਾਂ ਨੂੰ ਹੈ। ਸਾਧੋ ਮਨ ਕਾ ਮਨ ਤਿਆਗੋ। ਕਹਿੰਦੇ ਵੈਸੇ ਤਾਂ ਤੁਸੀਂ ਛੱਡੀ ਬੈਠੇ ਹੋ, ਘਰ ਪਰਿਵਾਰ ਦਾ ਮਾਣ ਛੱਡ ਦਿੱਤਾ, ਧਨ ਦੌਲਤ ਦਾ ਮਾਣ ਛੱਡ ਦਿੱਤਾ, ਤੁਸੀਂ ਸੋਚਦੇ ਹੋ ਅਸੀਂ ਵੱਡੇ ਵੱਡੇ ਤਿਆਗੀ ਹਾਂ, ਪਰ ਮਨ ਦਾ ਮਾਣ ਨਹੀਂ ਤਿਆਗਿਆ। ਇਹ ਬੜਾ ਔਖਾ ਹੈ, ਇਹ ਗੁਰੂ ਤੋਂ ਬਿਨਾਂ ਤਿਆਗਿਆ ਨਹੀਂ ਜਾਂਦਾ। ਇਹ ਜਿਹੜੀ ਅੰਦਰਲੀ ਮੈਲ ਹੈ ਇਹ ਗੁਰੂ ਤੋਂ ਬਿਨਾਂ ਨਹੀਂ ਲੱਥਦੀ। ਮਨੁੱਖ ਬਾਹਰੀ ਤੌਰ 'ਤੇ ਤਾਂ ਚੰਗਾ ਲੱਗ ਸਕਦਾ। ਸਾਹਿਬ ਜੀ ਆਖਦੇ ਨੇ, ਕਹਿਣ ਲੱਗੇ ਮੇਰੇ ਮਾਲਕ ਨੇ ਏਡੀ ਵੱਡੀ ਕਿਰਪਾ ਕਰ ਦਿੱਤੀ। ਦੂਜੀ ਲਾਮ ਦਾ ਅਰਥ ਆਪਾਂ ਕਰ ਰਹੇ ਹਾਂ, ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਇਹ ਪੰਕਤੀ ਨੂੰ ਬਹੁਤ ਤਵੱਜੋ ਦੇ ਕੇ ਸਮਝਿਓ ਜੇ। ਪੰਕਤੀ ਇੱਕ ਹੈ, ਇਹਦੇ ਵਿੱਚ ਦਾਤਾਂ 3 ਨੇ ਛੁਪੀਆਂ ਹੋਈਆਂ, ਬੜੀਆਂ ਪਿਆਰੀਆਂ। ਨਿਰਮਲ ਭਉ ਪਾਇਆ, ਹੁਣ 2 ਪੱਖ ਨੇ। ਆਪਾਂ ਇਸ ਤੋਂ ਪਹਿਲੀ ਪੰਕਤੀ 'ਚ ਪੜ੍ਹ ਕੇ ਹਟੇ ਹਾਂ, ਮੈਂ ਵਾਰ-ਵਾਰ ਤੁਹਾਡੇ ਧਿਆਨ ਵਿੱਚ ਰੱਖਣਾ ਵੀ ਅਸੀਂ ਗੁਰੂ ਚਰਨਾਂ ਨਾਲ ਜੁੜ ਸਕੀਏ। ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀ। ਮਨ ਨਿਡਰ ਹੋ ਗਿਆ, ਕੋਈ ਡਰ ਨਹੀਂ ਹੁਣ ਉਹਨੂੰ ਗੁਰੂ 'ਤੇ ਭਰੋਸਾ ਹੋ ਗਿਆ। ਕੋਈ ਜਿੰਨਾ ਗੁਰੂ ਦੇ ਨੇੜੇ ਹੈ ਨਾ, ਉਨਾ ਉਹਦਾ ਡਰ ਖਤਮ ਹੋ ਜਾਏਗਾ। ਉਹਨੂੰ ਗੁਰੂ 'ਤੇ ਵਿਸ਼ਵਾਸ ਬਣ ਜਾਏਗਾ, ਗੁਰੂ 'ਤੇ ਯਕੀਨ ਬਣ ਜਾਏਗਾ, ਗੁਰੂ 'ਤੇ ਭਰੋਸਾ ਬਣ ਜਾਏਗਾ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਹੁਣ ਇਹ ਜਦੋਂ ਦੁਨਿਆਵੀ ਸਾਰੇ ਡਰ ਖਤਮ ਹੋ ਗਏ, ਇੱਥੋਂ ਤੱਕ ਮੌਤ ਦਾ ਵੀ ਡਰ ਨਾ ਰਹਿ ਗਿਆ। ਮੌਤ ਵੀ ਚੌ ਬਣ ਗਈ ਉਸ ਬੰਦੇ ਲਈ।
ਉਹਨੂੰ ਕੋਈ ਡਰ ਨਹੀਂ ਰਹਿ ਗਿਆ। ਹੁਣ ਉਸ ਤੋਂ ਅਗਲੀ ਅਵਸਥਾ ਹੈ, ਇਹ ਡਰ ਤੇ ਖਤਮ ਹੋ ਗਏ, ਹੁਣ ਅਗਲੀ ਅਵਸਥਾ ਹੈ ਨਿਰਮਲ ਭਉ ਪਾਇਆ। ਡਰ ਦਾ ਰੂਪ ਬਦਲ ਗਿਆ। ਅੱਗੇ ਡਰਦਾ ਸੀ ਮੈਨੂੰ ਕੋਈ ਸਜ਼ਾ ਨਾ ਮਿਲ ਜਾਏ, ਹੁਣ ਡਰਦਾ ਵੀ ਮੇਰੀ ਪ੍ਰੀਤ ਨਾ ਟੁੱਟ ਜਾਏ। ਇਹ ਨਿਰਮਲ ਭਾਉ ਹੈ। ਹੁਣ ਮੇਰਾ ਪਿਆਰ ਨਾ ਟੁੱਟ ਜਾਏ, ਮੈਂ ਉਹ ਤੋਂ ਬਿਨਾਂ ਰਹਿ ਨਹੀਂ ਸਕਦਾ। ਹੁਣ ਇਹ ਨਿਰਮਲ ਭਾਉ ਹੈ। ਦੋਨਾਂ 'ਚ ਅੰਤਰ ਹੈ। ਯਾਦ ਰੱਖੋ, ਜੇ ਪਹਿਲੇ ਭਾਵ ਵਿੱਚ ਮੈਂ ਪਿੱਛੇ ਵੀ ਬੇਨਤੀ ਕੀਤੀ ਸੀ, ਸਾਨੂੰ ਨਰਕ ਸਵਰਗ ਦੇ ਨਾਂ 'ਤੇ, ਪਾਪ ਪੁੰਨ ਦੇ ਨਾਂ 'ਤੇ, ਚੰਗੇ ਮਾੜੇ ਦੇ ਨਾਂ 'ਤੇ, ਵਰ ਸ਼ਰਾਪ ਦੇ ਨਾਂ 'ਤੇ ਇਹ ਨਾ ਡਰਾ ਦਿੱਤਾ। ਇਹ ਨਿਰਮਲ ਭਾਉ ਨਹੀਂ ਸੀ, ਇਹ ਡਰਾ ਦਿੱਤਾ ਗਿਆ। ਬੰਦਾ ਬਹੁਤ ਵਾਰੀ ਡਰਦਾ ਹੋਇਆ ਹੀ ਧਰਮ ਕਮਾ ਰਿਹਾ, ਸਮਝਾ ਕੇ ਨਹੀਂ ਧਰਮ ਦਿੱਤਾ। ਗੁਰੂ ਜੀ ਦੀ ਇਹੋ ਹੀ ਖੂਬੀ ਹੈ, ਗੁਰੂ ਜੀ ਸਮਝਾ ਕੇ ਧਰਮ ਦੇ ਰਹੇ ਨੇ। ਨਿਰਮਲ ਭਉ ਪਾਇਆ। ਹੁਣ ਮੇਰੇ ਮਨ ਵਿੱਚ ਅਦਬ ਪੈਦਾ ਹੋ ਗਿਆ, ਪਿਆਰ ਪੈਦਾ ਹੋ ਗਿਆ। ਹੁਣ ਅਵਸਥਾ ਇਹ ਬਣ ਗਈ, ਮਿਲ ਮੇਰੇ ਪ੍ਰੀਤਮਾ ਜੀਓ, ਹਉ ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨਾ ਆਵੇ ਜੀਓ, ਭਾਵੈ ਅੰਨ ਨਾ ਪਾਣੀ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋਂ ਮਹਿੰਗੀ ਮੋਲ ਲਈ ਜੀ ਸਟੈ। ਮੈਂ ਤੇ ਬੜੀ ਔਖੀ ਇਹ ਦਾਤ ਪ੍ਰਾਪਤ ਕੀਤੀ ਹੈ। ਮਾਲਕ ਜੀ ਕਿਰਪਾ ਕਰਿਓ, ਇਹ ਪ੍ਰੀਤ ਟੁੱਟ ਨਾ ਜਾਏ। ਇਹ ਨਿਰਮਲ ਭਾਉ ਹੈ। ਹੁਣ ਅਦਬ ਹੈ। ਮੈਂ ਇੱਕ ਵਾਰੀ ਫਿਰ ਬੇਨਤੀ ਕਰਦੇ ਹਾਂ, ਆਪਾਂ ਘਰਾਂ ਵਿੱਚ ਆਮ ਦੇਖਦੇ ਹਾਂ, ਛੋਟਾ ਬੱਚਾ ਹੈ, ਕਿਸੇ ਗੱਲੋਂ ਡਰਾ ਦਿੰਦੇ ਹਾਂ। ਡਰਾਉਂਦੇ ਕਿਉਂ ਹੈ? ਕਿਉਂਕਿ ਹਜੇ ਇਹਨੂੰ ਸਮਝ ਨਹੀਂ ਹੈ। ਹੁਣ ਜਦੋਂ ਬੱਚੇ ਨੂੰ ਸਮਝ ਲੱਗ ਗਈ, ਮੰਨ ਲਓ ਇੱਕ ਛੋਟੀ ਜਿਹੀ ਉਦਾਹਰਨ ਦੇ ਦਿਆਂ ਵੀ ਪਹਿਲਾਂ ਆਪਾਂ ਬੱਚੇ ਨੂੰ ਡਰਾਉਂਦੇ, ਬੇਟੇ ਤੈਨੂੰ ਇਹ ਕੰਮ ਕਰਨਾ ਹੀ ਪਏਗਾ, ਤੈਨੂੰ ਕੁਛ ਤਾਂ ਲੈ ਕੇ ਦੇਵਾਂਗੇ, ਇਹ ਪਹਿਲਾਂ ਹੋਮਵਰਕ ਕਰ, ਇਹ ਕੰਮ ਕਰ, ਕੋਈ ABC ਲਾ ਲਓ। ਅਤੇ ਉਹ ਬੱਚਾ ਉਸ ਡਰ ਦੇ ਕਾਰਨ ਕਰਦਾ। ਹੁਣ ਉਹ ਬੱਚਾ ਵੱਡਾ ਹੋ ਗਿਆ, ਉੱਚੀ ਪੜ੍ਹਾਈ ਕਰ ਰਿਹਾ। ਹੁਣ ਮਾਪੇ ਬਾਰ-ਬਾਰ ਜਾ ਕੇ ਦੇਖਦੇ ਨੇ, ਪੁੱਤ ਘੜੀ ਸੌਂ ਲੈ, ਅੱਜ ਕਦੋਂ ਦਾ ਤੂੰ ਲੱਗਿਆ ਹੋਇਆ। ਹੁਣ ਉਹ ਬਾਰ-ਬਾਰ ਕਹਿੰਦਾ ਨਹੀਂ ਮੇਰੇ ਕੋਲ ਅਜੇ ਵਕਤ ਨਹੀਂ ਹੈ, ਮੈਂ ਹਜੇ ਹੋਰ ਪੜ੍ਹਨਾ, ਮੈਂ ਹੋਰ ਪੜ੍ਹਨਾ। ਬਲਕਿ ਉਹ ਕਹਿ ਕੇ, ਅੱਗੇ ਮਾਪੇ ਉਠਾਉਂਦੇ ਸੀ, ਉਹ ਉੱਠਦਾ ਨਹੀਂ ਸੀ। ਹੁਣ ਉਹ ਕਹਿ ਕੇ ਪੈਂਦਾ ਵੀ ਮੈਂ ਸੌਣ ਲੱਗਿਆ, ਪਰ ਮੈਨੂੰ 4 ਘੰਟੇ ਬਾਅਦ ਉਠਾ ਦਿਓ ਜ਼ਬਰਦਸਤੀ, ਮੈਂ ਅਜੇ ਹੋਰ ਪੜ੍ਹਨਾ। ਇਹ ਨਿਰਮਲ ਭਾਉ ਹੈ। ਹੁਣ ਉਹ 'ਤੇ ਕੋਈ ਪ੍ਰੈਸ਼ਰ ਨਹੀਂ ਹੈ। ਉਹਨੂੰ ਆਪਣੇ ਆਪ ਨੂੰ ਅੰਦਰੋਂ ਹੀ ਕੈਸਾ ਪਿਆਰ ਪੈਦਾ ਹੋ ਗਿਆ। ਉਹਦੇ ਮਨ ਵਿੱਚ ਇੱਕ ਲਗਨ ਲੱਗ ਗਈ ਵੀ ਮੈਂ ਕਿਸੇ ਉੱਚ ਪਦਵੀ 'ਤੇ ਪਹੁੰਚਣਾ, ਅਤੇ ਉਹ ਅੰਦਰੋਂ ਪੜ੍ਹਨ ਲੱਗ ਪਿਆ। ਇਹ ਨਿਰਮਲ ਭਾਉ ਹੈ। ਹੁਣ ਧਰਮ ਕਮਾਉਣ ਦੀ ਲੋੜ ਨਹੀਂ ਹੈ, ਹੁਣ ਧਰਮ ਕਮਾਇਆ ਜਾ ਰਿਹਾ ਹੈ। ਉਹਨੂੰ ਆਪਣੇ ਪਿਆਰੇ ਨਾਲ ਪਿਆਰ ਬਣ ਗਿਆ। ਆਖਾਂ ਜੀਵਾਂ ਵਿਸਰੈ ਮਰ ਜਾਉ। ਹੁਣ ਉਹ ਡਰਦਾ ਨਹੀਂ ਹੈ, ਹੁਣ ਉਹ ਸਮਝ ਗਿਆ ਵੀ ਮੈਨੂੰ ਜ਼ਿੰਦਗੀ 'ਚ ਕੀ ਮਿਲਣਾ ਹੈ। ਮੈਂ ਅਗਰ ਧਰਮ ਕਮਾਉਣਾ ਹੈ, ਮੈਂ ਅਗਰ ਬਾਣੀ ਪੜ੍ਹਦਾ, ਮੈਂ ਗੁਰੂ ਗ੍ਰੰਥ ਸਾਹਿਬ ਕੋਲ ਬੈਠਦਾ, ਮੈਂ ਬਾਣੀ ਨੂੰ ਸਮਝਦਾ, ਤਾਂ ਮੈਨੂੰ ਕੀ ਮਿਲਣਾ ਹੈ। ਉਹਨੂੰ ਇਸ ਗੱਲ ਦਾ ਪਤਾ ਲੱਗ ਗਿਆ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ। ਹੁਣ ਕੀ ਕਰਨੇ? ਆਪਾਂ ਨੂੰ ਨਿਰਮਲ ਭਾਉ ਤਾਂ ਹੈ ਨਹੀਂ, ਉਹਦਾ ਜ਼ਬਰਦਸਤੀ ਆਪਾਂ ਗੁਣ ਗਾਉਂਦੇ ਹਾਂ। ਹੁੰਦਾ ਕੀ ਹੈ? ਜੋ ਸਾਡੀ ਜ਼ਿੰਦਗੀ ਇੱਥੇ ਹੈ ਉਹ ਬਾਹਰ ਨਹੀਂ ਹੈ, ਜੋ ਬਾਹਰ ਹੈ ਉਹ ਘਰ ਨਹੀਂ ਹੈ। ਸਾਡੇ ਬੱਚੇ ਅੱਜ ਉਹ ਧਰਮ ਦੇ ਰਾਹ 'ਤੇ ਕਿਉਂ ਨਹੀਂ ਤੁਰ ਰਹੇ? ਕਿਉਂਕਿ ਇੱਥੇ ਸਾਡੀ ਜ਼ਿੰਦਗੀ ਕੁਛ ਹੋਰ ਹੁੰਦੀ ਹੈ, ਬਾਹਰ ਕੁਛ ਹੋਰ ਹੁੰਦੀ ਹੈ, ਅਤੇ ਘਰ ਵਿੱਚ ਕੁਛ ਹੋਰ ਹੁੰਦੀ ਹੈ। ਸਾਡੇ ਚਿਹਰੇ ਹੀ ਨਹੀਂ ਹੋ ਰਹਿ ਗਏ ਜਿਹੜੇ ਚਿਹਰੇ ਹੋਣੇ ਚਾਹੀਦੇ ਸਨ। ਇੱਥੇ ਬੈਠੇ ਅਸੀਂ ਬੜੇ ਬੀਬੇ ਜ਼ਾਨੇ ਲੱਗਦੇ ਹਾਂ, ਪਰ ਜਦੋਂ ਘਰ ਜਾ ਕੇ ਦੇਖਦੇ ਹਾਂ ਅਤੇ ਘਰ ਸਾਡਾ ਰੂਪ ਹਰਨਾਕਸ਼ ਵਰਗਾ ਪ੍ਰਗਟ ਹੋ ਜਾਂਦਾ। ਉਹ ਵੇਖਦਾ ਵੀ ਇਹ ਬੰਦਾ ਇਹੋ ਹੀ ਸੀ ਜਿਹੜਾ ਧਰਮ ਦੀਆਂ ਗੱਲਾਂ ਕਰਦਾ ਸੀ। ਨਿਰਮਲ ਭਾਉ ਦਾ ਅਰਥ ਹੁੰਦਾ ਹੈ ਭਈ ਮੈਂ ਹਰੇਕ ਥਾਂ ਦੇ ਉੱਤੇ ਆਪਣੇ ਰੱਬ ਨੂੰ, ਆਪਣੇ ਪਰਮੇਸ਼ਰ ਨੂੰ ਅੰਗ ਸਮਝ ਕੇ ਤਾਂ ਮੈਂ ਉਹਦੇ ਵਿੱਚ ਵਿਚਰਦਾ। ਮੈਂ ਬਹੁਤ ਵਾਰੀ ਬੇਨਤੀ ਕੀਤੀ ਹੈ, ਬੰਦਾ ਕਿੱਡਾ ਸੁਚੇਤ ਹੋ ਜਾਂਦਾ ਜੇ ਕਿਤੇ ਕੈਮਰੇ ਦੇ ਸਾਹਮਣੇ ਹੋਵੇ। ਨਾ ਚੋਰੀ ਕਰਦਾ,
ਨਾ ਸ਼ਰਾਰਤ ਕਰਦਾ, ਬੜਾ ਭਲਾ ਬੀਬਾ ਬਣ ਕੇ ਖਲੋਂਦਾ ਵੀ ਸਾਹਮਣੇ ਕੈਮਰਾ ਚੱਲਦਾ, ਮੇਰੀ ਰਿਕਾਰਡਿੰਗ ਹੋ ਜਾਏਗੀ। ਸਾਹਿਬ ਕਹਿੰਦੇ ਵੀ ਉਹ ਤਾਂ ਟੈਂਪਰੇਰੀ ਹੈ, ਉਹ ਤਾਂ ਭੰਨਿਆ ਵੀ ਜਾ ਸਕਦਾ, ਤੋੜਿਆ ਵੀ ਜਾ ਸਕਦਾ, ਡਿਲੀਟ ਵੀ ਕੀਤਾ ਜਾ ਸਕਦਾ, ਪਰ ਜਿਹੜੀ ਰੱਬ ਵਾਲੀ ਅੱਖ ਤੈਨੂੰ ਹਮੇਸ਼ਾ ਦੇਖਦੀ ਹੈ, ਉਹ ਬੜਾ ਨਿਰਮਲ ਭਾਉ ਪਾਇਆ, ਉਹ ਬੜਾ ਨਿਰਮਲ ਭਾਉ। ਹੁਣ ਦਿਖਾਵੇ ਲਈ ਨਿਤਨੇਮ ਨਹੀਂ ਕਰਦਾ, ਹੁਣ ਦਿਖਾਵੇ ਲਈ ਮਾਲਾ ਨਹੀਂ ਫੇਰਦਾ, ਹੁਣ ਦਿਖਾਵੇ ਲਈ ਭਾਂਡੇ ਨਹੀਂ ਮਾਂਜਦਾ, ਹੁਣ ਦਿਖਾਵੇ ਲਈ ਲੰਗਰਾਂ ਦੀ ਸੇਵਾ ਨਹੀਂ ਕਰਦਾ, ਹੁਣ ਨਿਰਮਲ ਭਾਉ ਨਹੀਂ ਕਰਦਾ ਹੈ। ਉਹਨੂੰ ਪਤਾ ਹੈ ਵੀ ਮੈਨੂੰ ਮੇਰਾ ਮਾਲਕ ਦੇਖਦਾ ਹੈ, ਮੈਨੂੰ ਮੇਰਾ ਮਾਲਕ ਜਾਣਦਾ ਹੈ, ਮੈਨੂੰ ਮੇਰਾ ਮਾਲਕ ਸਮਝਦਾ ਹੈ। ਉਹ ਗੁਰੂ ਪਿਆਰ ਵਿੱਚੋਂ ਸੇਵਾ ਕਰਦਾ ਹੈ, ਹੁਣ ਦਿਖਾਉਣ ਦੀ ਲੋੜ ਨਹੀਂ ਪੈਂਦੀ। ਨਿਰਮਲ ਭਾਉ ਪਾਇਆ, ਹਰ ਗੁਣ ਗਾਇਆ। ਹੁਣ ਉਹ ਹਰੀ ਦੇ ਗੁਣ ਗਾਉਂਦਾ, ਹੁਣ ਉਹ ਰੱਬ ਦੇ ਗੁਣ ਗਾਉਂਦਾ, ਪਰਮੇਸ਼ਰ ਦੇ ਗੁਣ ਗਾਉਂਦਾ। ਉਹਨੂੰ ਇਸ ਗੱਲ ਦਾ ਪਤਾ ਲੱਗ ਗਿਆ। ਔਰ ਇੱਕ ਗੱਲ ਮੈਂ ਇੱਥੇ ਹੋਰ ਬੇਨਤੀ ਕਰਨੀ ਚਾਹੁੰਦਾ, ਇਹਨੂੰ ਬਹੁਤ ਪਕੜ ਵਿੱਚ ਰੱਖਿਓ ਜੀ ਇਸ ਗੱਲ ਨੂੰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਹੁਤਾਤ ਪੱਖ ਐਸੇ ਨੇ ਜਿਹੜੇ ਅਸੀਂ ਹਜੇ ਸੰਗਤਾਂ ਤੱਕ ਪਹੁੰਚਾਉਣਾ ਤਾਂ ਬੜੀ ਦੂਰ ਦੀ ਗੱਲ ਹੈ, ਅਸੀਂ ਉਹਦੇ ਨੇੜੇ ਤੱਕ ਵੀ ਨਾ ਲੱਗ ਸਕੇ। ਤੁਸੀਂ ਕਦੇ ਦੇਖਿਓ ਕੋਈ ਲੜਕਾ ਦੇਖਣ ਜਾਂਦੇ ਆ, ਮੇਰੀ ਉਮਰ ਤੋਂ ਤੁਹਾਨੂੰ ਪਤਾ ਲੱਗਦਾ ਹੀ ਹੋਏਗਾ ਵੀ ਕਈ ਐਸੇ ਕਾਰਜਾਂ 'ਚ ਆਪਾਂ ਵਿਚਰੇ ਹੋਵਾਂਗੇ। ਮੈਂ ਅੱਜ ਤੱਕ ਕਦੇ ਕੋਈ ਨਹੀਂ ਦੇਖਿਆ ਵੀ ਕਹਿੰਦੇ ਅਸੀਂ ਲੜਕਾ ਦੇਖਣ ਚੱਲੇ ਹਾਂ ਅਤੇ ਕੇਵਲ ਦੇਖ ਕੇ ਕੋਈ ਵੀ ਨਹੀਂ ਮੁੜਦਾ, ਉਹਦੇ ਨਾਲ ਗੱਲਬਾਤ ਕਰਦੇ, ਬੇਟੇ ਕੀ ਕਰਦੇ ਹੋ, ਕਿੰਨੀਆਂ ਪੜ੍ਹੇ ਹੋ। ਅਸੀਂ ਬੁਲਾ ਕੇ ਦੇਖਦੇ ਹਾਂ, ਅਸੀਂ ਉਹਦੇ ਨਾਲ ਗੱਲਾਂ ਬਾਤਾਂ ਕਰਨੇ ਹਾਂ, ਅਸੀਂ ਦੇਖਦੇ ਇਹਦੇ ਕੋਲ ਲਿਆਕਤ ਕੀ ਹੈ, ਕਿਉਂਕਿ ਮੈਂ ਗੁਣ ਪਰਖ ਲਵਾਂ। ਗਏ ਤਾਂ ਆਪਾਂ ਕਹਿ ਕੇ ਤਾਂ ਇਹੋ ਹੀ ਗਏ ਸੀ ਵੀ ਲੜਕਾ ਦੇਖਣ ਚੱਲੇ ਹਾਂ ਜਾਂ ਲੜਕੀ ਦੇਖਣ ਚੱਲੇ ਹਾਂ। ਦੇਖਣ ਦਾ ਮਤਲਬ ਅਸੀਂ ਕੇਵਲ ਦੇਖ ਕੇ ਆ ਜਾਂਦੇ, ਪਰ ਨਹੀਂ, ਸਾਨੂੰ ਪਤਾ ਹੈ ਵੀ ਇਕੱਲਿਆਂ ਦੇਖਿਆ ਕੁਛ ਨਹੀਂ ਬਣਨਾ ਜੇ ਸਾਨੂੰ ਗੁਣਾਂ ਦੀ ਸਾਂਝ ਨਾ ਪਈ। ਅਸੀਂ ਗੁਣਾਂ ਦੀ ਗੱਲ ਕਰਨੇ ਆ। ਯਕੀਨ ਕਰਕੇ ਜਾਣਿਓ, ਨਾਮ ਜਪਣ ਦਾ ਅਰਥ ਗੁਰਬਾਣੀ ਵਿੱਚ ਵਾਰ-ਵਾਰ ਅਣਗਿਣਤ ਥਾਵਾਂ 'ਤੇ ਰੱਬੀ ਗੁਣਾਂ ਦੀ ਚਰਚਾ ਕਰਨ ਦਾ ਜ਼ਿਕਰ ਸੀ। ਸ਼ੁਰੂਆਤ ਵਿੱਚ ਦੇਖੋ ਤੁਸੀਂ, ਗੁਰੂ ਜੀ ਨੇ ਸਾਨੂੰ ਕੈਸੀ ਮਾਲਾ ਪਕੜਾਈ ਸੀ, ਪਰ ਅਸੀਂ ਕੈਸੀ ਪਕੜ ਕੇ ਬੈਠ ਗਏ ਹਾਂ। ਗਾਵੇ ਕੋ ਤਾਣ ਹੋਵੇ ਕਿ ਸ਼ੈਤਾਨ, ਗਾਵੇ ਕੋ ਦਾਤ ਜਾਣੇ ਨਿਸ਼ਾਨ। ਹਰ ਚੀਜ਼ ਤੇਰੀ ਮੈਨੂੰ ਇੱਕ ਮਾਲਾ ਦਾ ਮਣਕਾ ਬਣ ਗਈ। ਮੈਂ ਘਰ ਦੇਖਦਾ ਤੇਰਾ ਚੇਤਾ ਆਉਂਦਾ, ਧੀਆਂ ਪੁੱਤਾਂ ਨੂੰ ਦੇਖਦਾ ਤੇਰਾ ਚੇਤਾ ਆਉਂਦਾ, ਮੈਨੂੰ ਕੋਈ ਪਿਆਰ ਨਾ ਮਿਲਦਾ ਤੇਰਾ ਚੇਤਾ ਆਉਂਦਾ, ਮੈਂ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਦਾ ਤੇਰਾ ਚੇਤਾ ਆਉਂਦਾ। ਹਰ ਦਾਤ ਹੀ ਮੈਨੂੰ ਤੇਰੀ ਇੱਕ ਨਿਸ਼ਾਨੀ ਜਾਪਣ ਲੱਗ ਪਈ, ਮੈਨੂੰ ਉਹਦੇ ਵਿੱਚੋਂ ਤੂੰ ਦਿਸਣਾ ਹੈ। ਹਰ ਦਾਤ ਵਿੱਚੋਂ ਮੈਨੂੰ ਤੂੰ ਦਿਸਣਾ ਹੈ। ਹੁਣ ਦੇਖੋ, ਗੁਣ ਗਾਉਣ ਦੀ ਗੱਲ ਗਾਵੀਏ, ਸੁਣੀਏ, ਮਨ ਰੱਖੀਏ ਭਾਉ, ਦੁੱਖ ਪਰ ਹਰ ਸੁੱਖ ਕਰ ਲੈ ਜਾਏ। ਜਿਸ ਦਿਨ ਤੂੰ ਰੱਬ ਦੇ ਗੁਣਾਂ ਨੂੰ ਗਾਉਣ ਲੱਗ ਪਿਆ, ਨਾਨਕ ਗਾਵੀਏ ਗੁਣੀ ਨਿਧਾਨ, ਉਹ ਗੁਣਾਂ ਦੇ ਖਜ਼ਾਨੇ ਨੂੰ ਗਾ। ਸ਼ੁਰੂਆਤ ਵਿੱਚ ਇਹ ਗੱਲ ਕੀਤੀ ਸੀ, ਪਰ ਅਸੀਂ ਇੱਕ ਬੜਾ ਵੱਡਾ ਭੁਲੇਖਾ ਖਾ ਗਏ। ਸਮੁੱਚੇ ਗੁਣਾਂ ਵਾਲੇ ਦਾ ਵੀ ਇੱਕ ਨਾਂ ਹੈ। ਸਮੁੱਚੇ ਗੁਣਾਂ ਵਾਲੇ ਦਾ ਵੀ ਇੱਕ ਨਾਂ ਹੈ, ਪਰ ਉਹ ਨਾਂ ਇਸ ਲਈ ਹੈ ਭਈ ਉਹਦਾ ਗੁਣ ਪ੍ਰਗਟ ਹੋ ਸਕੇ। ਹੁਣ ਤੁਸੀਂ ਦੇਖੋ, ਕਿਸੇ ਨੂੰ ਆਪਾਂ ਕਹਿੰਦੇ ਕਾਰੀਗਰ, ਜਿਹੜਾ ਕੋਈ ਕਾਰ ਕਰਦਾ, ਕਿਰਤ ਕਰਦਾ। ਹੁਣ ਕਾਰੀਗਰ ਸ਼ਬਦ ਇੱਕ ਹੈ, ਪਰ ਅੱਗੇ ਜਾ ਕੇ ਸਾਨੂੰ ਪਤਾ ਲੱਗਿਆ ਵੀ ਬਹੁਤ ਵੱਡਾ ਗੁਣੀ ਬੰਦਾ ਹੈ। ਇਹ ਗੱਡੀ ਦਾ ਆਹ ਠੀਕ ਕਰ ਲੈਂਦਾ, ਆਹ ਠੀਕ ਕਰ ਲੈਂਦਾ, ਆਹ ਠੀਕ ਕਰ ਲੈਂਦਾ, ਇਹ ਉਹਦੇ ਗੁਣ ਨੇ। ਸ਼ਬਦ ਇੱਕ ਹੈ, ਪਰ ਜੇ ਹੁਣ ਬੰਦਾ ਕੋਈ ਕਾਰੀਗਰ ਕੋਲ ਲਿਜਾ ਕੇ ਤੇ ਇਕੱਲਾ ਕਾਰੀਗਰ ਬੋਲੀ ਜਾਏ,
ਤੁਸੀਂ ਸੋਚ ਕੇ ਦੇਖੋ ਵੀ ਇੱਕ ਗੁਣਾਂ ਨਾਲ ਸਾਂਝ ਪਾ ਲੇਗਾ ਉਹ? ਕੋਈ ਦੁਨੀਆ ਦੀ ਗੱਲ ਲੈ ਲਓ। ਇਸੇ ਤਰ੍ਹਾਂ ਰੱਬ ਦੇ ਸਮੁੱਚੇ ਗੁਣਾਂ ਲਈ ਉਹਨੂੰ ਇੱਕ ਇੱਕ ਨਾਮ ਦੇ ਦਿੱਤਾ ਸੀ। ਉਹ ਉਹਦੇ ਸਮੁੱਚੇ ਗੁਣਾਂ ਦੇ ਮਾਲਕ ਨੂੰ ਇੱਕ ਇੱਕ ਨਾਮ ਦੇ ਦਿੱਤਾ। ਰਮਿਆ ਹੋਇਆ ਦੇਖ ਕੇ ਰਾਮ ਕਹਿਤਾ, ਸਾਨੂੰ ਭੁੱਲਾਂ ਨੂੰ ਬਖਸ਼ਣ ਵਾਲਾ ਬਖਸ਼ੰਦ ਕਹਿਤਾ। ਉਹ ਸਾਰੇ ਗੁਣਾਂ ਦੇ ਮਾਲਕ ਨੂੰ ਅਸੀਂ ਕੀ ਕਿਹਾ? ਵਾਹਿਗੁਰੂ ਕਿਹਾ। ਜ਼ੁਬਾਨੋਂ ਵਾਹਿਗੁਰੂ ਵੀ ਕਹਿ ਚੰਗਾ ਹੈ, ਪਰ ਇਹਦੇ ਪਿੱਛੇ ਰੱਬੀ ਗੁਣਾਂ ਨੂੰ ਵੀ ਜੀਵਨ ਵਿੱਚ ਧਾਰਨ ਕਰ, ਪ੍ਰਮਾਣ ਤਾਂ ਹੋਏਗਾ। ਇਕੱਲਾ ਨਹੀਂ, ਨਿਰਮਲ ਭਉ ਪਾਇਆ, ਹਰ ਗੁਣ ਗਾਇਆ। ਰੱਬ ਦੇ ਗੁਣ ਗਾਉਣ ਦਾ ਪਤਾ ਹੁਣ ਲੱਗਣਾ ਹੈ। ਮੈਂ ਇੱਕ ਬੇਨਤੀ ਅਕਸਰ ਕਰਦਾ ਤੇ ਅੱਜ ਮੈਂ ਕਹਿ ਕੇ ਅੱਗੇ ਤੁਰਾਂਗਾ। ਅੱਜ ਬੜੀ ਵੱਡੀ ਬਦਕਿਸਮਤੀ ਹੈ, ਹਰ ਗੁਣ ਗਾਇਆ ਬਹੁਤ ਘੱਟ ਹੁੰਦਾ ਹੈ। ਨਹੀਂ ਤੇ ਆਮ ਕਰਕੇ ਮਨੁੱਖੀ ਤਾਰੀਫਾਂ ਨੇ ਬਸ ਕੇਵਲ ਉਹਦੇ ਵਿੱਚ ਉਲਝੇ ਹੋਏ ਆ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰੀ ਦੇ ਗੁਣ ਗਾਏ। ਹੁਣ ਗੁਣਾਂ ਦੇ ਗਾਉਣ ਨਾਲ ਗੁਣ ਮੇਰੇ ਅੰਦਰ ਸਮਾ ਗਏ, ਗੁਣ ਮੇਰੇ ਅੰਦਰ ਸਮਾ ਗਏ। ਜਦੋਂ ਗੁਣ ਅੰਦਰ ਸਮਾ ਗਏ ਫਿਰ ਪਤਾ ਲੱਗਿਆ ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਮੈਨੂੰ ਹੁਣ ਰੱਬ ਆਪਣੇ ਨੇੜੇ ਨੇੜੇ ਭਾਸਦਾ ਹੈ, ਮੈਨੂੰ ਰੱਬ ਅੰਗ ਸੰਗ ਲੱਗਦਾ ਹੈ। ਹੁਣ ਇੱਕ ਪਲ ਇੱਥੇ ਰੁਕਣਾ, ਫਿਰ ਦੁਬਾਰੇ। ਪ੍ਰਹਿਲਾਦ ਦਾ ਬਾਪੂ ਉਹਨੂੰ ਕਿੰਨੇ ਤਸੀਹੇ ਦੇ ਰਿਹਾ ਹੈ, ਪਰ ਉਹ ਡੋਲਦਾ ਕਿਉਂ ਨਹੀਂ? ਕਿਉਂਕਿ ਉਹਨੂੰ ਰੱਬੀ ਗੁਣਾਂ ਦੇ ਅੰਦਰ ਵਸ ਜਾਣ ਕਰਕੇ ਰੱਬ ਆਪਣੇ ਨੇੜੇ ਪ੍ਰਤੀਤ ਹੁੰਦਾ ਹੈ। ਡਰੇ ਤਾਂ ਜੇ ਉਦੋਂ ਛੋਟਾ ਹੋਵੇ, ਉਹਨੂੰ ਰੱਬ ਆਪਣੇ ਬਾਪੂ ਤੋਂ ਵੀ ਵੱਡਾ ਲੱਗਦਾ ਹੈ, ਉਹਨੂੰ ਪ੍ਰਤੀਤ ਹੁੰਦਾ, ਉਹਨੂੰ ਮਹਿਸੂਸ ਹੁੰਦਾ, ਉਹ ਨਹੀਂ ਡਰਦਾ। ਸਾਹਿਬਜ਼ਾਦੇ ਨੇ, ਤੁਸੀਂ ਕਦੇ ਵਿਚਾਰ ਕੇ ਦੇਖਿਓ, ਗੱਲ ਕਿੱਡੀ ਛੋਟੀ ਹੈ, ਕਿੱਡੀ ਛੋਟੀ ਜਿਹੀ ਗੱਲ ਹੈ। ਉਹ ਕਿੱਡਾ ਵੱਡਾ ਹਾਕਮ ਹੈ, ਕਿੱਡਾ ਵੱਡਾ ਵਜ਼ੀਰ ਖਾਂ ਉਹਦੇ ਦਰਬਾਰ 'ਚ ਲੱਗੇ, ਸਾਰੇ ਅਹਿਲਕਾਰ ਬੈਠੇ ਨੇ। ਕੰਮ ਕੀ ਕਰਨਾ ਹੈ? ਸਿਰਫ ਇੰਨਾ ਵੀ ਇੱਕ ਵਾਰੀ ਸਿਰ ਝੁਕਾ ਦੇ, ਬਸ, ਹੋਰ ਕੁਛ ਨਹੀਂ। ਸਿਰਫ ਇੰਨਾ ਕੰਮ ਕਰਨਾ ਹੈ। ਸਾਹਿਬਜ਼ਾਦਿਆਂ ਦੇ ਕੋਲ ਉਹਦੀ ਤਾਂ ਕਚਹਿਰੀ ਹੈ। ਸਾਹਿਬਜ਼ਾਦਿਆਂ ਦੇ ਕੋਲ ਨਾ ਮਾਂ ਹੈ, ਨਾ ਬਾਪ ਹੈ, ਨਾ ਧਨ ਹੈ, ਨਾ ਦੌਲਤ ਹੈ, ਨਾ ਘਰ ਹੈ, ਨਾ ਪਰਿਵਾਰ ਹੈ, ਨਾ ਅੱਗੇ ਪਤਾ ਵੀ ਕਿੱਥੇ ਜਾਣਾ ਹੈ। ਹੁਣ ਵੀ ਠੰਡੇ ਬੁਰਜੇ 'ਚ ਬੈਠੇ ਨੇ। ਉਹ ਕਿਉਂ ਨਹੀਂ ਡਰਦੇ? ਹਰ ਵੇਖੈ ਰਾਮ ਹਦੂਰੇ। ਮੈਂ ਬਹੁਤ ਵਾਰੀ ਬੇਨਤੀ ਕਰਨਾ ਹੈ, ਸਾਡਾ ਆਪਣਾ ਘਰ ਹੈ ਜਿਹਦੇ ਅਸੀਂ ਕੋਨੇ ਕੋਨੇ ਤੋਂ ਵਾਕਫ ਹੈ। ਸਾਡਾ ਆਪਣਾ ਖੁਦ ਦਾ ਘਰ ਹੈ, ਉੱਥੇ ਕਈਆਂ ਨੂੰ ਰਹਿੰਦਿਆਂ 10 ਸਾਲ, ਕਿਸੇ ਨੂੰ 15 ਸਾਲ ਗੁਜ਼ਰ ਜਾਂਦੇ ਨੇ। ਮੇਰਾ ਆਪਣਾ ਘਰ ਹੈ, ਮੈਂ ਉਹਦੇ ਕੋਨੇ ਕੋਨੇ ਤੋਂ ਵਾਕਫ ਹੈ, ਇੱਕ ਇੱਕ ਚੀਜ਼ ਤੋਂ ਵਾਕਫ ਹੈ। ਪਰ ਜੇ ਘਰ 'ਚ ਇਕੱਲਾ ਹੁੰਦਾ, ਮੈਂ ਵੀ ਭੈ ਖਾਨਾ, ਘਰ ਵੀ ਮੇਰਾ, ਸਭ ਕੁਝ। ਉਹ ਸਾਹਿਬਜ਼ਾਦੇ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਵੀ ਡਰ ਨਹੀਂ ਰਹੇ। ਕਿਉਂ? ਹਰ ਵੇਖੇ ਰਾਮ ਹਦੂਰੇ। ਹੁਣ ਤੁਸੀਂ ਸੋਚੋ ਭਈ ਜਿਹੜਾ ਰਾਮ ਨੂੰ ਆਪਣੇ ਨੇੜੇ ਤੇੜੇ ਸਮਝਦਾ ਹੈ, ਉਹ ਅੰਦਰ ਭੋਰਿਆਂ 'ਚ ਬੈਠ ਗਲਤ ਕੰਮ ਕਰੇਗਾ? ਉਹ ਅੰਦਰ ਕਮਰਿਆਂ 'ਚ ਬੈਠ ਗਲਤ ਕੰਮ ਕਰੇਗਾ? ਉਹਦੀਆਂ ਕਾਲੀਆਂ ਕਰਤੂਤਾਂ ਅਖਬਾਰ ਨੂੰ ਛਾਪਣ ਦੀ ਲੋੜ ਨਹੀਂ ਪੈਣੀ। ਜੋ ਰਾਮ ਹਦੂਰੇ ਸਮਝ ਲਵੇ ਭਈ ਮੇਰਾ ਮਾਲਕ ਤਾਂ ਮੈਨੂੰ ਦੇਖਦਾ ਹੈ। ਇਹ ਕਰਮ ਕਿਉਂ ਹੋਏ? ਕਿਉਂਕਿ ਅਸੀਂ ਉਸ ਗੱਲ ਨੂੰ ਸਮਝ ਨਹੀਂ ਪਾਏ। ਹਰ ਵੇਖੈ ਰਾਮ ਹਦੂਰੇ, ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਿਹਾ ਭਰਪੂਰੇ। ਆਤਮ ਰਾਮ ਪਸਾਰਿਆ ਸੁਆਮੀ, ਸਾਰੀ ਜਗ੍ਹਾ ਤੇ ਉਹ ਰੱਬ ਹੀ ਦਿਸਦਾ ਹੈ। ਹੁਣ ਇੱਥੇ ਵੀ ਦੋ ਨੁਕਤੇ ਬੜੇ ਸਮਝਣ ਵਾਲੇ ਨੇ। ਦੇਖੋ, ਮੈਂ ਲੱਖ ਕੋਸ਼ਿਸ਼ ਕਰ ਲਾਂ, ਪਰ ਮੇਰੇ ਕੋਲੋਂ ਇਹ ਹੋਣਾ ਨਹੀਂ ਹੈ ਵੀ ਮੈਂ ਸਾਰਿਆਂ ਨਾਲ ਵਰਤ ਵਿਹਾਰ ਇੱਕੋ ਜਿਹਾ ਕਰਾਂ। ਇਹ ਵਰਤ ਵਿਹਾਰ ਤਾਂ ਮੇਰਾ ਇੱਕੋ ਜਿਹਾ ਹੋਣਾ ਹੈ ਜਿਵੇਂ ਸਾਰਿਆਂ ਦੇ ਅੰਦਰ ਰੱਬ ਨੂੰ ਮਹਿਸੂਸ ਕਰਦਾ ਹੈ।
ਜੇ ਮੈਨੂੰ ਸਾਰਿਆਂ ਵਿੱਚ ਇੱਕੋ ਹੀ ਰੱਬ ਦਿਸਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੂੰ ਕਿਸੇ ਨੇ ਸਵਾਲ ਕੀਤਾ ਸੀ, ਵੀ ਇੱਕ ਪਾਸੇ ਤੁਸੀਂ ਪੜ੍ਹਦੇ ਹੋ, ਵਿਸਰ ਗਈ ਸਬਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨਿਆਈ। ਦੂਜੇ ਪਾਸੇ ਐਡੀਆਂ ਫੌਜਾਂ ਤਿਆਰ ਕਰੀ ਬੈਠੇ ਹੋ, ਇਹ ਜੰਗ ਲੜਦੇ ਹੋ, ਜਿਹੜਾ ਆਉਂਦਾ ਉਹਦੇ ਨਾਲ ਜੰਗ ਲੜਦੇ ਹੋ। ਜੇ ਦਿਲ ਵਿੱਚ ਹੀ ਵੈਰ ਵਿਰੋਧ ਨਹੀਂ ਤਾਂ ਜੰਗ ਕਿਵੇਂ ਲੜਿਆ ਜਾ ਸਕਦਾ? ਸਾਹਿਬ ਕਹਿਣ ਲੱਗੇ ਬਹੁਤ ਫਰਕ ਹੈ। ਕਹਿੰਦੇ ਉਹ ਕਿਵੇਂ? ਕਹਿਣ ਲੱਗੇ ਮੇਰੀ ਸੋਚ ਵਿੱਚ ਇਹ ਗੱਲ ਨਹੀਂ ਚੱਲਦੀ ਵੀ ਔਰੰਗਜ਼ੇਬ ਨੂੰ ਕਿਵੇਂ ਠਿੱਪੀ ਲਾਵਾਂ, ਕਿਵੇਂ ਉਹਨੂੰ ਡੇਕਾਂ, ਕਿਵੇਂ ਉਹਦੇ ਨਾਲ ਬੁਰਾ ਪਿਆ, ਇਹ ਮੇਰੀ ਸੋਚ ਵਿੱਚ ਨਹੀਂ ਚੱਲਦਾ। ਇਹਨੂੰ ਕੱਢ ਦਿੱਤਾ ਸੀ। ਆ ਗਿਆ ਜੰਗ ਲੜ ਲਾਂਗੇ, ਕੋਈ ਗੱਲ ਨਹੀਂ, ਜੇ ਚੜ ਕੇ ਆ ਗਿਆ ਜੰਗ ਲੜ ਲਾਂਗੇ। ਜੋ ਜੰਗ ਲੜਦਾ ਹੋਇਆ ਵੀ ਡਿੱਗ ਕੇ ਕਹਿ ਦੇਵੇ ਮੈਨੂੰ ਪਾਣੀ ਪਿਲਾ ਦੇ, ਅਸੀਂ ਫਿਰ ਵੀ ਬੁੱਕੋ 'ਚ ਲੈ ਕੇ ਪਾਣੀ ਪਿਲਾ ਦਿੰਦੇ, ਕਿਉਂਕਿ ਵੈਰ ਨਹੀਂ ਹੈ। ਅਸੀਂ ਉਹਦੇ ਵਿੱਚ ਰੱਬ ਦੇਖਦੇ ਹਾਂ, ਅਸੀਂ ਉਹ 'ਚ ਰੱਬ ਮਹਿਸੂਸ ਕਰਦੇ ਹਾਂ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੇ ਰਾਮ ਹਦੂਰੇ, ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਿਹਾ ਭਰਪੂਰੇ। ਸਰਬ ਰਿਹਾ ਭਰਪੂਰੇ, ਸਾਰੀਆਂ ਥਾਵਾਂ 'ਤੇ ਉਹ ਭਰਪੂਰ ਹੈ। ਹੁਣ ਦੇਖੋ ਕਿੱਡੇ ਵੱਡੇ ਭਰਮ ਪਾਏ ਹੋਏ ਨੇ, ਭਈ ਫਲਾਨੀ ਜਗ੍ਹਾ 'ਤੇ ਰੱਬ ਪ੍ਰਗਟ ਹੋਇਆ, ਕਦੇ ਨਰਸਿੰਘ ਦੇ ਰੂਪ ਵਿੱਚ, ਕਦੇ ਕਿਸੇ ਰੂਪ ਵਿੱਚ। ਸਾਹਿਬ ਕਹਿੰਦੇ ਊਹਾਂ ਤਉ ਜਾਈਐ ਜੋ ਇਹਾਂ ਨਾ ਹੋਏ। ਉੱਥੇ ਤਾਂ ਜਾਵਾਂ ਜੇ ਰੱਬ ਇੱਥੇ ਨਾ ਹੋਵੇ। ਰੱਬ ਉੱਥੇ ਤਾਂ ਪ੍ਰਗਟ ਤਾਂ ਹੋਵੇ ਇੱਥੋਂ ਜਾ ਕੇ, ਵੀ ਜੇ ਰੱਬ ਇੱਥੇ ਨਾ ਹੋਵੇ। ਇੱਕ ਪਲ ਮੈਂ ਤੁਹਾਡਾ ਲੈਣਾ ਚਾਹੁੰਦਾ, ਪਰ ਮੈਂ ਬੇਨਤੀ ਕਰਾਂਗਾ ਬਈ ਜੇ ਤੁਹਾਡਾ ਧਿਆਨ ਲਾਮੇ ਵੀ ਹੈ ਨਾ, ਤਾਂ ਵੀ ਇਸ ਗੱਲ 'ਤੇ ਕੇਂਦਰਿਤ ਕਰਿਓ। ਹੁਣ ਇਸ ਗੱਲ 'ਤੇ ਕੇਂਦਰਿਤ ਕਰਿਓ। ਸਾਡਾ ਇੱਕ ਸੁਭਾਅ ਹੈ, ਅਸੀਂ ਕਿਸੇ ਵੀ ਚੀਜ਼ ਨੂੰ ਆਕਾਰ ਵਿੱਚ ਪ੍ਰਵਾਨ ਕਰਦੇ ਹਾਂ, ਪਰ ਸਾਡੀ ਜ਼ਿੰਦਗੀ ਦਾ ਬਹੁਤਾ ਸਾਥ ਚੀਜ਼ਾਂ ਉਹ ਦਿੰਦੀਆਂ ਨੇ ਜਿਨ੍ਹਾਂ ਦਾ ਆਕਾਰ ਨਹੀਂ ਹੈ। ਕੋਈ ਡਾਕਟਰ ਬਣ ਕੇ ਆਇਆ, ਉਹ ਗੁਣ ਲੈ ਕੇ ਆਇਆ, ਉਹ ਆਪਣੇ ਉਸਤਾਦਾਂ ਦੀਆਂ ਫੋਟੋਆਂ ਨਹੀਂ ਚੁੱਕੀ ਫਿਰਦਾ। ਇਸ ਗੱਲ ਨੂੰ ਸਮਝਣਾ, ਉਹ ਆਪਣੇ ਜੀਵਨ ਵਿੱਚ ਗੁਣ ਲੈ ਕੇ ਆਇਆ। ਅਸੀਂ ਕੀ ਕੀਤਾ? ਅਸੀਂ ਸਿਰਫ ਆਕਾਰ ਨਾਲ ਜੁੜ ਕੇ ਬੈਠ ਗਏ। ਔਰ ਜਿੰਨਾ ਚਿਰ ਆਕਾਰ ਦੀ ਪੂਜਾ ਹੈ, ਮਾਫ ਕਰਿਓ, ਉਹਨਾਂ ਚਿਰ ਨਿਰੰਕਾਰ ਦੀ ਨਹੀਂ ਹੋਣੀ। ਹਾਂ, ਆਕਾਰ ਕਿਸ ਵਾਸਤੇ ਹੁੰਦਾ ਹੈ? ਆਕਾਰ ਹੁੰਦਾ ਹੈ ਵਿਚਾਰ ਨੂੰ ਸੰਭਾਲਣ ਵਾਸਤੇ। ਕੋਈ ਬੋਰਡ ਹੈ, ਕਿਉਂਕਿ ਇਵੇਂ ਅੱਖਰ ਕਿਵੇਂ ਲਟਕਾਓਗੇ? ਇਵੇਂ ਅੱਖਰ ਕਿਵੇਂ ਲਟਕਾਓਗੇ? ਉਹ ਅੱਖਰ ਬੋਰਡ 'ਤੇ ਲਿਖਣੇ ਪਏ, ਪਰ ਬੋਰਡ ਦੀ ਕੀ ਮਹੰਤਾ ਹੈ? ਕਿਉਂਕਿ ਉਹ ਕਿਸੇ ਵਿਚਾਰ ਨੂੰ ਪ੍ਰਗਟ ਕਰ ਰਿਹਾ। ਜੇ ਜੀਵਨ ਵਿੱਚ ਵਿਚਾਰ ਨਹੀਂ, ਕੇਵਲ ਆਕਾਰ ਦੀ ਪੂਜਾ ਹੈ, ਫਿਰ ਮਾਫ ਕਰਿਓ, ਫਿਰ ਰੱਬੀ ਨੇੜਤਾ ਬਣ ਜਾਣੀ ਬਹੁਤ ਔਖੀ ਗੱਲ ਹੈ। ਮੈਂ ਤਾਂ ਹੈਰਾਨ ਹੈ, ਸਿੱਖ ਰੋਜ਼ ਜਪਜੀ ਸਾਹਿਬ ਦੇ ਵਿੱਚ ਪੜ੍ਹਦਾ ਹੈ, ਜੋ ਤੁਧ ਭਾਵੈ ਸਾਈ ਭਲੀ ਕਾਰ। ਅਗਲੀ ਪੰਕਤੀ ਕੀ ਹੈ ਜੀ? ਫਿਰ ਪੜੋ, ਤੂੰ ਸਦਾ ਸਲਾਮਤ। ਤੂੰ ਸਦਾ ਸਲਾਮਤ ਹੀ ਤਾਂ ਹੈ ਕਿਉਂਕਿ ਤੂੰ ਨਿਰੰਕਾਰ ਹੈ। ਜੇ ਤੂੰ ਵੀ ਆਕਾਰ ਵਿੱਚ ਹੁੰਦਾ, ਸਦਾ ਸਲਾਮਤ ਤੂੰ ਵੀ ਨਹੀਂ ਸੀ ਰਹਿਣਾ। ਤੇਰਾ ਵੀ ਆਕਾਰ ਟੁੱਟ ਜਾਣਾ ਸੀ, ਭੱਜ ਜਾਣਾ ਸੀ, ਪੁਰਾਣਾ ਹੋ ਜਾਣਾ ਸੀ। ਪਰ ਅਸੀਂ ਅੱਜ ਤੱਕ ਬਸ ਰੱਬ ਨੂੰ ਕਿਸੇ ਆਕਾਰ ਵਿੱਚ ਦੇਖਣ ਦੀ ਉਹ ਕੋਸ਼ਿਸ਼ ਕਰੀ ਜਾਂਦੇ ਹਾਂ। ਪੜ੍ਹ ਰਿਹਾ ਹੈ ਨਿਰੰਕਾਰ, ਦਰਸ਼ਨ ਮੰਗਦਾ ਆਕਾਰ ਵਿੱਚ। ਛੋਟੀ ਜਿਹੀ ਬੇਨਤੀ ਕਰਨ ਲੱਗਾ ਸਾਂ। ਮਹਾਤਮਾ ਬੁੱਧ, ਉਹਦਾ ਇੱਕ ਬਹੁਤ ਨਜ਼ਦੀਕੀ ਸ਼ਾਗਿਰਦ ਸੀ, ਬਹੁਤ ਨੇੜੇ ਦਾ, ਬੜੀ ਸਾਂਝ ਰੱਖਣ ਵਾਲਾ ਸੀ। ਉਹ ਇੱਕ ਦਿਨ ਅਚਾਨਕ ਕਿਤੋਂ ਦੀ ਲੰਘਿਆ ਜਾ ਰਿਹਾ ਸੀ, ਤੇ ਉਹ ਪਿੰਡ ਦੇ ਵਿੱਚੋਂ ਬਾਹਰ ਖੂਹ ਦੇ ਉੱਤੇ ਇੱਕ ਬੱਚੀ ਪਾਣੀ ਭਰ ਰਹੀ ਹੈ। ਖੂਹਾਂ 'ਤੇ ਅੱਗੇ ਪਾਣੀ ਦੀ ਲੋੜ ਪੂਰੀ ਕੀਤੀ ਜਾਂਦੀ ਸੀ। ਉਹਨੂੰ ਪਿਆਸ ਲੱਗੀ, ਉਹ ਕਹਿਣ ਲੱਗਿਆ ਵੀ ਬੱਚੀਏ ਮੈਨੂੰ ਪਾਣੀ ਪਿਲਾ। ਉਹਨੇ ਹੁਣ ਆਨੰਦ ਦਾ ਨਾਂ ਸੁਣਿਆ ਹੋਇਆ ਸੀ, ਉਸ ਇਲਾਕੇ 'ਚੋਂ ਵਿਚਰਦੇ ਸਨ। ਉਹ ਕਹਿੰਦੀ ਮਾਫ਼ ਕਰਨਾ ਬਾਬਾ ਜੀ, ਬਈ ਰੁਕੋ ਤੁਸੀਂ, ਮੈਂ ਘਰ ਜਾ ਕੇ ਕਿਸੇ ਨੂੰ ਬੁਲਾ ਕੇ ਲੈ ਕੇ ਆਉਣੀ ਹੈ, ਮੇਰੀ ਜਾਤ ਨੀਵੀਂ ਹੈ।
ਮੇਰੀ ਜ਼ਾਤ ਨੀਵੀਂ ਹੈ ਅਤੇ ਮੈਂ ਤੁਹਾਨੂੰ ਪਾਣੀ ਪਿਲਾ ਨਹੀਂ ਸਕਦੀ। ਕੋਈ ਹੋਰ ਕੱਢੇਗਾ ਪਾਣੀ ਅਤੇ ਉਹ ਪਿਲਾ ਦੇਗਾ ਕਿ ਮੈਂ ਪਿਲਾ ਕੇ ਲੈ ਕੇ ਆਉਣੀ, ਤੁਸੀਂ ਥੋੜ੍ਹਾ ਜਿਹਾ ਸਮਾਂ ਰੁਕੋ। ਉਹਨੇ ਆਨੰਦ ਨੇ ਕਿਹਾ, ਕਹਿੰਦਾ ਬੱਚੀਏ ਮੈਨੂੰ ਤੇਰੀ ਜ਼ਾਤ ਨਾਲ ਕੀ ਵਾਸਤਾ, ਮੈਨੂੰ ਤੇਰੀ ਜ਼ਾਤ ਨਾਲ ਕੀ ਵਾਸਤਾ, ਮੈਨੂੰ ਪਾਣੀ ਦੀ ਪਿਆਸ ਲੱਗੀ, ਤੇਰੇ ਕੋਲ ਪਾਣੀ ਹੈ, ਤੂੰ ਬਾਲਟੀ ਨਾਲ ਕੱਢ ਰਹੀ ਅਤੇ ਪਾਣੀ ਪਿਲਾ ਦੇ। ਉਹ ਕਹਿੰਦੀ ਬਾਬਾ ਜੀ ਤੁਹਾਨੂੰ ਫਰਕ ਨਹੀਂ ਪੈਂਦਾ? ਕਹਿੰਦੇ ਨਾ। ਉਹਨੇ ਪਾਣੀ ਬੁੱਕ ਕੀਤਾ, ਉਹਨੇ ਪਾਣੀ ਪਿਲਾਤਾ। ਬੱਚੀ ਘਰ ਗਈ, ਆਪਣਾ ਸਾਜੋ ਸਮਾਨ ਰੱਖਿਆ ਅਤੇ ਮੁੜ ਆਨੰਦ ਦਾ ਪਤਾ ਕਰਕੇ ਮਹਾਤਮਾ ਬੁੱਧ ਦੇ ਚਰਨਾਂ 'ਚ ਆ ਗਈ। ਉੱਥੇ ਆ ਕੇ ਕਹਿਣ ਲੱਗੀ ਬਈ ਮਹਾਤਮਾ ਜੀ ਬੜਾ ਕੁਝ ਲੋਕ ਤੁਹਾਡੇ ਕੋਲ ਮੰਗਦੇ ਨੇ, ਜੀਵਨ ਦੀਆਂ ਗੁੰਝਲਾਂ ਖੋਲ੍ਹ ਲੈਂਦੇ ਨੇ, ਮੈਂ ਵੀ ਇੱਕ ਦਾਤ ਮੰਗਣ ਆਈ। ਕਹਿੰਦੇ ਕੀ? ਕਹਿਣ ਲੱਗੇ ਮੈਨੂੰ ਆਨੰਦ ਦੇ ਦਿਓ। ਉਹ ਕਹਿਣ ਲੱਗੇ ਬਿਲਕੁਲ ਲੈ ਜਾ, ਬਿਲਕੁਲ ਲੈ ਜਾ। ਪਰ ਮੈਂ ਪੁੱਛਣਾ ਚਾਹੁੰਦਾ ਹਾਂ ਵੀ ਤੂੰ ਆਨੰਦ ਨੂੰ ਇਹ ਕਿਉਂ ਮੰਗਿਆ? ਚੇਲੇ ਤਾਂ ਬਹੁਤ ਨੇ, ਸ਼ਾਗਿਰਦ ਤਾਂ ਬਹੁਤ ਨੇ, ਇੱਥੋਂ ਤੱਕ ਤੂੰ ਮੈਨੂੰ ਵੀ ਨਹੀਂ ਕਿਹਾ, ਤੂੰ ਆਨੰਦ ਨੂੰ ਕਿਹਾ। ਆਨੰਦ ਨੂੰ ਕਿਉਂ? ਕਹਿਣ ਲੱਗੀ ਇਹਦੇ ਕੋਲ ਗੁਣ ਬਹੁਤ ਕਮਾਲ ਦਾ ਹੈ। ਕਹਿਣ ਲੱਗੇ ਫਿਰ ਗੁਣ ਲੈ ਕੇ ਜਾਣਾ, ਆਨੰਦ ਤਾਂ 4 ਦਿਨਾਂ ਨੂੰ ਮਰ ਜਾਏਗਾ, ਫਿਰ ਭਟਕਦੀ ਫਿਰੇਂਗੀ। ਜਿਹੜਾ ਆਨੰਦ ਕੋਲ ਗੁਣ ਹੈ ਵੀ ਇਹ ਜ਼ਾਤ ਬਰਾਦਰੀਆਂ ਦੇ ਵਿੱਚ ਵੰਡ ਕੇ ਕਿਸੇ ਨਾਲ ਨਫ਼ਰਤ ਨਹੀਂ ਕਰਦਾ, ਇਹ ਵਾਲਾ ਗੁਣ ਲੈ ਕੇ ਜਾ, ਤੂੰ ਸਦਾ ਆਨੰਦ ਵਿੱਚ ਰਵੇਂਗੀ, ਫਿਰ ਆਨੰਦ ਤੇਰੇ ਨਾਲ ਸਦੀਵ ਰਹੇਗਾ। ਤੂੰ ਆਨੰਦ ਨੂੰ ਲੈ ਕੇ ਜਾਏਂਗੀ, ਸਰੀਰ ਵਿੱਚ 4 ਦਿਨਾਂ ਨੂੰ ਮਰ ਜਾਣਾ, ਫਿਰ ਚੱਕ ਕੇ ਫੂਕ ਦੇਂਗੀ, ਫਿਰ ਦੁਬਾਰੇ ਭਟਕਦੀ ਫਿਰੇਂਗੀ ਵੀ ਕਿੱਥੋਂ ਆਨੰਦ ਲਵਾਂ। ਤੂੰ ਉਸ ਗੁਣ ਨੂੰ ਧਾਰਨ ਕਰ ਜਿਹੜੇ ਗੁਣ ਤੇਰੇ ਇਹਦੇ ਵਿੱਚ ਨੇ। ਸ਼ਹਿ ਬਖਤੇ ਨੇ ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਿਹਾ ਭਰਪੂਰੇ। ਮੈਂ ਤੁਹਾਨੂੰ ਬੇਨਤੀ ਕਰਨਾ ਇੱਕ, ਬਹੁਤ ਹੱਥ ਜੋੜ ਕੇ। ਪ੍ਰੋਫੈਸਰ ਸਾਹਿਬ ਸਿੰਘ ਦੀਆਂ ਲਿਖੀਆਂ ਕੁਝ ਲਿਖਤਾਂ ਨੇ ਬੜੀਆਂ ਕਮਾਲ ਦੀਆਂ। ਉਹ 'ਚ ਇੱਕ ਕਿਤਾਬ ਦਾ ਨਾਮ ਹੈ ਸ਼ਾਇਦ ਸਦਾਚਾਰ ਲੇਖ। ਉਹ 'ਚ ਇੱਕ ਬੜੀ ਪਿਆਰੀ ਗੱਲ ਲਿਖੀ ਹੈ। ਕਹਿਣ ਲੱਗੇ ਇੱਕ ਬੰਦਾ ਆ ਕੇ ਸਾਡੇ ਘਰ, ਅਤੇ ਉਹ ਕਹਿਣ ਲੱਗਿਆ ਬਈ ਨੇੜੇ ਰਹਿੰਦਾ ਸੀ। ਉਹ ਕਹਿਣ ਲੱਗਿਆ ਵੀ ਬਾਬਾ ਜੀ ਆਏ ਨੇ ਅਤੇ ਮੈਂ ਚਾਹੁੰਦਾ ਵੀ ਤੁਸੀਂ ਗੁਣੀ ਗਿਆਨੀ ਹੋ, ਉਹ ਚਰਚਾ ਕਰੋ, ਥੋੜ੍ਹੀ ਬਹੁਤੀ ਵਿਚਾਰ ਕਰੋ। ਉਹ ਕਹਿੰਦੇ ਠੀਕ ਹੈ। ਉਹ ਆ ਕੇ ਜੀ ਬਾਬਾ ਜੀ ਬੈਠ ਕੇ, ਬਾਬਾ ਜੀ ਤੁਹਾਨੂੰ ਬੋਲੇ ਨਾ, ਬਾਕੀ ਨਾਲ ਦੇ ਚੇਲੇ ਬੋਲਣ ਲੱਗੇ ਬਾਬਾ ਜੀ ਐਵੇਂ ਨੇ, ਬਾਬਾ ਜੀ ਐਵੇਂ ਨੇ। ਜਿਵੇਂ ਆਪਾਂ ਅਕਸਰ ਦੇਖਦੇ ਵੀ ਗੁਣਾਂ ਦਾ ਗਾਇਨ ਸ਼ੁਰੂ ਹੋ ਜਾਂਦਾ। ਉਹਦੇ ਵਿੱਚੋਂ ਉਹਨੇ ਗੱਲ ਕੀਤੀ ਬਈ ਇੱਕ ਵਾਰੀ ਐਸਾ ਵੀ ਕਾਰਨ ਬਣਿਆ, ਬਾਬਾ ਜੀ ਇੰਨੀ ਕਰਨੀ ਵਾਲੇ ਨੇ, ਇਹਨਾਂ ਨੂੰ ਰੱਬ ਹੀ ਦਿਸਦਾ ਸਾਰੇ ਪਾਸੇ। ਇੱਕ ਦਿਨ ਐਸਾ ਹੋਇਆ ਵੀ ਪ੍ਰਸ਼ਾਦਾ ਛਕ ਰਹੇ ਸੀ, ਨਾਲ ਆ ਕੇ ਕੁੱਤਾ ਖਾਣ ਲੱਗ ਗਿਆ। ਦਿਨ ਬਿਲਕੁਲ ਬੁਰਾ ਨਾ ਮਨਾਇਆ, ਅਸੀਂ ਹਟਾਉਣ ਵੀ ਲੱਗੇ, ਉਹ ਕਹਿੰਦੇ ਨਹੀਂ ਰੱਬ ਦਾ ਹੀ ਰੂਪ ਹੈ। ਪ੍ਰੋਫੈਸਰ ਸਾਹਿਬ ਸਿੰਘ ਕਹਿਣ ਲੱਗੇ, ਕਹਿੰਦੇ ਮੇਰੇ 'ਤੇ ਬੜਾ ਅਸਰ ਹੋਇਆ। ਮੈਂ ਆਖੇ ਬਾਬਾ ਬਹੁਤ ਵਧੀਆ ਗੱਲ ਹੈ, ਇਹ ਤਾਂ ਗੁਣ ਮਿਲਦੇ ਨਹੀਂ ਕਿਧਰੇ, ਇਹ ਤਾਂ ਬਹੁਤ ਵਧੀਆ ਗੱਲ ਹੈ। ਤੁਸੀਂ ਇੱਕ ਕੰਮ ਕਰੋ, ਇਹ ਸਾਡੇ ਦਫ਼ਤਰ ਵਿੱਚ ਨਾ ਇੱਕ ਬੰਦਾ ਝਾੜੂ ਮਾਰਦਾ, ਸਫਾਈਆਂ ਕਰਦਾ, ਅਤੇ ਅੱਜ ਇਹ ਕੰਮ ਕਰਨੇ ਆਪਾਂ ਕੁੱਤੇ ਦੀ ਤਾਂ ਗੱਲ ਛੱਡੋ, ਚਲੋ ਤਾਂ ਇਨਸਾਨ ਹੈ ਨਾ, ਆਪਾਂ ਨੂੰ ਬਰਾਬਰ ਦਾ। ਆਪਾਂ ਪ੍ਰਸ਼ਾਦਾ ਛਕਾਉਣੇ, ਤੁਸੀਂ ਇਕੱਠੇ ਹੀ ਛਕ ਲਓ। ਮੈਂ ਇਹ ਵੀ ਨਹੀਂ ਕਹਿੰਦਾ ਵੀ ਇੱਕ ਥਾਲੀ 'ਚ ਛਕੇ ਬਰਾਬਰ ਬੈਠ ਕੇ ਛਕ ਲਓ। ਉਹ ਕਹਿੰਦੇ ਬਾਬਾ ਜੀ ਨੂੰ ਤੁਸੀਂ ਐਵੇਂ ਕਿਵੇਂ ਬੋਲ ਸਕਦੇ? ਕਹਿੰਦੇ ਬਸ ਫਿਰ ਇਹੀ ਅੰਤਰ ਹੈ ਦੁਨੀਆ ਨੂੰ ਭਟਕਣਾ ਵਿੱਚ ਪਾਉਣ ਦਾ। ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਿਹਾ ਭਰਪੂਰੇ। ਅੰਤਰ ਬਾਹਰ, ਫਿਰ ਪੜੋ, ਅੰਤਰ ਬਾਹਰ ਹਰ ਪ੍ਰਭ ਏਕੋ। ਅੰਤਰ ਬਾਹਰ ਹਰ ਪ੍ਰਭ ਏਕੋ। ਅੰਦਰ ਵੀ ਘਰ ਦੇ ਉਹੀ ਹੈ, ਬਾਹਰ ਵੀ ਉਹੀ ਹੈ। ਜਿਹਨੇ ਆਪਣੇ ਘਰ 'ਚ ਦੇਖ ਲਿਆ, ਉਹ ਕਦੋਂ ਕਹੇਗੀ ਵੀ ਮਾਂ ਮੈਂ ਤੈਨੂੰ ਰੋਟੀ ਪਕਾ ਕੇ ਨਹੀਂ ਦੇਣੀ? ਉਹ ਕਦੋਂ ਕਹੇਗੀ ਵੀ ਮਾਂ ਮੈਂ ਆਪਣੇ ਇਹਨਾਂ ਮਾਪਿਆਂ ਨੂੰ ਬਿਰਧ ਆਸ਼ਰਮ 'ਚ ਛੱਡ ਕੇ ਆਉਣਾ? ਉਹ ਤਾਂ ਕਹੇਗੀ ਨਹੀਂ। ਅੰਤਰ ਬਾਹਰ ਹਰ ਪ੍ਰਭ ਏਕੋ। ਮੈਨੂੰ ਇਹਨਾਂ 'ਚੋਂ ਰੱਬ ਦਿਸਦਾ ਹੈ, ਮੈਨੂੰ ਤਾਂ ਇਹਨਾਂ 'ਚ ਪਿਆਰ ਲੱਗਦਾ, ਮੈਨੂੰ ਤਾਂ ਜੀ ਕਰਦਾ ਮੈਂ ਆਪਣੀ ਮਾਂ ਦੇ ਹੱਥ ਦੀ ਸੇਵਾ ਕਰਕੇ ਉਹਦੀਆਂ ਲੱਤਾਂ ਕੁੱਟਾਂ। ਬੁਢਾਪਾ ਉਹਨੇ ਜਵਾਨੀ ਮੇਰੇ ਲੇਖੇ ਲਾਤੀ ਹੈ। ਮੈਂ ਆਪਣੇ ਪਿਓ ਦੀ ਸੇਵਾ ਕਰਾਂ, ਮੈਂ ਆਪਣੇ ਭਰਾ ਦੀ ਸੇਵਾ ਕਰਾਂ, ਮੈਂ ਘਰ ਪਰਿਵਾਰ ਦੀ ਸੇਵਾ ਕਰਾਂ, ਵਧੀਆ ਵਧੀਆ ਚੀਜ਼ਾਂ ਬਣਾ ਕੇ ਉਹਨੂੰ ਖਵਾਵਾਂ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਹਰ ਜਨ ਸਾਰਿਆਂ ਨਾਲ ਮਿਲ ਕੇ ਉਹਨੇ ਤਾਂ ਘਰ ਆਪਣਾ ਧਰਮਸ਼ਾਲਾ ਵਰਗਾ ਬਣਾ ਲਿਆ। ਹਰ ਰੋਜ਼ ਆਪਣੇ ਕੋਲ ਬੈਠ ਕੇ
ਰੱਬ ਦੇ ਗੁਣ ਗਾਉਂਦੀ ਹੈ, ਪਰਮੇਸ਼ਰ ਦੇ ਗੁਣ ਗਾਉਂਦੀ ਹੈ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ, ਜਨ ਨਾਨਕ ਦੂਜੀ ਲਾਮ ਚਲਾਈ। ਇਹ ਦੂਜੀ ਲਾਮ ਹੈ, ਦੂਜੀ ਜ਼ਿੰਮੇਵਾਰੀ ਦਾ ਅਹਿਸਾਸ ਹੈ ਵੀ ਤੂੰ ਜੀਵਨ ਇਵੇਂ ਦਾ ਗੁਜ਼ਾਰਨਾ ਹੈ। ਜਨ ਨਾਨਕ ਦੂਜੀ ਲਾਮ ਚਲਾਈ, ਅਨਹਦ ਸ਼ਬਦ ਬਜਾਏ। ਹੁਣ ਇੱਥੇ ਵੀ ਰੁਕਣਾ ਹੈ। ਮੈਂ ਵੈਸੇ ਕੱਲ੍ਹ ਮੈਂ ਕੋਸ਼ਿਸ਼ ਕੀਤੀ ਸੀ ਵੀ ਦੋ ਚੀਜ਼ਾਂ ਬਰਾਬਰ ਸਾਂਝ ਪਾਵਾਂ, ਇੱਕ ਅਧਿਆਤਮਕ ਪੱਖ ਲਾਵਾਂ ਦਾ, ਇੱਕ ਸੰਸਾਰਕ ਪੱਖ। ਪਰ ਮੈਨੂੰ ਉਹ ਕਈ ਪ੍ਰੇਮੀਆਂ ਵੱਲੋਂ ਪਤਾ ਲੱਗਿਆ ਵੀ ਅਸੀਂ ਉਲਝ ਜਾਂਦੇ, ਨਾ ਇੱਧਰਲਾ ਸਮਝ ਲੱਗਦਾ ਨਾ ਇੱਧਰਲਾ ਸਮਝ ਲੱਗਦਾ। ਅੱਜ ਮੈਂ ਅਧਿਆਤਮਕ ਪੱਖ ਤੁਹਾਡੇ ਨਾਲ ਸਾਂਝਾ ਕੀਤਾ। ਥੋੜ੍ਹੇ ਜਿਹੇ ਵਕਤ ਵਿੱਚ ਮੈਂ ਦੁਨਿਆਵੀ ਪੱਖ ਵੀ ਸਾਂਝਾ ਕਰਨਾ, ਪਰ ਮੈਂ ਆਹ ਪੰਕਤੀ ਦੇ ਅਰਥ ਕਰਨੇ ਨਹੀਂ ਪਹਿਲਾਂ। ਜਨ ਨਾਨਕ ਦੂਜੀ ਲਾਮ ਚਲਾਈ, ਅਨਹਦ ਸ਼ਬਦ ਬਚਾਏ। ਇਹਨੂੰ ਸਮਝ ਲੈਣਾ ਬੜੀ ਤਵੱਜੋ ਦੇ ਕੇ। ਤੁਹਾਨੂੰ ਕਿਸੇ ਨੂੰ ਵੀ ਵਕਤ ਮਿਲਿਆ, ਡਾਕਟਰ ਤਾਰਨ ਸਿੰਘ ਦੀ ਕਿਤਾਬ ਲਿਖੀ, ਬੜੀ ਮਿਹਨਤ ਕਰਕੇ ਲਿਖੀ ਹੋਈ ਹੈ। ਉਸ ਕਿਤਾਬ ਦਾ ਨਾਂ ਹੈ ਵਿਆਖਿਆ ਪ੍ਰਣਾਲੀਆਂ। ਕਈ ਕਿਤਾਬਾਂ ਪੜ੍ਹਨੀਆਂ ਔਖੀਆਂ ਨੇ ਕਿਉਂਕਿ ਉਹਦੇ ਵਿੱਚ ਗਿਆਨ ਇਹੋ ਜਿਹਾ ਹੁੰਦਾ ਹੈ ਵੀ ਜਿਹੜਾ ਬੰਦੇ ਦਾ ਸਿਰ ਦੁਖਣ ਲਾ ਦਿੰਦਾ। ਪਰ ਇਹਨੂੰ ਤੁਸੀਂ ਤਵੱਜੋ ਦੇ ਕੇ ਸਮਝਿਓ। ਵਿਆਖਿਆ ਪ੍ਰਣਾਲੀਆਂ, ਕਿਵੇਂ ਕਿਵੇਂ ਵਿਆਖਿਆ ਹੁੰਦੀ ਗਈ, ਹੁਣ ਸਮਝਣਾ ਇਸ ਗੱਲ ਨੂੰ। ਤੁਸੀਂ ਜਿਹਦੇ ਨਾਲ ਵੀ ਵਿਚਾਰ ਚਰਚਾ ਕਰੋਗੇ, ਮੰਨ ਲਓ ਵੀ ਮੈਂ ਉਹੀ ਗੱਲ ਕਿਸੇ ਡਾਕਟਰ ਨਾਲ ਸਾਂਝੀ ਕਰ ਰਿਹਾ, ਗੱਲ ਉਹੀ ਹੈ, ਡਾਕਟਰ ਆਪਣੇ ਕਿੱਤੇ 'ਚੋਂ ਮੈਨੂੰ ਉਦਾਹਰਨਾਂ ਦੇਗਾ। ਗੱਲ ਉਹੀ ਹੈ, ਉਹੀ ਗੱਲ ਮੈਂ ਜਾ ਕੇ ਕਿਸੇ ਕਿਸਾਨ ਨਾਲ ਸਾਂਝੀ ਕਰਨ ਲੱਗ ਗਿਆ, ਜ਼ਿਮੀਂਦਾਰ ਨਾਲ ਸਾਂਝੀ ਕਰਨ ਲੱਗ ਗਿਆ। ਹੁਣ ਗੱਲ ਉਹੀ ਹੈ, ਉਹ ਜ਼ਿਮੀਂਦਾਰ ਆਪਣੀ ਉਦਾਹਰਨਾਂ ਦਿੰਦਾ, ਉਹ ਖੇਤੀ 'ਚੋਂ ਦੇਗਾ, ਉਹਨੂੰ ਡਾਕਟਰੀ ਨਾਲ ਕੋਈ ਵਾਸਤਾ ਹੀ ਨਹੀਂ, ਡਾਕਟਰ ਨੂੰ ਖੇਤੀ ਨਾਲ ਕੋਈ ਵਾਸਤਾ ਨਹੀਂ। ਗੱਲ ਇੱਕੋ ਹੀ ਹੈ, ਉਦਾਹਰਨਾਂ ਆਪੋ ਆਪਣੀਆਂ ਨੇ। ਇਸੇ ਤਰ੍ਹਾਂ ਤੁਸੀਂ 10 ਵੀ ਹੋਰ ਲਾ ਸਕਦੇ ਹੋ। ਗੱਲ ਉਹੀ ਹੈ, ਦੁਕਾਨਦਾਰ ਕੋਲ ਚਲਾ ਗਿਆ, ਉਹ ਆਪਣੀ ਉਦਾਹਰਨਾਂ ਦੇਗਾ ਵੀ ਮੈਂ ਇਵੇਂ ਸਮਾਨ ਲਿਆਉਣਾ, ਐਵੇਂ ਵੇਚਦਾ, ਐਵੇਂ ਧੋਖਾ ਹੋ ਜਾਂਦਾ, ਐਵੇਂ ਬਚਾਅ ਹੋ ਜਾਂਦਾ, ਉਹ ਆਪਣਾ ਤਜਰਬਾ ਦੱਸੇਗਾ। ਗੱਲ ਇੱਕੋ ਹੀ ਹੈ। ਹੁਣ ਗੁਰੂ ਜੀ ਨੇ ਰੱਬ ਨਾਲ ਜੁੜਨ ਦੀ ਗੱਲ ਤਾਂ ਇੱਕੋ ਹੀ ਕੀਤੀ ਹੈ। ਗੱਲ ਇੱਕ ਹੈ, ਗੱਲ ਦੋ ਨਹੀਂ ਹੈ, ਗੱਲ ਇੱਕੋ ਹੀ ਹੈ। ਇਹੋ ਹੀ ਗੱਲ ਜਦੋਂ ਕਿਸੇ ਬ੍ਰਾਹਮਣ ਨਾਲ ਕਰਦੇ ਨੇ, ਅਤੇ ਹੁਣ ਉਹਦੇ ਕੋਲ ਤਾਂ ਸਿਮਰਤ ਸ਼ਾਸਤਰ ਪੜ੍ਹੇ ਹੋਏ ਨੇ, ਉਹਨੂੰ ਵੀ ਉਹ ਉਦਾਹਰਨਾਂ ਦਿੰਦਾ ਸਿਮਰਤ ਸ਼ਾਸਤਰ ਦੀਆਂ। ਗੱਲ ਨਾਮ ਦੀ ਸੀ ਸਾਰੀ। ਇਵੇਂ ਗੁਰੂ ਜੀ ਗਏ ਜੋਗੀਆਂ ਕੋਲ, ਗੱਲ ਤਾਂ ਉਹਨਾਂ ਕੋਲ ਨਾਮ ਦੀ ਕਰਨੀ ਸੀ। ਹੁਣ ਜੋਗੀ ਨੇ ਜਿਹੜੇ, ਉਹ ਜੋਗ ਮਤ ਦੀਆਂ ਉਦਾਹਰਨਾਂ ਦਿੰਦੇ ਨੇ। ਜਿੱਥੇ ਮੈਂ ਰੁਕਣਾ ਚਾਹੁੰਦਾ ਉਹ ਆਹ ਹੈ, ਹੁਣ ਜੋਗੀਆਂ ਨੇ ਦਿੱਤੀ ਆਪਣੀਆਂ ਉਦਾਹਰਨਾਂ, ਜੋਗ ਮਤ ਦੀਆਂ ਸ਼ਬਦਾਵਲੀ ਉਹਨਾਂ ਨੇ ਦਿੱਤੀ, ਅਸੀਂ ਉਸੇ ਸ਼ਬਦਾਵਲੀ ਨੂੰ ਪਕੜ ਕੇ ਤੁਰ ਪਏ ਵੀ ਗੁਰੂ ਗ੍ਰੰਥ ਸਾਹਿਬ 'ਚ ਤਾਂ ਐਵੇਂ ਲਿਖਿਆ ਹੋਇਆ। ਉਹ ਇਹ ਤਾਂ ਉਦਾਹਰਨਾਂ ਨੇ ਮਨਾ, ਸਮਝਣੀ ਤਾਂ ਬੇਸ ਦੀ ਗੱਲ ਸੀ ਭਈ ਅਸਲ ਗੁਰੂ ਨਾਨਕ ਸਾਹਿਬ ਤੇ ਉਹਨਾਂ ਜੋਗੀਆਂ 'ਚ ਚਰਚਾ ਕੀ ਹੋਈ ਹੈ। ਹੁਣ ਇਹ ਜਿਹੜੇ ਜੋਗੀਆਂ ਦੇ ਸ਼ਬਦ ਨੇ ਨਾ, ਭਈ ਤੁਸੀਂ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਬੈਠੋ, ਹਿਰਦੇ ਦੇ ਵਿੱਚ ਕਿੱਥੇ ਜਾ ਕੇ ਤੁਹਾਡੀ ਧੁੰਨੀ ਵੱਜਣੀ ਹੈ, ਧਿਆਨ ਕਿੱਥੇ, ਇਹ ਤਾਂ ਉਹ ਦੱਸ ਰਹੇ ਨੇ ਆਪਣੀਆਂ ਗੱਲਾਂ। ਇਹ ਤਾਂ ਉਹ ਦੱਸ ਰਹੇ ਨੇ ਆਪਣੀਆਂ ਗੱਲਾਂ, ਉਹ ਆਪਣਾ ਤਜਰਬਾ ਸਾਂਝਾ ਕਰ ਰਹੇ ਗੁਰੂ ਨਾਨਕ ਸਾਹਿਬ ਨਾਲ। ਹੁਣ ਇਸੇ ਤਰ੍ਹਾਂ ਅਸੀਂ ਦਸਮ ਦੁਆਰ ਵਿੱਚ ਉਲਝੇ ਪਏ ਹਾਂ, ਇਸੇ ਤਰ੍ਹਾਂ ਅਸੀਂ ਬਾਕੀ ਕਿਰਿਆ ਵਿੱਚ ਉਲਝੇ ਪਏ ਹਾਂ, ਇਸੇ ਤਰ੍ਹਾਂ ਅਨਹਦ ਨਾਦ ਵਿੱਚ ਉਲਝੇ ਪਏ ਹਾਂ। ਹੁਣ ਬਹੁਤਾਤ ਲੋਕ ਨੇ ਜਿਹੜੇ ਅਨਹਦ ਨਾਦ ਵਿੱਚ ਹੀ ਉਲਝੇ ਪਏ ਨੇ ਵੀ ਮੈਨੂੰ ਤਾਂ ਜੀ ਫਲਾਣੀ ਆਵਾਜ਼ ਸੁਣਦੀ, ਮੈਨੂੰ ਫਲਾਣੀ ਆਵਾਜ਼ ਸੁਣਦੀ। ਫਿਰ ਉੱਥੇ ਹੀ ਗੱਲ ਹੈ, ਆਵਾਜ਼ ਇਵੇਂ ਦੀ ਤਾਂ ਆਏਗੀ ਜੇ ਰੱਬ ਕਿਸੇ ਆਕਾਰ ਵਿੱਚ ਹੋਏਗਾ। ਬਿਨਾਂ ਆਕਾਰ ਤੋਂ ਤੁਸੀਂ ਆਵਾਜ਼ ਪੈਦਾ ਕਰਕੇ ਦਿਖਾਓ, ਕੋਈ ਵੀ ਆਵਾਜ਼, ਦੋ ਆਕਾਰ ਹੀ ਟਕਰਾਉਂਦੇ ਨੇ ਤੇ ਆਵਾਜ਼ ਪੈਦਾ ਹੁੰਦੀ ਹੈ। ਜੇ ਆਕਾਰ ਹੀ ਨਹੀਂ ਹੈ ਰੱਬ ਦਾ ਕੋਈ, ਤੇ ਫਿਰ ਆਵਾਜ਼ ਕਿੱਥੋਂ ਆ ਗਈ? ਨਹੀਂ, ਗੱਲ ਕੀ ਸੀ? ਗੱਲ ਇਹ ਸੀ ਬਈ ਹਰ ਜਨ ਨਾਨਕ ਦੂਜੀ ਲਾਮ ਚਲਾਈ, ਅਨਹਦ
ਸ਼ਬਦ ਬਜਾਏ ਮੇਰੇ ਅੰਦਰ ਗੁਰੂ ਦਾ ਉਪਦੇਸ਼ ਹਰ ਵਕਤ ਵੱਜਣ ਲੱਗ ਪਿਆ। ਮਨਾ ਆ ਕਰਨਾ ਹੈ, ਆ ਨਹੀਂ ਕਰਨਾ, ਆ ਕਰਨਾ ਹੈ, ਆ ਨਹੀਂ ਕਰਨਾ, ਤੈਨੂੰ ਇਵੇਂ ਕਰਨਾ ਚਾਹੀਦਾ, ਤੈਨੂੰ ਇਵੇਂ ਨਹੀਂ ਕਰਨਾ ਚਾਹੀਦਾ। ਉਹ ਸ਼ਬਦ ਨਿਰੰਤਰ ਵੱਜਦਾ ਹੈ। ਇਹ ਨਹੀਂ ਵੀ ਮੈਂ ਜਪਜੀ ਸਾਹਿਬ ਪੜ੍ਹ ਲਿਆ ਅਤੇ ਉਦੋਂ ਤਾਂ ਮੇਰੇ 'ਤੇ ਜਪਜੀ ਸਾਹਿਬ ਦਾ ਅਸਰ ਹੈ, 5 ਮਿੰਟਾਂ ਬਾਅਦ ਮੈਂ ਉਵੇਂ ਦਾ ਹਰਨਾਕਸ਼ ਫੇਰ ਬਣ ਗਿਆ। ਇਵੇਂ ਨਹੀਂ, ਗੁਰੂ ਦਾ ਸ਼ਬਦ ਹਰ ਵਕਤ ਹੁਣ ਮੇਰੇ ਅੰਦਰ ਵੱਜਣ ਲੱਗ ਪਿਆ। ਇਹ ਅਨਹਦ ਸ਼ਬਦ ਹੈ। ਅਨਹਦ ਦਾ ਮਤਲਬ ਹੁੰਦਾ ਜਿਹੜਾ ਬਿਨਾਂ ਬਜਾਇਆਂ ਵੱਜਦਾ। ਹੁਣ ਮੈਂ ਜਪਜੀ ਸਾਹਿਬ ਪੜ੍ਹਦਾ ਨਹੀਂ, ਪਰ ਮੇਰੇ ਅੰਦਰ ਵੱਜਦੀ ਹੈ ਜਪਜੀ ਸਾਹਿਬ ਵੀ। ਗੁਰੂ ਸਾਹਿਬ ਤਾਂ ਕਹਿੰਦੇ ਸੀ ਆ ਸੁਣ ਤੂੰ, ਗੁਰੂ ਸਾਹਿਬ ਕਹਿੰਦੇ ਸੀ ਮੈਂ ਮੰਨ ਤੂੰ, ਗੁਰੂ ਸਾਹਿਬ ਕਹਿੰਦੇ ਸੀ ਮੈਂ ਕੂੜ ਦੀ ਦੁਨੀਆ ਨੂੰ ਛੱਡ ਤੂੰ, ਗੁਰੂ ਸਾਹਿਬ ਕਹਿੰਦੇ ਸੀ ਮੈਂ ਕੂੜ ਦੀ ਪਾਲ 'ਚੋਂ ਨਿਕਲ ਤੂੰ, ਇਵੇਂ ਤੂੰ ਸਚਿਆਰਾ ਬਣ। ਹੁਣ ਉਹ ਗੱਲਾਂ ਮੇਰੇ ਅੰਦਰ ਵੱਜਦੀਆਂ ਨੇ। ਮੈਂ 2-4 ਮਿੰਟ ਲੈ ਕੇ ਦੂਜਾ ਪੱਖ ਵੀ ਸਾਂਝਾ ਕਰਾਂ, ਫਿਰ ਆਪਾਂ ਸਮਾਪਤੀ ਕਰੀਏ, ਸਮਾਂ ਹੋ ਚੱਲਿਆ। ਦੂਜੀ ਲਾਮ ਦਾ ਅਰਥ ਸੀ ਸਾਹਿਬ ਕਿਰਪਾ ਕਰਦੇ ਨੇ ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਇਹ ਦੁਨਿਆਵੀ ਪੱਖ ਹੋਣਾ। ਗੁਰੂ ਜੀ ਕਹਿਣ ਲੱਗੇ ਬੱਚਿਓ ਤੁਸੀਂ ਅੱਜ ਗੁਰੂ ਚਰਨਾਂ ਵਿੱਚ ਆਨੰਦ ਕਾਰਜ ਕਰਾਉਣ ਲੱਗੇ ਹੋ ਨਾ, ਅਤੇ ਤੁਹਾਨੂੰ ਹਰ ਤਰ੍ਹਾਂ ਦੀ ਗਾਈਡੈਂਸ ਦੇਣ ਵਾਸਤੇ ਗੁਰੂ ਤੁਹਾਡੇ ਕੋਲ ਹੈ। ਤੁਸੀਂ ਕੋਈ ਗੱਲ ਪੁੱਛਣੀ ਹੈ ਉਹ ਗੁਰੂ ਨੂੰ ਪੁੱਛਿਓ। ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ, ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਹੁਣ ਜਦੋਂ ਗੁਰੂ ਮਿਲ ਗਿਆ ਅਤੇ ਮਨ ਵਿੱਚੋਂ ਡਰ ਖਤਮ ਹੋ ਜਾਣਾ, ਕਿਉਂਕਿ ਗੁਰੂ ਦੇ ਅਨੁਸਾਰ ਮੈਂ ਸੱਚਾਈ ਕਰ ਰਿਹਾ। ਸੱਚੀ ਧੀ ਬਣ ਗਈ, ਸੱਚਾ ਪੁੱਤ ਬਣ ਗਿਆ, ਸੱਚੀ ਮਾਂ ਬਣ ਗਈ, ਸੱਚੀ ਰੋਟੀ ਪ੍ਰਸ਼ਾਦਾ ਬਣਦਾ, ਕੋਈ ਬੇਈਮਾਨਾ ਨਹੀਂ। ਉਹ ਧੀ ਕਹਿੰਦੀ ਹੈ ਭਈ ਦੇਖੋ ਜੀ ਘਰ 'ਚ ਜਿਵੇਂ ਮਰਜ਼ੀ ਕਮਾਈ ਕਰਕੇ ਲਿਆਇਓ, ਪਰ ਬੇਈਮਾਨੇ ਵਾਲੀ ਨਾ ਲਿਆਇਓ, ਕਿਉਂਕਿ ਹੁਣ ਸਤਿਗੁਰੂ ਨਾਲ ਹੈ। ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ, ਨਿਰਭਉ ਭੈ ਮਨ ਕੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਹੁਣ ਘਰ 'ਚ ਹਉਮੈ ਕਿਸੇ ਦੀ ਵੀ ਨਹੀਂ। ਨਾ ਪਿਓ ਕਹਿੰਦਾ ਮੇਰੀ ਸੁਣੋ, ਨਾ ਮਾਂ ਕਹਿੰਦੀ ਮੇਰੀ ਸੁਣੋ, ਨਾ ਸੱਸ ਕਹਿੰਦੀ ਮੇਰੀ ਸੁਣੋ। ਉਹ ਕਹਿੰਦੇ ਇਕੱਠੇ ਬੈਠ ਕੇ ਸਲਾਹ ਕਰ ਲੈਂਦੇ। ਅੰਦਰੋਂ ਹਉਮੈ ਖਤਮ ਹੀ ਹੋ ਗਈ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ, ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਿਹਾ ਭਰਪੂਰੇ। ਉਹਨਾਂ ਨੂੰ ਇੱਕ ਦੂਜੇ ਵਿੱਚ ਵੀ ਰੱਬ ਦਿਸਦਾ, ਇੱਕ ਦੂਜੇ 'ਚ ਵੀ ਗੁਰੂ ਦਿਸਦਾ। ਆਪਣੇ ਘਰ ਪਰਿਵਾਰ ਵਿੱਚ ਰਹਿੰਦੇ ਹੋਏ ਉਹਨਾਂ ਦੇ ਰਿਸ਼ਤੇ ਕਿੱਡੇ ਨਿੱਘੇ ਹੋਣਗੇ, ਉਹਨਾਂ ਦੇ ਰਿਸ਼ਤਿਆਂ 'ਚ ਕਿੱਡਾ ਸਵਰਗ ਹੋਵੇਗਾ ਜਦੋਂ ਕਿਸੇ ਨਾਲ ਕਿਸੇ ਦੀ ਈਰਖਾ ਹੈ ਹੀ ਨਹੀਂ। ਪਤਾ ਲੱਗ ਗਿਆ ਵੀ ਇੱਥੇ ਹੀ ਰਹਿਣਾ, ਇੱਥੇ ਹੀ ਵਸਣਾ ਹੈ। ਜਿਹੜੇ ਵੀ ਕੋਈ ਉਤਰਾ ਚੜ੍ਹਾਅ ਜੀਵਨ ਵਿੱਚ ਆਉਂਦਾ, ਗਿਲਾ ਸ਼ਿਕਵਾ ਹੁੰਦਾ, ਹੋਣਾ ਚਾਹੀਦਾ। ਇਹ ਨਹੀਂ ਵੀ ਅਸੀਂ ਮੁਰਦਾ ਹੈ। ਸੋਹਣ ਸਿੰਘ ਸੀਤਲ ਨੇ ਇੱਕ ਬੜੀ ਪਿਆਰੀ ਗੱਲ ਲਿਖੀ ਸੀ, ਕਹਿੰਦੇ ਜਿੱਥੇ ਟਕਰਾਅ ਨਹੀਂ ਹੁੰਦਾ ਉੱਥੇ ਮੁਰਦੇ ਹੀ ਹੁੰਦੇ ਨੇ। ਸੋਚ ਦਾ ਟਕਰਾਅ ਹੋਣਾ ਵੀ ਜ਼ਰੂਰੀ ਹੈ। ਹਰ ਬੰਦੇ ਦੀ ਆਪਣੀ ਸੋਚ ਹੈ, ਪਰ ਸੋਚ ਦੇ ਟਕਰਾਅ ਵਿੱਚੋਂ ਲੱਭੇ ਤਾਂ ਸਹੀ ਨਾ ਕੁਛ। ਇੱਥੇ ਹੁਣ ਪਰਿਵਾਰ ਦੀ ਇੱਕ ਬਿਰਤੀ ਬਣ ਗਈ, ਇੱਕ ਦੂਜੇ ਨੂੰ ਨੀਵਾਂ ਨਹੀਂ ਦਿਖਾਉਣਾ, ਉਹਦੇ 'ਚ ਵੀ ਰੱਬ ਵਸਦਾ ਹੈ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖਿਆ ਰਾਮ ਹਦੂਰੇ, ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਿਹਾ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ। ਉਹ ਜਿੱਥੇ ਵੀ ਜਾਂਦੀ ਹੈ, ਧੀ ਬੱਚੀ ਕਿਧਰੇ ਵੀ ਜਾਂਦੀ ਹੈ, ਬਾਜ਼ਾਰਾਂ 'ਚ ਫਿਰੇ, ਕਿਤੇ ਫਿਰੇ, ਉਹਨੂੰ ਕੋਈ ਮੁਸ਼ਕਿਲ ਨਹੀਂ ਹੈ। ਉਹਨੂੰ ਪਤਾ ਮੇਰਾ ਕੰਤ ਸੁਹੇਲੜਾ ਮੇਰੀ ਉਡੀਕ ਕਰਦਾ, ਮੈਂ ਆਪਣਾ ਜੀਵਨ ਮੈਲਾ ਨਹੀਂ ਕਰਨਾ। ਲੱਖਾਂ ਲੋਕ ਫਿਰਦੇ, ਉਹਨਾਂ ਨੂੰ ਕੀ ਵਾਸਤਾ ਹੈ? ਉਹ ਬਾਹਰ ਵੀ ਆਪਣੇ ਪਤੀ ਨੂੰ ਚੇਤਾ ਰੱਖਦੀ ਹੈ, ਘਰ 'ਚ ਵੀ ਆਪਣੇ ਪਤੀ ਨੂੰ ਚੇਤਾ ਰੱਖਦੀ ਹੈ। ਇਹ ਦੁਨਿਆਵੀ ਪੱਖ ਹੈ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਮੰਗਲ ਦਾ ਅਰਥ ਹੁੰਦਾ ਖੁਸ਼ੀਆਂ ਦੇ ਗੀਤ। ਉਹ ਨਿੰਦਾ ਉਸਤਤ ਨਹੀਂ ਕਰਦੀਆਂ, ਇੱਕ ਦੂਜੇ ਦੀ ਇਕੱਠੀ ਹੋ ਕੇ ਰੱਬ ਦੇ ਗੁਣ ਗਾਉਂਦੀਆਂ ਨੇ। ਜਨ ਨਾਨਕ ਦੂਜੀ ਲਾਮ ਚਲਾਈ, ਅਨਹਦ ਸ਼ਬਦ ਬਜਾਏ। ਉਹਨਾਂ ਦੇ ਘਰ ਵਿੱਚ ਜੀਵਨ ਵਿੱਚ ਰੱਬੀ ਗੁਣਾਂ ਦਾ ਪ੍ਰਤਾਪ ਵਰਤਦਾ। ਉੱਥੇ ਉਹ ਮਾਲਕ ਦੇ ਗੁਣਾਂ ਨੂੰ ਗਾ ਕੇ ਆਪਣੇ ਜੀਵਨ ਦਾ ਆਨੰਦ ਮਾਣਦੇ ਨੇ। ਆਓ ਪਿਆਰ ਵਾਲਿਓ, ਬਾਕੀ ਤਾਂ ਵਕਤ ਆਪਾਂ ਜਦੋਂ ਕਿਸੇ ਦਾ ਵੀ ਆਨੰਦ ਕਾਰਜ ਹੁੰਦਾ ਹੈ ਅਤੇ ਉਦੋਂ ਬਹੁਤ ਕਾਹਲੀ ਕੀਤੀ ਹੁੰਦੀ ਹੈ, ਪਰ ਇਹਨਾਂ ਲਾਵਾਂ ਦਾ ਆਪਾਂ ਇਵੇਂ ਸਹਿਜ ਨਾਲ ਸਾਰਾ ਅਰਥ ਸਮਝ ਸਕਦੇ ਹਾਂ। ਅਤੇ ਸਿੱਖ ਦਾ ਜੀਵਨ ਅਤੇ ਗੁਰਬਾਣੀ ਦਾ ਉਪਦੇਸ਼ ਦੋ ਪੱਖੋਂ ਵੱਖਰੇ ਨਹੀਂ ਹੋਣੇ ਚਾਹੀਦੇ। ਜਿਹੋ ਜਿਹਾ ਗੁਰੂ ਦਾ ਉਪਦੇਸ਼ ਹੈ
ਉਹ ਜਿਹਾ ਸਿੱਖ ਦਾ ਜੀਵਨ ਵੀ ਹੋਵੇ। ਅਸੀਂ ਕਿੰਨੇ ਕੁ ਕਾਮਯਾਬ ਹੁੰਦੇ ਹਾਂ, ਉਨੀ ਕੁ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਣੇ ਵੱਲੋਂ ਵੀ ਗੁਰੂ ਦੇ ਉਪਦੇਸ਼ ਅਤੇ ਮੇਰੇ ਵਿੱਚ ਜੀਵਨ ਵਿੱਚ ਕੋਈ ਅੰਤਰ ਨਾ ਹੋਵੇ। ਕਮ ਸੇ ਕਮ ਮੈਂ ਬਹੁਤ ਨੇੜੇ ਹੋ ਕੇ ਉਵੇਂ ਦਾ ਜੀਵਨ ਜਿਉ ਸਕਾਂ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਭੁੱਲਾਂ ਨਾ ਚਤਾਰਦੇ ਹੋਏ ਅਦਬ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਦੂਰੋਂ ਪਾਰੋਂ ਸੰਗਤਾਂ ਆਈਆਂ ਨੇ, ਸਾਰਿਆਂ ਦਾ ਹਾਰਦਿਕ ਧੰਨਵਾਦੀ ਹੈ ਜਿਨ੍ਹਾਂ ਨੇ ਬਹੁਤ ਪਿਆਰ ਬਖਸ਼ਿਸ਼ ਕੀਤਾ। ਗੁਰੂ ਕਿਰਪਾ ਕਰੇ ਸਾਡੀ ਸਾਰਿਆਂ ਦੀ ਭਾਵਨਾ ਗੁਰੂ ਚਰਨਾਂ ਨਾਲ ਜੁੜ ਕੇ ਜੀਵਨ ਦਾ ਲਾਹਾ ਲੈ ਸਕੀਏ। ਆਓ ਆਨੰਦ ਸਾਹਿਬ ਦੀ ਬਾਣੀ ਦਾ ਪਾਠ ਕਰੀਏ, ਫਿਰ ਅਗਲੇਰਾ ਪ੍ਰੋਗਰਾਮ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕੋ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਾਨੋ, ਮੇਰੀ ਦੁੱਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰਹਿ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ, ਸਾਚਾ ਨਾਮ ਮੇਰਾ ਆਧਾਰੂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹਿ ਨਾਨਕ ਤੈਸ ਕੋ ਆਚਿਤ ਕਰ ਅਨਹਦ ਬਾਜੀ। ਪਾਰ ਬ੍ਰਹਮ ਪ੍ਰਪਾਇਆ, ਉਤਰੀ ਸਗਲ ਵਿਸੂਰੀ। ਸੰਤ ਸਾਜਨ ਭਈ, ਸਰਸੀ ਪੂਰੀ ਗੁਰ ਤੇ ਜਾਣੀ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ, ਸੁਣ ਤੇ ਪੁਨੀਤ। ਕੋਈ ਨਾ ਜਾਣੈ ਤੁਮਰਾ ਅੰਤ ਉਚੇ, ਸਗਲ ਸਮਗਰੀ ਤੁਮਰਾ ਸੂਤਰ ਧਾਰੀ। ਤੁਮ ਤੇ ਹੋਏ ਸੋ ਆਗਿਆ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਤਿੰਨੀ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖਰਾਸ। ਤਾਕੋ ਬਿਗਨ ਨ ਕਉ ਲਾਗੈ ਜਾਕੀ, ਪ੍ਰਭ ਆਗਰ ਦਾਸ ਅਰਦਾਸ। ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੰਗ ਤੇ ਆਏ, ਫਿਰੰਗਤ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰ ਗੋਬਿੰਦ ਨਉ ਸਿਮਰਉ, ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੈ ਸਬਦ ਹੋ ਜਾਏ, ਤੇਗ ਬਹਾਦਰ ਸਿਮਰੈ ਕਰਨ ਹੁਨ ਦਿਆਵੈ। ਧਾਏ ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ।
ਦਸਾਂ ਪਾਤਸ਼ਾਹ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੇ। ਪੰਜ ਪਿਆਰਿਆਂ ਚਹੁ ਸਭ ਜਾਦਿਆਂ 40 ਮੁਕਤਿਆਂ ਹਟੀਆਂ ਜਪੀਆਂ ਤਪੀਆਂ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਤੇ ਗਵਾਏ ਦੇਖ ਕੇ ਅਨੰਡ ਕੀਤਾ ਦਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੇ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਹੇਤ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਤਨਿਆਰਿਆਂ ਨਾਲ ਚਰਾਏ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਤਨਾ ਸਦਕਵਾਨਾ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੇ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਧਰ ਕੇ ਬੋਲੋ ਜੇ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਰ ਸ਼ਿਆਰਿਆਇਤ ਦੇਖਤੇ ਫਤਿਹ ਬ੍ਰਤ ਕੀ ਪਹਿਜਰੀ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੇ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਭਰੋਸਾ ਦਾਨ ਵਿਸਾਹੂ ਦਾਨ ਦਾਨਾ ਸਰਦਾਨ ਨਾਮਦਾਨ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰਾ ਬੋਲੋ ਜੇ। ਸਿੱਖਾਂ ਦਾ ਮਰਣੀ ਵਾ ਬਤ ਉੱਚੀ ਮਤ ਪਤ ਦੇ ਰਾਖੇ ਆਪ ਵਾਹਿਗੁਰੂ ਅੰਤਰਜਾਮੀ। ਸਤਿਗੁਰੂ ਜੀ ਆਪਣੇ ਪੰਥ ਦੇ ਸਦਾ ਸਹਾਈ ਦਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਗੁਰਧਾਮ ਜਿਨ੍ਹਾਂ ਦੇ ਪਾਵਨ ਦਰਸ਼ਨ ਦਿਦਾਰਿਆਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ। ਖੁੱਲੇ ਦਰਸ਼ਨ ਸੇਵਾ ਸੰਭਾਲ ਦਾ ਦਾਨ ਖਾਲਸਾ ਪੰਥ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਬਾਣ ਸਤਿਗੁਰੂ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰੂ ਜੀਓ। ਆਪ ਜੀਆਂ ਦੇ ਬਖਸ਼ੇ ਉਦਮ ਸਦਕਾ ਆਪ ਦੀਆਂ ਸਮੁੱਚੀਆਂ ਗੁਰਸਿੱਖ ਸੰਗਤਾਂ ਨੇ ਸੁਗਤ ਆਪ ਜੀ ਦੀ ਹਜ਼ੂਰੀ ਅੰਦਰ ਸਤਿਗੁਰੂ ਜੀ ਸੰਧਿਆ ਸਮੇਂ ਦੇ ਦੀਵਾਨ ਸਜਾਏ ਹਨ। ਸੱਜਿਆਂ ਦੀਵਾਨਾਂ ਅੰਦਰ ਸ਼ਬਦ ਚੌਂਕੀ ਸੋਦਰ ਰਹਿਰਾ ਸਦੇ ਪਾਠ ਉਪਰੰਤ ਗੁਰਬਾਣੀ ਦਾ ਰਸ ਪਿੰਨਾ ਸ਼ਬਦ ਕੀਰਤਨ ਗਾਇਨ ਕੀਤਾ ਗਿਆ ਹੈ। ਜੀਵ ਦੇ ਗ੍ਰਸਤ ਜੀਵਨ ਵਾਸਤੇ ਸਤਿਗੁਰੂ ਜੀ 40 ਲੜੀ ਦੇ ਤਹਿਤ ਗੁਰਬਾਣੀ ਦੀ ਕਥਾ ਵਿਚਾਰਾਂ ਹੋਈਆਂ। ਗੁਰ ਇਤਿਹਾਸ ਦੀ ਕਥਾ ਵਿਚਾਰ ਹੋਈ ਹੈ। 6 ਪੌੜੀਆਂ ਅਨੰਸ ਦੇ ਪਾਠ ਹੋਏ। ਦਸਰਾ ਪਾਸੋਂ ਬਾਣੀ ਪੜ੍ਹਦੇ ਹਾਂ ਕੀਰਤਨ ਕਰਦੇ ਹਾਂ ਗੁਰਬਾਣੀ ਦੀ ਕਥਾ ਵਿਚਾਰ ਕਰਦੇ ਹਾਂ ਅਨੰਸ ਦੇ ਪਾਠ ਕਰਦੇ ਹਾਂ ਸੰਗਤਾਂ ਪਾਸੋਂ ਬਾਣੀ ਸਰਵਣ ਕਰਦਿਆਂ ਹੋਈਆਂ। ਬੇਅੰਤ ਭੁੱਲਾਂ ਚੁੱਕਾ ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੇ ਕੇ ਵਾਸਤੇ ਸ਼ੁੱਧ ਬਾਣੀ ਪੜ੍ਹਨ ਦਾ ਬਾਣੀ ਸਰਵਣ ਕਰਨ ਦਾ ਬਲ ਬਖਸ਼ਿਸ਼ ਕਰਨਾ ਬਾਣੀ ਦਾ ਭਾਵ ਸਮੂਹ ਆਈਆਂ ਗੁਰਸਿੱਖ ਸੰਗਤਾਂ ਦੇ ਹਿਰਦਿਆਂ ਮਨ ਅੰਦਰ ਵਸਾਉਣਾ ਭਾਵਨਾ ਪੂਰੀਆਂ ਕਰਨੀਆਂ ਦਰੋਂ ਕਰੋ ਨਾਮਦਾਨ ਭਰੋਸਾ ਦਾਨ ਗੁਰਸਿੱਖੀ ਦਾਨ ਬਖਸ਼ਿਸ਼ ਕਰਨਾ। ਜੋ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀਆਂ ਭਰੀਆਂ ਸੋਸ਼ਲ ਮੀਡੀਆ ਤੇ ਜਿਨ੍ਹਾਂ ਸੰਗਤਾਂ ਨੇ ਹਾਜ਼ਰੀਆਂ ਲਵਾਈਆਂ ਸਤਸੰਗਤ ਕੀਤੀ ਸਰਬੱਤ ਦੀਆਂ ਹਾਜ਼ਰੀਆਂ ਦਿਲ ਪ੍ਰਵਾਨ ਕਰਨੀਆਂ ਦਰੋਂ ਕਰੋ ਨਾਮਦਾਨ ਬਖਸ਼ਿਸ਼ ਕਰਨਾ। ਸਤਿਗੁਰੂ ਜੀਓ ਆਪਣੇ ਹੱਕ ਸੱਚ ਵਾਸਤੇ ਜੋ ਗੁਰ ਕੇ ਯੋਧੇ ਸੰਗਲਮੇ ਸਮੇਤ ਇੰਡੀਆ ਵਿਖੇ ਜੇਲ੍ਹਾਂ ਵਿੱਚ ਨਜ਼ਰਬੰਦ ਹਨ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ। ਤਿਨਾਂ ਸਿੰਘਾਂ ਦੀ ਪੱਕੀ ਰਿਹਾਈ ਵਾਸਤੇ ਸਿੰਘਾਂ ਦੀ ਚੜ੍ਹਦੀ ਕਲਾ ਵਾਸਤੇ ਆਪਦੇ ਪਾਵਨ ਚਰਨਾਂ 'ਚ ਅਰਦਾਸ ਦੀ ਕਿਰਪਾ ਕਰਨੀ। ਸਮੂਹ ਸਿੰਘਾਂ ਨੂੰ ਸਮੁੱਚੇ ਪੰਥ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਭੋਗਦੇ ਸਮੇਂ ਬਖਸ਼ਿਸ਼ ਕੀਤੀਆਂ ਦਾਤਾਂ ਵਿੱਚੋਂ ਆਪਦੀਆਂ ਸੰਗਤਾਂ ਵੱਲੋਂ ਪੰਚਮ ਕੜਾ ਪ੍ਰਸ਼ਾਦ ਦੀ ਦੇਖ ਸਦਕੇ ਹਾਜ਼ਰ ਹੈ। ਪ੍ਰਵਾਨ ਹੋਵੇ ਪ੍ਰਵਾਨ ਹੋਇਆ ਕੜਾ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਦਰਾਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ ਕਦਮ ਸਵਾਸ ਚੱਲੇ ਸਵਲੇ ਕਰਨੇ ਤਲਬਲ ਭੇਟਾਵਾਂ ਅੰਦਰ ਪ੍ਰਵਾਨ ਕਰਨੀਆਂ ਜੀ। ਕਰੋ ਕਿਰਪਾ ਬਖਸ਼ੋ ਪਾਵਨ ਹੁਕਮਨਾਮੇ ਸੰਗਤਾਂ ਨੂੰ ਅਸੀਸ ਬਖਸ਼ਿਸ਼ ਕਰੋ। ਸੁਖ ਹੋਵੇ ਨਾਮ ਚਿਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ ਪਈ ਅਕਾਲ ਕੀ ਤਬੈ ਚਲਾਇਓ ਸਭ ਸਿੱਖਣ ਕੋ ਹੁਕਮ ਹੈ ਗੁਰੂ
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲਬ ਚਾਹੈ ਖੋਜ ਸ਼ਬਦ ਮੈਂ, ਰਾਜ ਕਰੇਗਾ ਖਾਲਸਾ ਕੀ ਰਹਿਣਾ, ख्वार होए सब मिलेंगे बचे शरण जो, ख्वार होए सब मिलेंगे। बोले सौ निहाल। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਹੇ ਪ੍ਰਾਣਨਾਥ ਗੋਬਿੰਦ ਹੈ ਕਿਰਪਾ ਨਿਧਾਨ ਜਗਤ ਗੁਰੂ, ਹੇ ਸੰਸਾਰ ਤਾਪ ਹਰਨ ਹੈ ਕਰੁਣਾ ਮੈਂ ਸਭ ਦੁਖ ਹਰੋ, ਹੇ ਸਰਨ ਜੋਗ ਦਿਆਲ ਹੈ ਦੀਨਾਨਾਥ ਮਿਆ ਕਰੋ, ਸਰੀਰ ਸਵਸਥ ਖੀਣ ਸਮੈ ਸਿਮਰੰਤ ਨਾਨਕ, ਰਾਮ ਦਮੋਦਰ ਮਾਧਵ ਹੈ ਅੰਦਰ ਸੱਚਾ ਨੇਹ, ਲਾਇਆ ਪ੍ਰੀਤਮ ਆਪਣੈ ਤਨ ਮਨ ਹੋਏ ਨਿਹਾਲ, ਜਾ ਗੁਰ ਦੇਖਾ ਸਾਹਮਣੇ। ਧੰਨ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਿਲਾ ਪੰਜਵਾ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ, ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮਿਲੇ, ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ ਰਹਾਓ। ਨਾਰਾਇਣ ਪ੍ਰਾਣ ਅਧਾਰਾ, ਹਮ ਸੰਤ ਜਿਨਾਰੇ ਨਾਰਾ, ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ, ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਦ ਜੀ ਸੰਗ ਰਖਵਾਲਾ, ਹਰ ਦਿਨ ਰੈਨ ਕੀਰਤਨ ਗਾਈਐ, ਬਹੁੜ ਨਾ ਜੋਨੀ ਪਾਈਐ, ਜਿਸ ਦੇਵੈ ਪੁਰਖ ਵਿਦਾਤਾ, ਹਰ ਰਸ ਤਿਨ ਹੀ ਜਾਤਾ, ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ, ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਅੱਜ ਦੇ ਸ਼ਾਮਾਂ ਦੇ ਦੀਵਾਨਾਂ ਦੀ ਹੁਣ ਸਮਾਪਤੀ ਹੋਈ ਹੈ। ਬਹੁਤ ਬਹੁਤ ਧੰਨਵਾਦ ਹੈ ਸਤਿਕਾਰਯੋਗ ਗਿਆਨੀ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲਿਆਂ ਦਾ, ਜਿਨ੍ਹਾਂ ਨੇ ਪਿਛਲੇ ਦਿਨਾਂ ਤੋਂ ਲਗਾਤਾਰ ਚੱਲ ਰਹੀ ਲੜੀ ਦੇ ਵਿੱਚ ਅੱਜ ਸਾਨੂੰ ਦੂਜੀ ਲਾਮ ਦਾ ਪਾਠ, ਉਸ ਦਾ ਭਾਵ-ਅਰਥ, ਉਸ ਦੇ ਭਾਵ-ਅਰਥ ਦੇ ਨਾਲ ਨਾਲ ਉਸ ਦਾ ਦੁਨਿਆਵੀ ਪੱਖ ਸਾਡੇ ਸਾਹਮਣੇ ਰੱਖਿਆ ਹੈ। ਦੂਸਰੀ ਲਾਮ ਦੇ ਵਿੱਚ ਸੈਂਟਰਲ ਆਈਡੀਆ, ਸੈਂਟਰਲ ਜੋ ਰਿਜ਼ਲਟ ਆਪਾਂ ਕਹਿ ਦਿੰਦੇ ਹਾਂ, ਜੋ ਕੋਡਿੰਗ ਪ੍ਰੋਸੈਸ ਹੈ ਸਾਡਾ ਇਸ ਲਾਈਨ ਦਾ, ਉਸ ਵਿੱਚ ਸਤਿਗੁਰੂ ਜੀ ਨੇ ਸਾਨੂੰ ਇਸ ਲਾਮ ਦੇ ਰਾਹੀਂ ਜੋ ਗਿਆਨੀ ਜੀ ਨੇ ਸਰਵਣ ਕਰਵਾਇਆ ਹੈ ਕਿ
ਕਿਸ ਤਰ੍ਹਾਂ ਉਸ ਵਾਹਿਗੁਰੂ ਪ੍ਰਮਾਤਮਾ ਦੇ ਗੁਣਾਂ ਨੂੰ ਯਾਦ ਕਰਕੇ ਸਾਡੇ ਮਨ ਅੰਦਰ ਇੱਕ ਐਸਾ ਅਨਹਦ ਸ਼ਬਦ ਜਿਸ ਨੂੰ ਗਿਆਨੀ ਜੀ ਨੇ ਡਿਫਾਈਨ ਕੀਤਾ ਹੈ ਕਿ ਚੰਗੇ ਔਰ ਮਾੜੇ ਕਰਮਾਂ ਦਾ ਕੰਪੈਰੀਜ਼ਨ ਸਾਡੇ ਅੰਦਰ ਹਮੇਸ਼ਾ ਚੱਲਦਾ ਹੈ ਉਸ ਸਤਿਗੁਰੂ ਜੀ ਦੇ ਗੁਣਾਂ ਨੂੰ ਯਾਦ ਕਰਕੇ। ਸੋ ਇਹੋ ਜਿਹੇ ਉਪਦੇਸ਼ ਸਾਨੂੰ ਸਤਿਗੁਰੂ ਜੀ ਨੇ ਦਿੱਤੇ ਹਨ ਜੋ ਬਹੁਤ ਡੂੰਘਾਈ ਵਿੱਚ ਜਾ ਕੇ ਗਿਆਨੀ ਜੀ ਸਾਡੇ ਸਾਹਮਣੇ ਰੱਖ ਰਹੇ ਹਨ। ਸਤਿਗੁਰੂ ਜੀ ਕਿਰਪਾ ਕਰਨ ਸਾਡੇ ਸਾਰਿਆਂ 'ਤੇ, ਸਾਨੂੰ ਬਲ ਬਖਸ਼ਣ, ਜੋ ਅਸੀਂ ਗੁਰਬਾਣੀ ਦਾ ਅਸਲ ਸਿਧਾਂਤ ਉਹ ਅਸੀਂ ਗੁਰੂ ਘਰ ਤੋਂ ਲੈ ਕਰਕੇ ਜਾਈਏ ਔਰ ਇਸ ਸਿਧਾਂਤ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਡਾਪਟ ਕਰਕੇ ਅੱਗੇ ਵਧਣ ਦਾ ਯਤਨ ਕਰੀਏ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਸਤਿਕਾਰਯੋਗ ਵੀਰ ਦੂਰੋਂ ਨੇੜਿਓਂ ਚੱਲ ਕਰਕੇ ਬੇਕਰਸਫੀਲਡ ਤੋਂ, ਸੈਕਰਾਮੈਂਟੋ, ਲੈਥਰੋ, ਮੈਂਟੀਕਾ ਸਾਰੇ ਵੀਰ ਆਏ ਨੇ। ਸਾਰਿਆਂ ਨੂੰ ਜਿਉਂ ਆਇਆ ਹੈ, ਸਾਰਿਆਂ ਦਾ ਧੰਨਵਾਦ ਹੈ ਇੱਥੇ ਆਇਆਂ ਦਾ। ਸੋ ਕੱਲ੍ਹ ਨੂੰ ਗਿਆਨੀ ਜੀ ਦਾ ਸਮਾਂ ਹੋਏਗਾ 12 ਤੋਂ 1 ਜੋ ਲੜੀਵਾਰ ਕਥਾ ਚੱਲ ਰਹੀ ਹੈ, ਤੀਜੀ ਲਾਮ ਦਾ ਪਾਠ ਔਰ ਉਸ ਦੇ ਭਾਵਾਰਥ ਦੁਨਿਆਵੀ ਪੱਖ ਸਾਨੂੰ ਸਾਰੇ ਸਰਵਣ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਸਾਰਿਆਂ ਨੇ ਇਸੇ ਤਰ੍ਹਾਂ ਕੱਲ੍ਹ ਨੂੰ ਹੋਮ ਹਮਾ ਕੇ ਹਫ਼ਤਾਵਾਰੀ ਦੀਵਾਨ ਵਿੱਚ ਪਹੁੰਚਣਾ ਹੈ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਜੀ। ਸੋਹਿਲਾ ਰਾਗ ਗੁਰਦੀਪ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰੂ ਪ੍ਰਸਾਦ ਜੈ ਕਰ ਕੀਰਤਿ ਆਖੀਐ। ਕਰਤੇ ਕਉ ਹੋਈ ਵਿਚਾਰੋ ਤਗਰ ਗਾਵੋ ਸੋਹਿਲਾ। ਸਿਮਰੋ ਸਜਨਹਾਰੋ ਤੁਮ ਗਾਵੋ ਮੇਰੇ ਭੋਕਾ ਸੋਹਿਲਾ। ਹਵਾਰੀ ਜਿਤ ਸੋਹਿਲਾ ਸਦਾਂਸ ਕੋਈ ਰਹਾਉ। ਨਿਤ ਨਿਤ ਗੇੜੇ ਸੰਭਾਲਿਆਨ ਦੇਖਿਆ ਗਾਦੇ ਹੁਣ ਹਾਰੂ। ਤੇਰਾ ਦਨ ਕਿਮਤ ਨਾ ਪਵੈ ਤਿਸ ਦਾਤੇ ਕੌਣ ਸੰਭਾਰੂ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲੋ। ਦੇਹੋ ਸੱਜਣ ਆਸੀਸਣੀਆਂ ਜੋ ਹੋਇਆ ਸਭ ਸੇ ਮੇਲ। ਘਰ ਘਰ ਹੋ ਪਹੁੰਚਾ ਸਦਰਿਤ ਪਵਾਨੋ ਸਦਨਹਾਰਾ। ਸਿਮਰੀਐ ਨਾਨਕ ਸੇ ਦਿਉ ਰਗਾ ਸਮਹੱਲਾ ਪਹਿਲਾ। ਸ਼ਿਕਾਰੋ ਸ਼ੇ ਗੁਰ ਸ਼ੇ ਉਪਦੇਸ਼ ਗੁਰ ਗੁਰ ਏਕੋ ਵੇ ਸੁਨੇਕੋ। ਬਾਬਾ ਜਕਰ ਕਰਤੇ ਕੀਰਤ ਹੋਏ ਸੋ ਕਰ ਰਾਖ ਵਡਾਈ ਤੋਇ ਰਹਾਓ। ਵਿਸ ਵਿੱਚ ਸਿਆ ਘੜੀਆਂ ਪਹਿਰਾ ਤੀ ਵਾਰੀ ਮਾਹੁਆ। ਸੂਰਜ ਕੋ ਰੁਤਰਗਾਨ ਕਰਤੇ ਕੀਤੇ ਵੇਸ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਾਵ ਚਾਂਦ ਦੀਪ ਮਨੇ ਤਾਰਕਾ ਮੰਡਲ ਜਨਕ ਮੋਤੀ। ਧੂਮਲਾ ਲੋ ਪਉਣ ਚੋਰੋ ਕਰੇ ਸਕਲ ਬਨਰਾਏ ਫੁੱਲ ਜੋਤੀ। ਕੈਸੀ ਆਰਤੀ ਹੋਏ ਪਖਣ ਨਾ ਤਰੀ ਆਰਤੀ ਹਤਾ। ਸ਼ਬਦ ਜੰਤ ਪਰੀ ਰਹਾਓ। ਸਹਿਸ ਤਮਨ ਨਨ ਹੈ ਤੋਇ ਕੋ। ਸਹਿਸ ਮੂਰਤ ਨਾਇਕ ਤੋਹੀ। ਸਹਿਸ ਪਦ ਬਿਮਲਨ ਏਕ ਬੰਦ ਗੁਣ। ਸਹਿਸ ਤਵ ਗਨ ਜਲਤ ਮੋਈ। ਸਾਮੈ ਜੋ ਜੋਤ ਹੈ ਸੋਏ। ਤਿਸਦੈ ਚਰਨ ਸਾਮੈ ਚਰਨ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਜੋਤ ਸੁਭਾਵ ਸੋ ਆਰਤੀ ਹੋਏ। ਹਰ ਚਰਨ ਕਵਲ ਮਕਰੰਦ ਲੋਭ ਮਨ ਮੈਂ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰ ਕੋ ਹੋਏ। ਜਾਤੇ ਤਰਣਾ ਵਾ ਸਾਰਾ। ਗੁੜੀਪੁਰ ਮਹੱਲਾ ਚੌਥਾ। ਕਾਮ ਕ੍ਰੋਧ ਨ ਕਰਬੋ ਭਰਿਆ। ਮਿਲ ਸਾਧੂ ਖੰਡਲ ਖੰਡਾਹੀ। ਪੂਰਬ ਲਿਖਤ ਲਿਖ ਗੁਰ ਪਾਇਆ। ਮਨ ਹਰੜੇ ਮੰਡਲ ਮੰਡਾਹੇ। ਕਰ ਸਾਧੂ ਅੰਜਲੀ ਪਰੋਡਾਹੇ। ਕਰਨ ਨੌਤ ਪੁਰਡਾਹੇ ਰਹਾਉ। ਸਾਖ ਤਾਰਾ ਸੋਨਾ ਜਾਣਿਆ ਤੰਤਰੋਂ ਮੈਂ ਕੰਡਾਹੇ। ਜਿਉ ਨੋਚਲਾ ਚੁਬੈ ਦੁਹ ਪਾਵੇ। ਜਮਕਾਲ ਸਹਿਸ ਡੰਡਾਹੇ। ਹਰ ਜਨ ਹਰ ਨਾਮ ਸਮਾਉਣ। ਦੁਹ ਜਨ ਮਨ ਭਵ ਖੰਡਾਹੇ। ਅਵਨਾਸੀ ਪ੍ਰਭ ਪਾਇਆ ਪਰਮੇਸ਼ਰ ਬੋ। ਸੋ ਬਖਣ ਬ੍ਰਹਮੰਡਾਹੇ। ਹਮ ਗਰੀਬ ਮਸਕੀਨ ਪ੍ਰਭੂ ਤੇਰੇ। ਹਰ ਰਾਖ ਰਾਖੜ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟਿਕਾਣਾ ਮਿਸਕ ਮੰਡਾ ਹੈ। ਰਾਗ ਘੋੜੀਪੁਰ ਮਹੱਲਾ ਪੰਜਵਾਂ। ਕਰੋ ਬਿਨੰਤੀ ਸੁਣ ਮੇਰੇ ਮੀਤਾ। ਸੰਟਹਿਲ ਕੀ ਬੇਲਾ। ਇਹਾ ਖਾੜ ਤਰੋਹਾ ਲੜਾਹਾ। ਆਗੇ ਬਸਨ ਸਹੇਲਾ। ਓਦ ਘਟਾਇ ਦਿਨ ਸਰੈ ਨਾਰੀ ਮਨ। ਗੁਰਮਿਲ ਕਾਜ ਸਵਾਰੇ ਰਹਾਉ। ਯੋ ਸੰਸਾਰ ਬੇਕਾਰ ਸੰਸੀਮੈ। ਤਰਿਓ ਬ੍ਰਹਮ ਗਿਆਨੀ। ਜਿਸੈ ਜੁਗਾਏ ਪਿਆਵੈ ਰਸੂ। ਅਕਾਤ ਕਥਾ ਜਾਨੀ। ਜਾ ਕੋ ਆਏ ਸੋਏ ਬਹਾਜੂ। ਹਰ ਗੁਰ ਤੇ ਮਨ ਬਸੇਰਾ। ਨਿਜ ਕਰ ਮੈਲ ਪਾਉ ਸੁਖ ਸਹਜੇ। ਬੌਰ ਨਾ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ ਸ਼ਰਦਾ ਮਨ ਕੇ ਪੂ। ਨਾਨਕ ਦਾਸ ਇਹ ਸੁਖ ਮੁਖ ਕਰ ਸੰਤਨ ਕੀ ਤੂ। ਅੰਤਰ ਜਾਮੀ ਪੁਰਖ ਵਿਦਾਤੇ। ਸ਼ਰਦਾ ਮਨ ਕੀ ਨਾਨਕ ਦਾਸ ਇਹ ਸੁਖ ਮੰਗੈ। ਮੁਖ ਕਰ ਸੰਤਨ ਕੀ ਤੂ। ਤੁਧ ਆਗੈ